ਸ਼ੇਰੇ ਪੰਜਾਬ 600 AM ਤੇ ਨਿੱਘਾ ਹਾਰਦਿਕ ਸਵਾਗਤ ਹੈ। ਮੈਂ ਤੁਹਾਡਾ ਮੇਜ਼ਬਾਨ ਹਰਜੀਤ ਸਿੰਘ ਗਿੱਲ ਦਾ ਹਰਜੀਤ ਸਿੰਘ ਗਿੱਲ ਸ਼ੋਅ ਲੈ ਕੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਹਾਂ। 10:14 ਹੋਏ ਨੇ ਤੇ 22 ਨਵੰਬਰ ਦਾ ਦਿਨ ਹੈ, ਵਰ੍ਹਾ 2022 ਦਾ, ਮੰਗਲਵਾਰ ਹੈ। 7 ਮੱਘਰ ਨਾਨਕ ਸੰਮਤ 554 ਖਮਸੋ ਮਿਆਰ ਬਖਮਸੀਨ। ਅਹਲਨ व सहलन। ਲਾਂਗੇ ਪੰਜਾਬ ਨੂੰ, ਦੇਸ਼ ਪੰਜਾਬ ਦੇ ਝਰੋਖੇ ਚੋਂ ਸਰਾ ਨਮਕੀਨ ਸਿੰਘ ਪੱਤੀ ਨਾਲ ਗੱਲਬਾਤ ਹੋਏਗੀ। ਉਸ ਤੋਂ ਬਾਅਦ ਖਾਸ ਇੱਕ ਵਿਸ਼ਾ ਅੱਜ 11 ਤੋਂ 12 ਵਜੇ ਤੱਕ ਤੁਹਾਡੇ ਨਾਲ ਕਰਨਾ ਹੈ। ਦੁਨੀਆ 'ਚ ਵਿਚਰਦੇ, ਸਮਾਜ 'ਚ ਵਿਚਰਦੇ ਜੱਜਿੰਗ ਦਾ ਇੱਕ ਸੁਭਾਅ ਪੈ ਜਾਂਦਾ। ਜੱਜ ਕਰਨਾ, ਹਰ ਇੱਕ ਨੂੰ ਨਿਰੀਖਣ ਕਰਨਾ, ਕੌਣ ਕੀ ਕਰ ਰਿਹਾ, ਉਹ ਕੀ ਕਰ ਰਿਹਾ, ਜੇ ਕੀ ਕਰ ਰਿਹਾ, ਉਹ ਕੀ ਕਰ ਰਿਹਾ। ਕਈਆਂ ਦੇ ਮਨ ਦੇ ਵਿੱਚ ਇਹ ਹੈ, ਬੰਦੇ ਵੀ ਹੋ ਸਕਦੇ ਨੇ, ਬੀਬੀਆਂ ਵੀ ਹੋ ਸਕਦੀਆਂ ਨੇ, ਕਿ ਸਰੀ 'ਚ ਜਿਹੜਾ ਕੁਛ ਹੁੰਦਾ ਹੈ ਉਹ ਮੈਨੂੰ ਪਤਾ ਹੈ। ਨਾਂ ਲੈ ਕੇ ਕਈ ਵਾਰ ਕਹਿੰਦਾ ਹੈ ਸਭ ਜਾਣਤੇ ਹੈ। ਕਹਿੰਦਾ ਗੀਰਿਆਂ ਦੇ ਵਿੱਚ ਤੇਰੀ ਬੇਬੇ ਫਿਰਦੀ ਸੀ, ਕਹਿੰਦਾ ਕਿਹਨੇ ਵੇਖੀ, ਕਹਿੰਦਾ ਸਾਡੀ ਨੇ। ਕਹਿੰਦਾ ਉਹ ਕੀ ਕਰਦੀ ਸੀ। ਜਿਹੜਾ ਜਿਹਦੇ ਬਾਰੇ ਕਿਸੇ ਤਰੀਕੇ ਨਾਲ ਜਾਣਦਾ, ਇਹਦਾ ਮਤਲਬ ਉਹ ਵੀ ਉੱਥੇ ਹੀ ਬੈਠਾ। ਇਹਦੇ ਬਾਰੇ ਆ ਜੱਜਿੰਗ ਦੀ ਗੱਲ ਜਿਹੜੀ ਤੁਹਾਨੂੰ ਪੇਨ ਦਿੰਦੀ ਹੈ, ਬਹੁਤ ਜਿਹੜਾ ਦੁੱਖ ਦਿੰਦੀ ਹੈ। ਵਿਗਾੜ ਜਿਹੜੇ ਨੇ ਉਹ ਚੈੱਕ ਹੁੰਦੇ ਆ। ਜੱਜਿੰਗ ਹੈ ਜਿਹੜੀ, ਉਹ ਹਰ ਇੱਕ ਨੂੰ, ਉਹ ਫਲਾਣਾ ਕੀ ਕਰਦਾ, ਉਹਨੇ ਕੀ ਕੀਤਾ, ਇਹਨੇ ਕੀ ਕੀਤਾ, ਬਿਨਾਂ ਮਤਲਬ ਕਿਹਨੇ ਕੀ ਪਹਿਨਿਆ, ਕਿਹੜਾ ਕੀ ਕਿਹੋ ਜਿਹੇ ਘਰ 'ਚ ਰਹਿੰਦਾ, ਕਿਹੜਾ ਕਿਹੋ ਜਿਹੀ ਗੱਡੀ ਚਲਾਉਂਦਾ। ਇਹ ਜੱਜਿੰਗ ਜਿਹੜੀ ਹੈ, ਇਹਦੇ 'ਤੇ ਅੱਜ ਮੈਂ ਗੱਲ ਕਰਨੀ ਆ। ਤੁਸੀਂ ਸ਼ਾਮਲ ਹੋਣਾ। ਅੱਛਾ, ਆਖਰੀ ਘੰਟੇ ਦੇ ਵਿੱਚ ਸਰੀ ਦੇ ਸਾਬਕਾ ਮੇਅਰ ਡਗ ਮਕੱਲਮ ਸਟੂਡੀਓ ਪਹੁੰਚ ਰਹੇ ਨੇ। ਅੱਜ ਗੱਲ ਕਰਾਂਗੇ, ਕੱਲ੍ਹ ਉਹਨਾਂ ਬਾਇਜ਼ਤ ਵਰੀ ਹੋਏ ਨੇ ਪਬਲਿਕ ਮਿਸਚਿਫ ਦੇ ਵਿੱਚ। ਮਿਸਚਿਫ ਜਿਹੜਾ ਉਹ ਕੀ ਸੀ, RCMP ਦੇ ਅਫੀਸਰਾਂ ਨੇ ਇਨਵੈਸਟੀਗੇਟ ਕਿਵੇਂ ਕੀਤਾ, ਕਰਾਊਨ ਨੇ ਚਾਰਜਿਸ ਕਿਵੇਂ ਲਾਏ, ਕਰਾਊਨ ਦੇ ਚਾਰਜ ਲੱਗਣ ਤੋਂ ਬਾਅਦ ਬਾਇਜ਼ਤ ਵਰੀ ਹੋਏ, ਇਲੈਕਸ਼ਨ ਦਾ ਉਹਦੇ 'ਤੇ ਕੀ ਪ੍ਰਭਾਵ ਹੋਇਆ, ਲੈਗੇਸੀ ਕੀ ਹੈ, ਕੀ ਸੋਚਦੇ ਨੇ, ਭਵਿੱਖ ਕੀ ਹੈ। ਮੇਅਰ, ਸਾਬਕਾ ਮੇਅਰ ਡਗ ਮਕੱਲਮ ਸ਼ਾਮਲ ਹੋਣਗੇ 12 ਤੋਂ 1 ਵਜੇ ਤੱਕ। ਅਤੇ ਕੋਸ਼ਿਸ਼ ਕਰਾਂਗਾ ਜੇ ਮੰਨ ਗਏ ਤੁਹਾਡੇ ਸਵਾਲ ਵੀ ਲਏ ਜਾਣ। ਅੱਜ 604 204 0600 ਆਉਣੇ ਨੰਬਰ ਹੈ। 6042040600 ਆਉਣੇ ਨੰਬਰ ਹੈ। ਅਤੇ 604 729 1224 ਵਟਸਐਪ ਅਤੇ ਟੈਕਸਟ ਲਈ ਨੰਬਰ ਹੈ 604 729 1224। ਉੱਗੇ ਮਿੱਤਰ ਸਰਾਬ ਮਨਪ੍ਰੀਤ ਸਿੰਘ ਮਾਨ ਮੰਟੀਕਾ ਤੋਂ ਸਰੀ ਪਹੁੰਚੇ ਹੋਏ ਨੇ। ਬਾਈ ਜੀ ਦਾ ਨਿੱਘਾ ਹਾਰਦਿਕ ਸਵਾਗਤ ਹੈ। ਆਲੇ ਬਾਈ ਰਜਿੰਦਰ ਸੇਖੋਂ ਨੂੰ ਯਾਦ ਕਰਦੇ ਹਾਂ, ਸਾਰੀ ਟੀਮ ਨੂੰ, ਸ਼ਾਹੀ ਉਹਨਾਂ ਦੀ ਜਿਹੜੀ ਸੇਵਾ ਕਰਦੇ ਨੇ ਮੰਟੀਕੇ ਵਾਲੇ, ਜੋ ਰੇਤੇ 'ਚ ਰਚ ਗਏ ਨੇ ਹੱਡਾਂ ਦੇ ਟੁਕੜੇ, ਜੋ ਬਣ ਗਏ ਬਰੋਲੇ ਗੁਲਾਬੀ ਜੇ ਮੁਖੜੇ, ਉਹ ਨਵੇਂ ਆਕਾਰਾਂ 'ਚ ਢਲਦੇ ਹੀ ਰਹਿਣੇ। ਇਹ ਚੱਕਰ ਨੇ, ਅਨੋਖੇ ਨੇ, ਇਹ ਚੱਲਦੇ ਹੀ ਰਹਿਣੇ। ਮੈਂ ਗੱਦੀਆਂ ਤੇ ਬਿਸਤਰ ਪੋਸ਼ਾਕਾਂ ਤੋਂ ਪੁੱਛਿਆ, ਮੈਂ ਹੀਰਾਂ ਤੋਂ ਪੁੱਛਿਆ, ਮੈਂ ਚਾਕਾਂ ਤੋਂ ਪੁੱਛਿਆ, ਉਹ ਕਹਿੰਦੇ ਕਿ ਬੂਟੇ ਤਾਂ ਫਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਇਹ ਗੁੰਦੀਆਂ ਜੋ ਗੁੱਤਾਂ, ਇਹ ਲਮਕਣ ਪਰਾਂਦੇ, ਕਿੱਥੋਂ ਸੀ ਆਏ ਤੇ ਕਿੱਧਰ ਨੂੰ ਜਾਂਦੇ, ਮੌਸਮ ਤਾਂ ਮੌਸਮ ਨੇ, ਟਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਸਿਲਾਈ ਜਵਾਨੀ ਜਿਨ੍ਹਾਂ ਦੇ ਮੈਂ ਲੇਖੇ, ਉਹ ਚਾਦਰ ਦੇ ਤੋਤੇ ਉਡਾ ਕੇ ਨਹੀਂ ਵੇਖੇ, ਸੰਦੂਕਾਂ 'ਚ ਪਏ ਐਵੇਂ ਗਲਦੇ ਹੀ ਰਹਿਣੇ। ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਜਿਨ੍ਹਾਂ ਸਿਰ 'ਤੇ ਛੱਤ ਨਹੀਂ, ਨਾ ਪੈਰਾਂ 'ਚ ਜੋੜੇ, ਜੋ ਫਿਰ ਵੀ ਭਜਾਉਂਦੇ ਨੇ ਉਮਰਾਂ ਦੇ ਘੋੜੇ, ਉਹ ਭੁੱਖਾਂ ਤੇ ਤੇਹਾਂ 'ਚ ਪਲਦੇ ਹੀ ਰਹਿਣੇ। ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਮੈਨੂੰ ਆ ਕੇ ਪੁੱਛਦੀ ਸੀ ਮਜ਼ਹਬ ਦੀ ਟੋਲੀ, ਤੂੰ ਲਿਖਣਾ ਕਿਉਂ ਚਾਹੁੰਦਾ ਦਰਖਤਾਂ ਦੀ ਬੋਲੀ, ਇਹ ਕਾਸ਼ੀ ਬਨਾਰਸ ਤਾਂ ਬਲਦੇ ਹੀ ਰਹਿਣੇ। ਚੱਕਰ ਨੇ, ਅਨੋਖੇ ਨੇ, ਚੱਲਦੇ ਹੀ ਰਹਿਣੇ। ਜੋ ਰੇਤੇ 'ਚ ਰਚ ਗਏ ਹੱਡਾਂ ਦੇ ਟੁਕੜੇ, ਜੋ ਬਣ ਗਏ ਬਰੋਲੇ ਗੁਲਾਬੀ ਜੇ ਮੁਖੜੇ, ਉਹ ਨਵੇਂ ਆਕਾਰਾਂ 'ਚ ਢਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਇਹ ਚੱਕਰ ਅਨੋਖੇ ਨੇ, ਚੱਲਦੇ ਹੀ ਰਹਿਣੇ। ਹਰਮਨਜੀਤ ਲਿਖਦਾ ਖਿਆਲੇ ਵਾਲਾ। ਇਹਨਾਂ ਦੀਆਂ ਗੱਲਾਂ ਦੇ ਘਾਟ ਬਹੁਤ ਪੈ ਗਈ। ਘੁੱਦਾ ਸਿੰਘ ਨੂੰ ਕਾਹਦੀ ਲਲਕ ਪਈ, ਉਹ ਸਾਈਕਲ ਤੋਂ ਹੀ ਨਹੀਂ ਉਤਰਦਾ। ਦੇ ਕਸ਼ਮੀਰ ਦਾ ਗੇੜਾ, ਹੁਣ ਬੰਬੇ ਉੱਧਰ ਜਾ ਬੜਿਆ ਫਿਰਦਾ, ਗੋਆ। ਅਤੇ ਬਾਈ ਸੁਰਿੰਦਰ ਸਿੰਘ ਦਾਊ ਮਾਜਰਾ ਪਿੰਡ ਗਿਆ ਹੋਇਆ, ਲਿਖਦੇ ਹੀ ਕੱਖ ਨਹੀਂ। ਤੁਸੀਂ ਕਹਿੰਦੇ ਹੋ ਸੁਣਾਉਂਦਾ ਕੱਖ ਨਹੀਂ, ਪੁਰਾਣੇ 'ਚੋਂ ਕੋਈ ਲੱਭ ਕੇ ਸੁਣਾਉਣਾ ਅੱਜ। ਜੱਟਾਂ ਦੀ ਆਦਤ ਮਾੜੀ ਆ, ਜਿਹੜੀ ਚੀਜ਼ ਦੇ ਪਿੱਛੇ ਪੈਂਦੇ ਨੇ ਉਹਦੀ ਬੱਸੇ ਕਰਾ ਕੇ ਨੇ। ਸਾਈਕਲ ਦੀ ਬੱਸ ਕਰਾਈ ਪਈ ਆ ਕੁੱਦੇ ਨੇ। ਮੈਂ ਅੱਜ ਸਵੇਰੇ ਬਾਈ ਜੀ ਹਰਮੇਲ ਸਿੰਘ ਢਾਲੀਵਾਲ ਨੇ, ਬਿਨੀ ਪੈਗ ਸਾਡੇ ਦੋਸਤ ਨੇ, ਉਹਨਾਂ ਨੇ ਇੱਕ ਜਿਹੜਾ ਲਿਖਿਆ ਹੋਇਆ ਹਰਚਰਨ ਸਿੰਘ ਬੈਂਸ ਉਹਨਾਂ ਦਾ, ਉਹ ਭੇਜਿਆ, ਅਤੇ ਜਿਹਦੇ ਵਿੱਚ
ਹਰਚਰਨ ਸਿੰਘ ਬੈਂਸ ਹੋਣੀ ਕਹਿੰਦੇ ਸਾਰੀ ਉਮਰ ਇੱਕ ਹੀ ਬੰਦੇ ਦਾ ਹੱਥ ਠੋਕਾ ਬਣ ਕੇ ਉਸਦੇ ਹਰ ਚੰਗੇ ਮੰਦੇ ਕੰਮ ਨੂੰ ਜਾਇਜ਼ ਠਹਿਰਾਉਣ ਦੀ ਬਿਨ ਤਨਖਾਹੋਂ ਨੌਕਰੀ ਗੁਲਾਮੀ। ਅੱਜ ਤੱਕ ਤਾਂ ਮੇਰੀ ਜ਼ਿੰਦਗੀ ਦੀ ਆਤਮ ਕਹਾਣੀ ਬਸ ਇੰਨੀ ਹੀ ਹੈ। ਹੁਣ ਇਸ ਜ਼ਾਲਮ ਤੋਂ ਆਜ਼ਾਦੀ ਦੀ ਇੱਛਾ ਹੈ। ਕਮਾਲ ਕਰਤੀ। ਇਹ ਜਿਹੜਾ ਨਾ, ਮੈਂ ਸਦਾ ਹੀ ਇਹ ਗੱਲ ਕਰਦਾ ਕਿ ਜਦ ਝੰਡੀਆਂ ਖੜੀਆਂ ਨੇ ਜਦ ਭੱਜੋ, ਜਦ ਮੇਲਾ ਪੂਰਾ ਫੱਬਿਆ ਹੋਇਆ, ਜਦ ਮੇਲਾ ਚਲੇ ਗਿਆ ਬੱਲੋ ਪੈ ਗਈ, ਫਿਰ ਭੱਜਣਾ ਕਾਹਦਾ ਭੱਜਣਾ ਹੈ। 5-5 4-4 ਜਿਪਸੀਆਂ ਗੱਡੀਆਂ ਲਾਲ ਬੱਤੀਆਂ ਜਦ ਨਹੀਂ ਛੱਡ ਕੇ ਭੱਜੇ। ਹੁਣ ਜਦ ਪਤਾ ਹੈ ਵੀ ਬੱਲੋ ਪੈ ਗਈ, ਹੁਣ ਗੁਲਾਮੀ ਵਾਲੀਆਂ ਗੱਲਾਂ ਹੁੰਦੀਆਂ। ਜਦ ਤਾਂ ਹਰ ਇੱਕ ਚੀਜ਼ ਨਹੀਂ, ਮੇਰੇ ਆਕੇ ਸਹੀ ਬੋਲਦੇ ਨੇ। ਹੁਣ ਪਤਾ ਵੀ ਮੂਹਰੇ ਦਿਖਦਾ ਕੱਖ ਨਹੀਂ, 10-15 ਸਾਲ ਦੇ ਉੱਧਰੋਂ ਉਮਰ ਹੋਈ ਹੈ, ਹੁਣ ਗੁਲਾਮੀ ਤੋਂ ਪਰਾਂ ਹੋ ਜਾਓ। ਗੁਲਾਮੀ ਤਾਂ ਮਹਿਸੂਸ ਕਰਨ ਦੀ ਹੈ ਗੱਲ। ਆਜ਼ਾਦੀ ਤੇ ਗੁਲਾਮੀ ਦੀਆਂ ਗੱਲਾਂ ਤਾਂ ਮਹਿਸੂਸ ਕਰਨ ਦੀਆਂ ਨੇ। ਬੈਂਸ ਹੋਣਾ ਨੇ ਸਿਰੇ ਲਾਤੀ ਗੱਲ ਅੱਜ ਦੀ। ਚੱਲੀਏ ਪੰਜਾਬ ਨੂੰ। ਦੇਸ਼ ਪੰਜਾਬ ਦੇ ਝਰੋਖੇ 'ਚ ਉਸਰਾ ਨਮਕੀਨ ਸਿੰਘ ਪੱਤੀ ਉਡੀਕਦੇ ਨੇ। ਪੱਤੀ ਸਾਹਿਬ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ। ਸ਼ੁਕਰੀਆ ਜੀ ਗਿੱਲ ਸਾਹਿਬ। ਸਭ ਤੋਂ ਪਹਿਲਾਂ ਤੁਹਾਨੂੰ ਤੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਵੀ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਜੀ ਗਿੱਲ ਸਾਹਿਬ। ਨਮਕੀਨ ਸਿੰਘ ਜੀ, ਡੱਲੇਵਾਲੀਏ ਦੀ ਸਿਹਤ ਬਾਰੇ ਦੱਸੋ ਜੀ। ਗਿੱਲ ਸਾਹਿਬ, ਜਗਜੀਤ ਸਿੰਘ ਡੱਲੇਵਾਲ ਜਿਹੜੇ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਪ੍ਰਧਾਨ ਨੇ, ਉਹ ਮਰਨ ਵਰਤ ਦੇ ਉੱਤੇ ਬੈਠੇ ਨੇ। ਉਹਨਾਂ ਦਾ ਸ਼ੂਗਰ ਲੈਵਲ ਹੈਗਾ ਜਿਹੜਾ ਉਹ ਕਾਫੀ ਲੋ ਆਇਆ ਹੋਇਆ, ਕਿਉਂਕਿ ਬੁਢੇਪੇ ਦੇ ਕਾਰਨ ਸਮੱਸਿਆਵਾਂ ਤਾਂ ਵੈਸੇ ਹੀ ਹੁੰਦੀਆਂ ਨੇ। ਅੱਜ ਕੱਲ੍ਹ ਪੰਜਾਬੀਆਂ ਨੂੰ 2-3 ਸਮੱਸਿਆਵਾਂ ਦਾ ਗਿੱਲ ਸਾਹਿਬ 50 ਸਾਲ ਤੋਂ ਬਾਅਦ ਬਹੁਤ ਜ਼ਿਆਦਾ ਨੇ। ਇੱਕ ਸ਼ੂਗਰ ਦੀ ਪ੍ਰੋਬਲਮ, ਇੱਕ ਹਾਈ BP ਦੀ ਪ੍ਰੋਬਲਮ। ਔਰ ਡੱਲੇਵਾਲ ਸਾਹਿਬ ਨੂੰ ਲਗਾਤਾਰ ਡਾਕਟਰ ਕਹਿ ਰਹੇ ਨੇ ਕਿ ਤੁਸੀਂ ਡ੍ਰਿਪ ਲਵਾਓ, ਹੌਸਪੀਟਲ ਐਮਰਜੈਂਸੀ ਜਿਹੜਾ ਭਰਤੀ ਹੋਵੋ, ਪਰ ਉਹਨਾਂ ਨੇ ਲਿਖ ਕੇ ਦੇ ਦਿੱਤਾ ਕਿ ਮੈਂ ਨਹੀਂ ਜਾਣਾ। ਉਸ ਤੋਂ ਬਾਅਦ ਹੁਣ ਪੰਜਾਬ ਸਰਕਾਰ ਦੀ ਤਰਫੋਂ ਕੋਸ਼ਿਸ਼ਾਂ ਜਾਰੀ ਨੇ। ਕੱਲ ਆਪਾਂ ਜ਼ਿਕਰ ਕੀਤਾ ਸੀਗਾ ਕਿ ਪੰਜਾਬ ਵਿਧਾਨ ਸਭਾ ਦੇ ਜਿਹੜੇ ਸਪੀਕਰ ਨੇ ਕੁਲਤਾਰ ਸਿੰਘ ਸੰਧਵਾਂ, ਉਹਨਾਂ ਨੇ ਜਾ ਕੇ ਗੱਲਬਾਤ ਕੀਤੀ, ਡੱਲੇਵਾਲ ਸਾਹਿਬ ਮੰਨੇ ਨਹੀਂ। ਅੱਜ IG ਤੇ SSP ਦੋਨੇ ਪੁਲਿਸ ਅਫਸਰ ਜਿਹੜੇ ਉਹ ਕਈ ਗੇੜਾਂ ਦੇ ਵਿੱਚ ਮਿਲੇ ਔਰ ਗੱਲ ਕਿਸੇ ਤਣ ਪੱਤਣ ਨਹੀਂ ਲੱਗੀ। ਕਹਾਣੀ ਉੱਥੇ ਹੀ ਖੜੀ ਹੈ ਕਿ ਪੰਜਾਬ ਸਰਕਾਰ ਟੱਪ ਤੋਂ ਮਸ ਨਹੀਂ ਹੋ ਰਹੀ। ਹੁਣ ਭਗਵੰਤ ਮਾਨ ਸਾਹਿਬ ਤਾਂ ਗੁਜਰਾਤ 'ਚ ਫਿਰਦੇ ਨੇ, ਉਹਨਾਂ ਦਾ ਸਾਰਾ ਧਿਆਨ ਗੁਜਰਾਤ ਦੇ ਵਿੱਚ ਹੈ। ਦੂਜੀ ਗੱਲ ਇਹ ਕਿ ਜਿਹੜੀ ਪਾਰਟੀ ਦਾ ਜਨਮ ਧਰਨਿਆਂ ਦੇ ਵਿੱਚ ਹੋਇਆ, ਉਹ ਧਰਨਿਆਂ ਬਾਰੇ ਇੱਦਾਂ ਦੀ ਟਿੱਪਣੀ ਨਹੀਂ ਸੀ ਕਰਨੀ ਬਣਦੀ। ਤੇ ਬਾਕੀ ਕਿਸਾਨਾਂ ਨੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸੰਘਰਸ਼ ਦੇ ਪ੍ਰੋਗਰਾਮ ਲਿਖੇ ਹੋਏ ਨੇ। ਸਵਾਸ ਉਮੀਦ ਇਹੀ ਕਰਦੇ ਆ ਕਿ ਲੋਕਾਂ ਨੂੰ ਵੀ ਨਾ ਸਮੱਸਿਆ ਆਵੇ, ਟ੍ਰੈਫਿਕ ਕਰਕੇ ਸਰਕਾਰ ਇਸ ਮਸਲੇ ਦਾ ਹੱਲ ਕਰੇ ਜੀ। ਅੱਛਾ ਜੀ, ਹਥਿਆਰਾਂ ਦੀਆਂ ਫੋਟੋਆਂ ਵੀਡੀਓ ਬੜੇ ਪੈਂਦੇ ਸੀ ਪੰਜਾਬ 'ਚ, ਉਹਨਾਂ ਦੇ ਹੁਣ ਖਿਲਾਫ ਕੇਸ ਹੋ ਰਹੇ ਨੇ। ਨਜਾਇਜ਼ ਹਥਿਆਰਾਂ ਦੀ ਬਹੁਤ ਗੱਲ ਪੰਜਾਬ 'ਚ ਚੱਲ ਰਹੀ ਹੈ, ਇਹਦੇ ਬਾਰੇ ਵੀ ਦੱਸਿਓ ਜੀ। ਧੜਾ-ਧੜ ਕੇਸ ਦਰਜ ਹੋ ਰਹੇ ਨੇ ਜੀ। ਜਿਹੜੇ ਕੋਈ ਕਿਸੇ ਵਿਆਹ ਦੇ ਵਿੱਚ ਫਾਇਰ ਕਰਤਾ ਕਿਸੇ ਨੇ ਗਿੱਲ ਸਾਹਿਬ ਹਥਿਆਰ ਨਾਲ ਫੜ ਕੇ ਫੋਟੋ ਕਰਾ ਲਈ, ਉਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਅਪਲੋਡ ਕਰਤੀ, ਉਹਦੇ ਖਿਲਾਫ ਕੇਸ ਦਰਜ, ਧੜਾ-ਧੜ ਕੇਸ ਦਰਜ ਹੋ ਰਹੇ ਨੇ। ਪ੍ਰਧਾਨ ਮੰਤਰੀ ਬਾਜੇਕੇ ਦੇ ਨਾਂ ਦੇ ਉੱਤੇ ਇੱਕ ਵਿਅਕਤੀ ਮਸ਼ਹੂਰ ਹੈ ਭਗਵੰਤ ਸਿੰਘ, ਉਹਦਾ ਪੂਰਾ ਨਾਂ ਪਿਛਲੇ ਦਿਨਾਂ ਦੇ ਵਿੱਚ ਅੰਮ੍ਰਿਤ ਛਕਿਆ ਗਾ, ਔਰ ਉਹਦੇ ਖਿਲਾਫ ਵੀ FIR ਆ ਜਿਹੜੀ ਦਰਜ ਹੋ ਗਈ ਹੈ ਕਿ ਉਸ ਨੇ ਸੋਸ਼ਲ ਮੀਡੀਆ ਦੇ ਉੱਤੇ ਤਸਵੀਰ ਆ ਗਈ ਜਿਹੜੀ ਉਹ ਪਾਈ ਹੈ। ਅੱਜ ਕੱਲ੍ਹ ਅੰਮ੍ਰਿਤਪਾਲ ਸਿੰਘ ਦੇ ਨਾਂ ਰਹਿੰਦਾ। ਇਸ ਤੋਂ ਇਲਾਵਾ ਪੰਜਾਬ ਦੇ ਵਿੱਚ ਧੜਾ-ਧੜ ਕੇਸ ਦਰਜ ਹੋਏ ਨੇ। ਸਾਡੇ ਆਪਦੇ ਜ਼ਿਲ੍ਹੇ ਬਰਨਾਲੇ ਦੇ ਵਿੱਚ ਗਿੱਲ ਸਾਹਿਬ ਇੱਕ ਵਿਆਹ ਸਮਾਗਮ ਦੇ ਵਿੱਚ ਜਾਗੋ ਦੇ ਉੱਤੇ ਕੁਛ ਨੌਜਵਾਨਾਂ ਨੇ ਹਥਿਆਰ ਹੱਥ 'ਚ ਫੜ ਕੇ ਫੋਟੋਆਂ ਕਰਾ ਲਈਆਂ, ਵੀਡੀਓ ਬਣਵਾ ਲਈ। ਉਹਦੇ 'ਚ 4 ਜਣਿਆਂ ਦੇ ਖਿਲਾਫ ਕੇਸ ਦਰਜ ਹੋ ਗਿਆ, 2 ਦੀ ਤਾਂ ਗ੍ਰਿਫਤਾਰੀ ਵੀ ਪਾਤੀ ਤਪਾ ਥਾਣੇ ਦੇ ਵਿੱਚ, ਔਰ ਬਾਕੀਆਂ ਦੀ ਗ੍ਰਿਫਤਾਰੀ ਦੇ ਲਈ ਛਾਪੇਮਾਰੀ ਕੀਤੀ ਜਾ ਰਹੀ ਹੈ। ਇੱਕ ਵਿਆਹ ਦੀ ਮੈਂ ਵੀਡੀਓ ਦੇਖ ਰਿਹਾ ਸੀ ਗਿੱਲ ਸਾਹਿਬ, ਅੱਜ ਵਾਇਰਲ ਹੋਈ ਹੈ। ਨੰਬਰਦਾਰ ਸਾਹਿਬ ਫਾਇਰ ਕਰ ਰਹੇ ਨੇ ਕਿਸੇ ਵਿਆਹ 'ਚ, ਔਰ ਨੰਬਰਦਾਰ ਸਾਹਿਬ ਖਿਲਾਫ ਕੇਸ ਦਰਜ ਹੋ ਗਿਆ। 3 ਦਿਨ ਪਹਿਲਾਂ ਹਰਿਆਣੇ ਦੇ ਵਿੱਚ ਵੀ ਏਦਾਂ ਹੀ ਹੈ। ਹਰਿਆਣੇ ਦੇ ਵਿੱਚ ਵੋਟਾਂ ਪੈ ਕੇ ਹਟੀਆਂ, 3 ਦਿਨ ਪਹਿਲਾਂ ਨਤੀਜੇ ਆਏ। ਇੱਕ ਸਰਪੰਚਨੀ ਨੇ ਪਿਸਤੌਲ ਹੱਥ 'ਚ ਫੜ ਕੇ ਨਵੀਂ ਜਿੱਤੀ ਸੀ, ਉਹਨੇ ਫਾਇਰ ਕਰਤੇ, ਹਰਿਆਣੇ ਵਾਲਿਆਂ ਨੇ ਉਹਦੇ ਖਿਲਾਫ ਕੇਸ ਦਰਜ ਕਰ ਲਿਆ। ਸੋ ਧੜਾ-ਧੜ ਕੇਸ ਨੇ ਜਿਹੜੇ ਦਰਜ ਕਰੇ ਜਾ ਰਹੇ ਨੇ। ਇੱਕ ਵੱਡੀ ਗੱਲ ਜਿਹੜੀ ਇਹ ਹੈ ਕਿ ਪੰਜਾਬ ਪੁਲਿਸ ਨੂੰ ਹੁਣ ਆਮ ਆਦਮੀ ਪਾਰਟੀ ਵਾਲਿਆਂ ਨੇ ਕਹਿਤਾ ਕਿ 3 ਮਹੀਨੇ ਤੁਹਾਨੂੰ ਦਿੱਤੇ, ਕੱਲੇ ਲਾਇਸੈਂਸ ਦੀ ਵੈਰੀਫਿਕੇਸ਼ਨ ਕਰੋ ਔਰ ਜਿਹੜਾ ਲੱਗਦਾ ਕੱਟ ਦਿਓ।
ਹੁਣ ਇਹ ਬਣੇ ਹੋਏ ਨੇ ਸਿਫਾਰਸ਼ਾਂ ਨਾਲ ਗਿੱਲ ਸਾਹਿਬ, ਤਾਂ ਹੁਣ ਜਿਹੜੇ ਕੱਟੇ ਜਾ ਰਹੇ ਨੇ ਉੱਥੇ ਵੀ ਮੈਨੂੰ ਪਤਾ ਲੱਗਿਆ ਚੱਲ ਸਿਫਾਰਸ਼ਾਂ ਹੀ ਰਹੀਆਂ ਨੇ। ਸੋ ਅਸਲ ਗੱਲ ਇਹ ਹੈ ਕਿ ਪੰਜਾਬੀਆਂ ਨੂੰ ਸਾਨੂੰ ਹਥਿਆਰਾਂ ਦੀ ਇੰਨੀ ਲੋੜ ਨਹੀਂ ਸੀ। ਹਥਿਆਰ ਰੱਖਣਾ ਕੋਈ ਮਾੜੀ ਗੱਲ ਨਹੀਂ ਹੈ, ਬਸ਼ਰਤੇ ਪਤਾ ਹੋਣਾ ਚਾਹੀਦਾ ਇਹਨੂੰ ਚਲਾਉਣਾ ਕਿਵੇਂ, ਇਹਨੂੰ ਰੱਖਣਾ ਕਿਵੇਂ ਹੈ, ਕਿਉਂਕਿ ਬਹੁਤੇ ਥਾਵਾਂ ਦੇ ਉੱਤੇ ਹਥਿਆਰ ਘਰਾਂ 'ਚ ਹੀ ਵਰਤੇ ਗਏ ਨੇ। ਔਰ ਮੋਸਟਲੀ ਜਿਹੜੇ ਮਰਡਰ ਹੁੰਦੇ ਨੇ, ਕਤਲ ਹੁੰਦੇ ਨੇ, ਉਹ ਲਾਇਸੈਂਸੀ ਹਥਿਆਰ ਨਾਲ ਨਹੀਂ ਹੁੰਦੇ। ਤਾਂ ਸਰਕਾਰ ਐਵੇਂ ਲਾਇਸੈਂਸੀਆਂ ਮਗਰ ਬਾਹਲਾ ਪੈ ਗਈ, ਉਹ ਗੈਰ ਲਾਇਸੈਂਸੀ ਹਥਿਆਰਾਂ ਦੇ ਨਾਲ ਜ਼ਿਆਦਾ ਕਤਲ ਨੇ ਜਿਹੜੇ ਮੋਸਟਲੀ ਉਹ ਹੁੰਦੇ ਨੇ। ਸੋ ਹੁਣ ਉਹਦੀ ਵੀ ਜਾਂਚ ਕੀਤੀ ਜਾ ਰਹੀ ਹੈ ਜੀ, ਸਿਫਾਰਸ਼ਾਂ ਵੀ ਪਵਾਈਆਂ ਜਾ ਰਹੀਆਂ, ਆਮ ਆਦਮੀ ਪਾਰਟੀ ਵਾਲੇ ਲੀਡਰਾਂ ਤੱਕ ਵੀ ਪਹੁੰਚ ਹੋ ਰਹੀ ਹੈ, ਅਫਸਰਾਂ ਨਾਲ ਵੀ ਰਿਸ਼ਤੇਦਾਰੀਆਂ ਕੱਢੀਆਂ ਜਾ ਰਹੀਆਂ ਨੇ ਪੁਲਿਸ ਵਾਲਿਆਂ ਤੱਕ, ਵੀ ਜਦੋਂ ਵੈਰੀਫਿਕੇਸ਼ਨ ਕਰੋਗੇ ਮੇਰੇ ਵਾਲਾ ਨਾ ਕਿਤੇ ਕੱਟ ਦਿਓ। ਜੀ ਗਿੱਲ ਸਾਹਿਬ, ਕਮਾਲ ਦੀ ਗੱਲ ਹੈ। ਪਹਿਲਾਂ ਉਹਨੂੰ ਬਣਾਉਣ ਲਈ 5-6 ਮਹੀਨੇ ਲੱਗਦੇ ਆ, ਤੇ ਹੁਣ ਬਣੇ ਹੋਇਆ ਨੂੰ ਕਿਵੇਂ ਕੱਟਣਗੇ, ਕਿਹੜੇ ਬੇਸ ਤੇ ਕੱਟਣਗੇ, ਇਹ ਔਖਾ ਹੈ। ਘਪਲਾ ਕਹਿੰਦੇ, ਘਪਲਾ ਤਾਂ ਚੱਲ ਸ਼ਬਦ ਨਾਰਮਲ ਆ ਪੰਜਾਬ 'ਚ, ਲੁਧਿਆਣੇ ਘਪਲਾ ਹੋਇਆ ਕਿਸੇ ਟੈਂਡਰ 'ਚ, ਉਹੀ ਹੈ ਜੀ ਗਿੱਲ ਸਾਹਿਬ, ਜਿਹੜਾ ਕਾਂਗਰਸ ਪਾਰਟੀ ਦੇ ਭਾਰਤ ਭੂਸ਼ਣ ਆਸ਼ੂ ਵਾਲਾ ਟੈਂਡਰ ਘਟਾਲਾ, ਉਹਦੀਆਂ ਪਰਤਾਂ ਗਾਹਾਂ ਦੀ ਗਾਹਾਂ ਖੁੱਲੀ ਜਾ ਰਹੀਆਂ ਨੇ। ਔਰ ਪੰਜਾਬ ਵਿਜੀਲੈਂਸ ਬਿਊਰੋ ਨੇ ਇਸੇ ਟੈਂਡਰ ਘਟਾਲੇ ਦੇ ਵਿੱਚ ਔਰ ਲੁਧਿਆਣਾ ਦੀਆਂ ਅਨਾਜ ਮੰਡੀਆਂ ਦੇ ਨਾਲ ਸੰਬੰਧਿਤ 2 ਵੱਡੇ ਜਿਹੜੇ ਅਫਸਰ ਨੇ ਸਰਕਾਰੀ, ਇੱਕ ਜ਼ਿਲ੍ਹਾ ਖੁਰਾਕ ਸਿਵਲ ਸਪਲਾਈ ਕੰਟਰੋਲਰ ਤੇ ਦੂਜਾ ਵੀ ਜਿਹੜਾ ਜ਼ਿਲ੍ਹਾ ਖੁਰਾਕ ਤੇ ਸਿਵਲ ਸਪਲਾਈ ਕੰਟਰੋਲਰ, ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ। ਇੱਕ ਦਾ ਨਾਂ ਸੁਖਵਿੰਦਰ ਸਿੰਘ ਗਿੱਲ ਹੈ ਤੇ ਦੂਜੀ ਦਾ ਨਾਂ ਹੈਗਾ ਹਰਬੀਨ ਕੌਰ। ਇਹ ਦੋਵੇਂ ਕਾਂਗਰਸ ਸਰਕਾਰ ਵੇਲੇ ਲੁਧਿਆਣਾ ਪੱਛਮੀ ਤੇ ਲੁਧਿਆਣਾ ਪੂਰਬੀ ਦੇ ਜ਼ਿਲ੍ਹਾ ਖੁਰਾਕ ਸਪਲਾਈ ਅਧਿਕਾਰੀ ਸੀ। ਸਾਰੀ ਖੁਰਾਕ ਜਿਹੜੀ ਇਹਨਾਂ ਦੇ ਰਾਹੀਂ ਸਪਲਾਈ ਹੁੰਦੀ ਸੀ। ਔਰ ਵਿਜੀਲੈਂਸ ਬਿਊਰੋ ਨੇ ਇਹਨਾਂ ਦੇ ਖਿਲਾਫ ਜਿਹੜਾ ਗ੍ਰਿਫਤਾਰੀ ਪਾ ਕੇ ਇਸੇ ਕੇਸ ਦੇ ਵਿੱਚ ਇਨਵੋਲਵ ਕੀਤਾ। ਸੋ ਇਹ ਵੱਡੀ ਗੱਲ ਜਿਹੜੀ ਉਹ ਸਮਝੀ ਜਾ ਸਕਦੀ ਹੈ, ਕਿਉਂਕਿ ਤੋਂ ਪਹਿਲਾਂ ਵੀ ਭਾਰਤ ਭੂਸ਼ਣ ਆਸ਼ੂ ਅੰਦਰ ਹੈ ਔਰ 2 ਹੋਰ ਵੱਡੇ, ਇੱਕ ਇਹਦਾ ਜਿਹੜਾ PA ਪੰਕਜ ਕੁਮਾਰ ਮੀਨੂ ਮਲਹੋਤਰਾ, ਇੱਕ ਇੰਦਰਜੀਤ ਇੰਦੀ, ਇਹ ਦੋਨੇ ਵੀ ਨੇ ਜਿਹੜੇ ਉਹਨਾਂ ਦੇ ਖਿਲਾਫ ਅਦਾਲਤੀ ਪ੍ਰਕਿਰਿਆ ਚੱਲ ਰਹੀ ਹੈ। ਸੋ ਇਹਦੇ 'ਚ ਸ਼ਿਕੰਜਾ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਵੱਧ ਕੱਸਿਆ ਜਾ ਸਕਦਾ, ਕੁਛ ਹੋਰ ਅਫਸਰਾਂ ਦੇ ਉੱਤੇ ਵੀ ਗਾਜ ਡਿੱਗ ਸਕਦੀ ਹੈ। ਕਿਉਂਕਿ ਜਦੋਂ ਸਰਕਾਰ ਹੁੰਦੀ ਹੈ ਨਾ, ਉਦੋਂ ਸਰਕਾਰ ਨਾਲ ਰਲ ਕੇ ਗਿੱਲ ਸਾਹਿਬ ਜਦੋਂ ਬਹਿੰਦੇ ਨੇ ਜਾ ਕੇ ਮੰਤਰੀ ਵਾਲੇ ਕਮਰੇ 'ਚ, ਫਿਰ ਮੰਤਰੀ ਨੂੰ ਕਹਿੰਦਾ ਗੱਲ ਕੀ ਹੈ ਜੀ, ਤੁਹਾਡਾ ਸਿਰ ਤੇ ਹੱਥ ਚਾਹੀਦਾ, ਸਾਰੇ ਚੱਕ ਦੇਂਗੇ ਫੱਟੇ। ਮੰਤਰੀ ਜਾ ਪੈਂਦੇ ਨੇ, ਇਹ ਤਾਂ ਬਚ ਗਿਆ ਭਾਰਤ ਭੂਸ਼ਣ ਆਸ਼ੂ ਗਿਆ ਨਹੀਂ, ਚੰਨੀ ਹੁਰੀ ਬੈਠੇ ਨੇ ਕੈਨੇਡਾ। ਮੰਤਰੀ ਅੱਜ ਕੱਲ੍ਹ ਜਾ ਪੈਂਦੇ ਨੇ ਕੈਨੇਡਾ, ਗਾਜ ਡਿੱਗਦੀ ਆ ਬਾਅਦ 'ਚ ਅਫਸਰਾਂ ਤੇ। ਸੋ ਨਵਿਆਂ ਨੂੰ ਸੁਚੇਤ ਹੋ ਜਾਣਾ ਚਾਹੀਦਾ, ਐਵੇਂ ਨਾ ਪਿੱਛੇ ਲੱਗ ਕੇ ਲੋਕਾਂ ਦੇ ਗਲ ਗੂਠੇ ਦੇਈ ਜਾਣ ਜੀ। ਅੱਛਾ, ਮੰਤਰੀ ਨੂੰ ਤਿਹਾੜ ਜੇਲ੍ਹ 'ਚ, ਜਿੱਥੇ ਨਰਕਾ ਜਿਹੜਾ ਬੰਦਾ ਅੰਦਰ ਕੋਠੜੀਆਂ 'ਚ ਬੰਦ ਹੋ ਜਾਂਦਾ ਹੈ, ਲੱਭ ਨਹੀਂ ਸਕਦੇ। ਤਿਹਾੜ ਜੇਲ੍ਹ ਪਹਿਲਾਂ ਦਿੱਲੀ 'ਚ ਨਹੀਂ ਲੱਭਦੀ, ਤਿਹਾੜ ਜੇਲ੍ਹ 'ਚ ਬੰਦਾ ਬਾੜਿਆ ਹੋਵੇ, ਬੰਦਾ ਨਹੀਂ ਲੱਭਦਾ। ਐਡੀ ਜੇਲ੍ਹ ਹੈ, ਐਡੇ ਖਤਰਨਾਕ ਅਪਰਾਧੀ ਨੇ ਉੱਥੇ, ਅਤੇ ਉਹ ਤਾਂ ਸਿਰਫ ਜੁੱਤੀ ਤੋਂ ਡਰਦੇ ਆ। ਜਿਵੇਂ ਕੌਮ ਦੇ ਜਿਹੜੇ ਨੌਜਵਾਨ ਉੱਥੇ ਬੰਦ ਰਹੇ, ਅਤੇ ਉਹਨਾਂ ਨੇ ਦੱਸਿਆ ਆਉਣ ਵਾਲੀਆਂ ਇੰਟਰਵਿਊਆਂ 'ਚ ਵੀ ਉਹਨਾਂ ਨੂੰ ਕਹਿਤਾ ਲਾਈਨ ਆ, ਜੇ ਇੱਧਰ ਨੂੰ ਆਏ ਗਿੱਟਾ ਜਿਹੜਾ ਫੜ ਕੇ ਉੱਪਰ ਨੂੰ ਚੱਕ ਦਿਆਂਗੇ, ਫੇਰ ਹਟੇ, ਨਹੀਂ ਮਾੜੇ ਬੰਦਾ ਨਹੀਂ ਉੱਥੇ ਰਹਿ ਸਕਦਾ। ਇਹ ਮੰਤਰੀ ਦੀ ਮਾਲਿਸ਼ ਹੋ ਰਹੀ ਆ, ਪੁੱਠਾ ਪਾ ਕੇ ਪੁੜਿਆਂ ਤੋਂ ਥੱਲੇ ਨੂੰ। ਇਹਨੂੰ ਕੋਈ ਪੁੱਛਣ ਵਾਲਾ ਹੈ? ਗਿੱਲ ਸਾਹਿਬ ਬੜੇ ਨਜ਼ਾਰੇ ਲੈ ਰਿਹਾ। ਮੈਂ ਕਿਹਾ ਵੀ ਜਦੋਂ ਉਹਦੀ ਨਾ ਮੈਂ ਦੇਖਿਆ ਦਿੱਲੀ ਤਿਹਾੜ ਜੇਲ੍ਹ ਦੀ ਵੀਡੀਓ ਵਾਇਰਲ ਹੋਈ, ਦੇਖੀ, ਫੋਟੋਆਂ ਦੇਖੀਆਂ, ਉਹਦੇ 'ਚ ਤਾਂ ਬੜਾ ਸੋਹਣਾ ਕਮਰਾ, ਬੜੀ ਸਫਾਈ ਹੈ। ਨਹੀਂ ਜੇਲ੍ਹ ਦੇ ਵਿੱਚ ਤਾਂ ਗਿੱਲ ਸਾਹਿਬ ਨਰਕ ਉੱਭਰਿਆ ਪਿਆ ਹੁੰਦਾ, ਭੂਰਿਆਂ 'ਚ ਮੁਸ਼ਕ ਮਾਰਦਾ, ਇਹਦੇ ਚਿੱਟੀ ਚਾਦਰ ਥੱਲੇ ਵਿਛੀ ਹੋਈ ਹੈ ਔਰ ਰਿਮੋਟ ਪਿਆ ਇੱਕ ਪਾਸੇ। ਜਿਹੜੀਆਂ ਪਾਣੀ ਪੀਣ ਵਾਲੀਆਂ ਬੋਤਲਾਂ ਨੇ, ਉਹ ਗਿੱਲ ਸਾਹਿਬ ਫਿਲਟਰ ਵਾਲਾ ਜਿਹੜਾ ਪਾਣੀ ਆਮ ਵਿਕਦਾ ਦੁਕਾਨਾਂ 'ਤੇ, ਉਹ ਬੋਤਲਾਂ ਨੇ। ਔਰ ਮੰਜੇ ਦੇ ਉੱਤੇ, ਬੈੱਡ ਦੇ ਉੱਤੇ ਬੜਾ ਸੋਹਣਾ ਮਤਲਬ ਚਾਰੇ ਸਰਾਣਾ ਪਿਆ ਗਾ, ਔਰ ਜਿੱਧਰ ਇੱਕ ਕੁਰਸੀ ਪਈ ਹੈ, ਕੁਰਸੀ 'ਤੇ ਬੈਠਾ ਬੰਦਾ ਇਹਦੇ ਮਸਾਜ ਕਰ ਰਿਹਾ ਹੈ। ਔਰ ਇਹ ਬੜੀ ਮਤਲਬ ਜਿਹੜੀ ਰਿਮੋਟ ਵੀ ਦੱਸਦਾ ਵੀ ਅੰਦਰ AC ਜਾਂ ਟੈਲੀਵਿਜ਼ਨ ਦੀ ਸਹੂਲਤ ਹੈ ਜਿਹੜੀ, ਉਹ ਵੀ ਹੋਊ ਜਿਹੜਾ ਰਿਮੋਟ ਪਿਆ ਗਾ। ਸੋ ਸਾਰਾ ਕੁਛ ਗਿੱਲ ਸਾਹਿਬ ਇਸ ਗੱਲ ਤੋਂ ਅੰਦਾਜ਼ਾ ਲਾ, ਡਾਕੂਮੈਂਟ ਪੜ੍ਹੀ ਜਾ ਰਿਹਾ ਪਿਆ ਮੰਤਰੀ ਕਿ ਕਿਵੇਂ ਦੀ ਮਤਲਬ ਲਗਜ਼ਰੀ ਜ਼ਿੰਦਗੀ 5 ਸਟਾਰ ਹੋਟਲ ਵਾਲੀ ਜਿਉਂ ਰਿਹਾ ਉੱਥੇ। ਔਰ ਜਿਹੜਾ ਬੰਦਾ ਮਸਾਜ ਕਰ ਰਿਹਾ, ਜਦੋਂ ਇਹ ਵੀਡੀਓ ਵਾਇਰਲ ਹੋਈ, ਉਦੋਂ ਬਾਅਦ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ ਨੇ ਕਹਿਤਾ ਵੀ ਇਹ ਤਾਂ ਜੀ ਦੇਖੋ ਇਹਦੀ ਰੀੜ੍ਹ ਦੀ ਹੱਡੀ ਦੀ ਪਿਛਲੇ ਦਿਨਾਂ ਦੇ ਵਿੱਚ ਸਮੱਸਿਆ ਆਈ ਔਰ ਡਾਕਟਰਾਂ ਨੇ ਕਿਹਾ ਕਿ ਮਸਾਜ ਦੀ ਲੋੜ ਹੈ। ਉਹ ਤਾਂ ਮਸਾਜ ਕਰ ਰਿਹਾ, ਫਿਜ਼ੀਓਥੈਰੇਪਿਸਟ ਹੈ। ਪਰ ਹੁਣ ਪਤਾ ਲੱਗਿਆ ਸੂਤਰਾਂ ਤੋਂ ਕਿ ਉਹ ਫਿਜ਼ੀਓਥੈਰੇਪਿਸਟ ਨਹੀਂ ਹੈਗਾ, ਉਹ ਤਾਂ ਰੇਪ ਦੇ ਕੇਸ ਦੇ ਵਿੱਚ ਜੇਲ੍ਹ 'ਚ ਬੰਦ ਇੱਕ ਕੈਦੀ ਆ। ਉਹ ਮੰਤਰੀ ਦੀਆਂ ਲੱਤਾਂ ਘੁੱਟ ਰਿਹਾ ਵੀ ਕੱਲ੍ਹ ਨੂੰ ਮੰਤਰੀ ਨੇ ਬਾਹਰ ਵਗ ਜਾਣਾ, ਮੈਨੂੰ ਛੇਤੀ ਬਾਹਰ ਕਢਾਊ।
ਹੋਰ ਕੁਛ ਨਹੀਂ ਹੈ। ਉਹ ਇਹ ਜਾਣ ਬੁੱਝ ਕੇ ਮਤਲਬ ਗੁੰਮਰਾਹ ਕੀਤਾ ਗਿਆ ਕਿ ਉਹ ਫਿਜ਼ੀਓਥੈਰੇਪਿਸਟ ਆ, ਜਦ ਕਿ ਪਤਾ ਇਹ ਲੱਗਿਆ ਗਾ ਕਿ ਰੇਪ ਦੇ ਕੇਸ ਦੇ ਵਿੱਚ ਔਰ ਪੋਕਸੋ ਐਕਟ ਦੀਆਂ ਧਾਰਾਵਾਂ ਦੇ ਤਹਿਤ ਜੇਲ੍ਹ ਦੇ ਵਿੱਚ ਬੰਦ ਰਿੰਕੂ ਹੈ, ਇਹ ਕੋਈ ਫਿਜ਼ੀਓਥੈਰੇਪਿਸਟ ਨਹੀਂ ਹੈਗਾ। ਔਰ ਇਹ ਮਸਲਾ ਬਹੁਤ ਚਰਚਾ ਦਾ ਵਿਸ਼ਾ ਬਣ ਰਿਹਾ ਹੈਗਾ। ਤੋ ਜੇਲ੍ਹਾਂ ਦੇ ਵਿੱਚ ਤਕੜੇ ਬੰਦਿਆਂ ਨੂੰ ਕਿਵੇਂ ਦੀਆਂ ਸਹੂਲਤਾਂ, ਜਿਹੜੇ ਆਮ ਬੰਦੇ ਨੇ ਉਹ ਕਿਵੇਂ ਨਰਕ ਭਰੀ ਜ਼ਿੰਦਗੀ ਜਿਉਂਦੇ ਨੇ। ਔਰ ਉਸ ਤੋਂ ਬਾਅਦ ਵੀ ਗਿੱਲ ਸਾਹਿਬ ਰਾਮ ਰਹੀਮ ਦੇ ਕੇਸ ਦੇ ਵਿੱਚ, ਪਿੰਕੀ ਕੈਟ ਦੇ ਕੇਸ ਦੇ ਵਿੱਚ, ਹੋਰ ਕਈ ਕੇਸਾਂ ਦੇ ਵਿੱਚ ਆਪਾਂ ਦੇਖਿਆ ਗਾ ਕਿ ਜਿਹੜੇ ਸਰਕਾਰ ਦੇ ਸਰਪ੍ਰਸਤੀ ਵਾਲੇ ਬੰਦੇ ਨੇ ਉਹਨਾਂ ਨੂੰ ਪੈਰੋਲ ਤੇ ਪਰੋਲ, ਉਹਨਾਂ ਦੀਆਂ ਸਜ਼ਾਵਾਂ ਵੀ ਮਾਫ, ਚਲੋ ਵੀ ਬਾਹਰ, ਬਿਲਕਿਸ ਬਾਨੋ ਗੈਂਗਰੇਪ ਦੇ ਦੋਸ਼ੀ ਬਾਹਰ। ਔਰ ਦੂਜੇ ਪਾਸੇ ਉਹ ਸਿੰਘ ਵੀ ਜੇਲ੍ਹਾਂ ਦੇ ਵਿੱਚ ਬੰਦ ਨੇ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ, ਕਦੇ ਪੈਰੋਲ ਨਹੀਂ ਮਿਲੀ ਔਰ ਫਿਰ ਵੀ ਜੇਲ੍ਹਾਂ 'ਚ ਬੰਦ। ਸੋ ਜੇਲ੍ਹਾਂ ਦੇ ਵਿੱਚ ਦੋਹਰੀ ਜ਼ਿੰਦਗੀ ਜਿਹੜੀ ਹੈ ਉਹ ਚੱਲ ਰਹੀ ਹੈ, ਦੋਹਰੇ ਕਾਨੂੰਨ, ਦੋਹਰੇ ਪੈਮਾਨੇ ਜੀ। ਅੱਛਾ, ਇੱਕ ਦੱਸਿਓ ਜੀ ਬਈ ਮੇਘਾਲਿਆ ਦੇ ਵਿੱਚ ਲੱਕੜ ਦੀ ਸਮਗਲਿੰਗ ਹੋ ਰਹੀ ਹੈ ਜੀ ਗਿੱਲ ਸਾਹਿਬ। ਇਹ ਅੱਜ ਪੁਲਿਸ ਦੀ ਗੋਲੀ ਦੇ ਨਾਲ 6 ਵਿਅਕਤੀਆਂ ਦੀ ਮੌਤ ਹੋਈ ਆ, ਬੜਾ ਮਸਲਾ ਭਾਗ ਗਿਆ, 2 ਸੂਬਿਆਂ ਦੇ ਵਿੱਚ ਵੀ ਚਰਚਾ ਦਾ ਵਿਸ਼ਾ ਬਣਿਆ ਹੋਇਆ। ਦਰਅਸਲ ਅਸਾਮ ਤੇ ਮੇਘਾਲਿਆ ਦੀ ਸਰਹੱਦ ਦੇ ਉੱਤੇ ਅੱਜ ਤੜਕੇ 3 ਵਜੇ ਜਦੋਂ ਅਜੇ ਲੋਕ ਉੱਠੇ ਨਹੀਂ ਸੀ, 2 ਟਰੱਕ ਭਰੇ ਜਾਂਦੇ ਸੀ ਲੱਕੜਾਂ ਦੇ। ਪੁਲਿਸ ਵਾਲਿਆਂ ਨੇ ਘੇਰ ਕੇ ਗਿੱਲ ਸਾਹਿਬ ਉੱਥੇ ਜਦੋਂ ਪੁਲਿਸ ਵਾਲਿਆਂ ਨੇ ਉਹਨਾਂ ਨੂੰ ਕਿਹਾ ਕਿ ਰੋਕੋ, ਇੱਥੇ ਜੰਗਲਾਤ ਵਿਭਾਗ ਦੇ ਕਰਮਚਾਰੀ ਆ ਗਏ ਉੱਥੇ, ਔਰ ਉੱਥੇ ਪੁਲਿਸ ਵਾਲਿਆਂ ਨੇ ਗੋਲੀ ਚਲਾ ਕੇ ਟਾਇਰ ਪੈਂਚਰ ਕਰਤਾ ਟਰੱਕ ਦਾ, ਔਰ ਡਰਾਈਵਰ, ਉਹਦਾ ਸਹਾਇਕ ਤੇ ਹੋਰ ਵਿਅਕਤੀਆਂ ਨੂੰ ਕਾਬੂ ਕਰ ਲਿਆ। ਇੰਨੇ ਚ ਗਿੱਲ ਸਾਹਿਬ ਉੱਥੇ ਲੋਕ ਆ ਗਏ ਪਿੰਡਾਂ ਦੇ ਆਸ-ਪਾਸ ਦੇ ਉੱਠ ਕੇ, ਉਹ ਕਹਿੰਦੇ ਨਿੱਤ ਦਾ ਹੀ ਕੰਮ ਹੋ ਗਿਆ। ਔਰ ਉੱਥੇ ਪੁਲਿਸ ਦੇ ਨਾਲ ਲੋਕਾਂ ਨੇ ਜਿਹੜੀ ਗੱਲਬਾਤ ਕਰਨੀ ਸ਼ੁਰੂ ਕੀਤੀ, ਕਹਾ ਸੁਣੀ ਹੋ ਗਈ, ਇੰਨੇ ਚ ਹੀ ਪੁਲਿਸ ਨੇ ਗੋਲੀ ਚਲਾਤੀ। ਔਰ ਗੋਲੀ ਚੱਲਣ ਦੇ ਨਾਲ ਗਿੱਲ ਸਾਹਿਬ ਉੱਥੇ 6 ਲੋਕਾਂ ਦੀ ਜਿਹੜੀ ਮੌਤ ਆ ਉਹ ਹੋ ਗਈ ਹੈ, ਕਈ ਜ਼ਖਮੀ ਹੋ ਗਏ। ਉਸ ਤੋਂ ਬਾਅਦ ਹਿੰਸਾ ਭੜਕ ਗਈ। ਮੇਘਾਲਿਆ ਦੇ 7 ਜ਼ਿਲ੍ਹਿਆਂ ਦੇ ਵਿੱਚ ਇੰਟਰਨੈਟ ਸੇਵਾਵਾਂ ਬੰਦ ਨੇ, ਮੋਬਾਇਲ ਬੰਦ ਆ। ਅੱਜ ਉੱਥੇ ਮਾਹੌਲ ਜਿਹੜਾ ਪੂਰਾ ਤਣਾਅਪੂਰਨ ਬਣਿਆ ਹੋਇਆ। ਸੋ ਇਹ ਅਸਾਮ ਮੇਘਾਲਿਆ ਸਰਹੱਦ ਦੇ ਉੱਤੇ ਜਿਹੜੀ ਹਾਲਤ ਆ ਹੱਦ ਦੇ ਉੱਤੇ, ਉਹ ਬੜੀ ਤਣਾਅਪੂਰਨ ਨਜ਼ਰ ਆ ਰਹੀ ਹੈ ਅੱਜ ਜੀ। ਤੇ ਨਾਲ ਇਹ ਦੱਸਿਓ ਬਈ ਹਰਿਆਣੇ 'ਚ ਜ਼ਹਿਰੀਲੀ ਸ਼ਰਾਬ ਪੀਣ ਨਾਲ ਮੌਤਾਂ ਹੁੰਦੀਆਂ, ਤੇ ਇਹ ਕਿੱਥੋਂ ਸ਼ਰਾਬ ਆਉਂਦੀ ਹੈ, ਕੌਣ ਇਹਨੂੰ ਲੈ ਕੇ ਆਉਂਦਾ ਤੇ ਕਿਵੇਂ ਇਹ ਕਾਰਨ ਇਹਦਾ ਕੀ ਹੈ? ਗਿੱਲ ਸਾਹਿਬ ਇਹ ਨਾ ਬੜੀ ਮੰਦਭਾਗੀ ਗੱਲ ਹੈ। ਇਹ ਅਸਲ ਦੇ ਵਿੱਚ ਜ਼ਹਿਰੀਲੀ ਸ਼ਰਾਬ ਆ ਗਈ ਜਿਹੜੀ, ਇਹ ਆਮ ਤੌਰ ਦੇ ਉੱਤੇ ਘਰਾਂ 'ਚ ਤਿਆਰ ਹੁੰਦੀ ਹੈ, ਕੱਢ ਕੇ ਜਿਹੜੀ ਵੇਚੀ ਜਾਂਦੀ ਹੈ ਨਾ, ਉਹਦੇ 'ਚ ਮੈਨੂੰ ਪਤਾ ਲੱਗਿਆ, ਮੈਂ ਬਹੁਤ ਥਾਵਾਂ ਦੇ ਉੱਤੇ ਸੁਣਿਆ ਵੀ ਕੋਈ ਵਿੱਚ ਛਿੱਤਰ ਸਿੱਟ ਲੈਂਦੇ ਨੇ ਉਹਦੇ, ਜੁੱਤੀਆਂ, ਵੀ ਉਹਦੇ ਨਾਲ ਸ਼ਰਾਬ ਦਾ ਨਸ਼ਾ ਵੱਧਦਾ ਚਮੜੇ ਦੇ ਨਾਲ। ਕੋਈ ਗੱਲ ਸਾਹਿਬ ਉਹਦੇ ਵਿੱਚ ਕੈਮੀਕਲ ਪਾਉਂਦੇ ਨੇ, ਉਹ ਕੈਮੀਕਲ ਪਾਉਣ ਦੇ ਨਾਲ ਉਹ ਬੜੀ ਮਤਲਬ ਨਸ਼ਾ ਦਿੰਦੀ ਹੈ। ਮਤਲਬ ਇਹ ਨਾ ਅਸਲ ਦੇ ਵਿੱਚ ਇੱਕ ਸਮੱਸਿਆ ਜਿਹੜੀ ਆਪਣੇ ਇੱਥੇ ਪੈਦਾ ਹੋ ਗਈ। ਸਮੱਸਿਆ ਇਹ ਪੈਦਾ ਹੋ ਗਈ ਵੀ ਚਲੋ ਨਸ਼ਾ ਕਰਨਾ ਚੰਗੀ ਮਾੜੀ ਉਹ ਵਿਅਕਤੀ ਤੇ ਨਿਰਭਰ ਕਰਦਾ, ਪਰ ਪਿਓਰ ਕੁਛ ਨਹੀਂ ਮਿਲਦਾ। ਆ ਜਿਹੜਾ ਚਿੱਟੇ ਨਾਲ ਮੌਤਾਂ ਕਹਿੰਦੇ ਨੇ ਹੁੰਦੀਆਂ ਨੇ, ਹਰ ਰੋਜ਼ ਚਿੱਟੇ ਨਾਲ ਮੌਤਾਂ ਹੁੰਦੀਆਂ, ਅਸਲ ਦੇ ਵਿੱਚ ਉਹ ਪਿਓਰ ਚਿੱਟਾ ਵੀ ਹੈ ਨਹੀਂ। ਸੋ ਜਿਹੜੀਆਂ ਸ਼ਰਾਬ ਦੇ ਨਾਲ ਮੌਤਾਂ ਹੋ ਰਹੀਆਂ, ਉਹ ਸ਼ਰਾਬ ਹੈ ਹੀ ਨਹੀਂ, ਉਹ ਮਿਥਾਨੋਲ ਹੈ, ਉਹ ਨਰੋਲ ਅਲਕੋਹਲ ਹੈ, ਉਹ ਕੀ ਹੈ ਉਹ ਕਿਸੇ ਨੂੰ ਮਤਲਬ ਪਤਾ ਨਹੀਂ। ਉਹਦੇ ਵਿੱਚ ਕੀ ਮੋਨੋ ਪਾ ਕੇ ਦਿੰਦੇ ਨੇ, ਕੀ ਪਾ ਕੇ ਦਿੰਦੇ ਨੇ, ਕਿਸੇ ਨੂੰ ਨਹੀਂ ਪਤਾ। ਸੋ ਇਹ ਹਰਿਆਣਾ ਦੇ ਸੋਨੀਪਤ ਦੀ ਘਟਨਾ ਗੀ। ਸੋਨੀਪਤ ਦੇ ਵਿੱਚ ਗਿੱਲ ਸਾਹਿਬ ਇੱਕੋ ਪਿੰਡ ਦੇ ਵਿੱਚ 4 ਮੌਤਾਂ ਨੇ ਜਿਹੜੀਆਂ ਅੱਜ ਤੜਕੇ ਉੱਠਣ ਵੇਲੇ ਹੋਈਆਂ ਨੇ, ਔਰ ਪਤਾ ਲੱਗਿਆ ਕਿ ਸ਼ਰਾਬ ਉਹਨਾਂ ਨੇ ਇੱਕੋ ਥਾਂ ਤੋਂ ਪੀਤੀ ਸੀ ਤਾਂ ਹੋਈਆਂ। ਕੁਛ ਲੋਕ ਬਿਮਾਰ ਨੇ, ਇੱਕ ਗੰਭੀਰ ਬਿਮਾਰ ਹੈਗਾ, ਉਹਨੇ ਵੀ ਸ਼ਰਾਬ ਉੱਥੋਂ ਲੈ ਕੇ ਪੀਤੀ ਸੀ ਜਿੱਥੋਂ ਦੂਜਿਆਂ ਨੇ ਪੀਤੀ ਸੀ। ਸੋ ਇਸ ਤੋਂ ਪਹਿਲਾਂ ਵੀ ਸੋਨੀਪਤ ਦੇ ਵਿੱਚ ਕਈ ਵਾਰ ਮੌਤਾਂ ਨੇ ਜਿਹੜੀਆਂ ਉਹ ਹੋ ਚੁੱਕੀਆਂ ਨੇ। ਪੰਜਾਬ ਦੇ ਵਿੱਚ ਵੀ ਕਈ ਵਾਰ ਮੌਤਾਂ ਨੇ ਜਿਹੜੀਆਂ ਇਸ ਢੰਗ ਦੇ ਨਾਲ ਹੋ ਚੁੱਕੀਆਂ ਨੇ। ਸੋ ਇਹਦੇ ਤੇ ਸਰਕਾਰ ਨੂੰ ਜਿਹੜਾ ਹੈਗਾ ਉਹ ਸਖਤੀ ਵਰਤਣੀ ਚਾਹੀਦੀ ਹੈ, ਕੀ ਢੰਗ ਤਰੀਕੇ ਅਪਣਾਵੇ, ਸਰਕਾਰ ਨੂੰ ਦੇਖਣਾ ਚਾਹੀਦਾ। ਲੇਕਿਨ ਇਸ ਤਰ੍ਹਾਂ ਦੇ ਮਸਲੇ ਆ ਜਿਹੜੇ ਉਹ ਦੁਬਾਰੇ ਨਹੀਂ ਉੱਠਣੇ ਚਾਹੀਦੇ ਜੀ। ਮੁਕਤਸਰ ਸਾਹਿਬ DC ਦਫ਼ਤਰ ਦੇ ਬਾਹਰ ਕਿਸਾਨ ਨੇ ਜ਼ਹਿਰ ਨਿਕਲਿਆ ਜੀ। ਜੀ ਗਿੱਲ ਸਾਹਿਬ, ਬੜਾ ਪੀੜਤ ਸੀ ਇਹ ਕਿਸਾਨ ਵਿਚਾਰਾ। ਉਹ ਕਹਿੰਦਾ ਮੈਂ ਹਰ ਰੋਜ਼ ਜਾਂਦਾ ਸੀ ਔਰ ਜਾ ਕੇ ਵੀ ਮੇਰਾ ਇੰਤਕਾਲ ਨਹੀਂ ਸੀ ਚੜ ਰਿਹਾ। ਔਰ ਇਹ ਕਿਸਾਨ ਆ ਜਿਹੜਾ, ਇਹ ਪਿੰਡ ਖੱਪਿਆਂ ਵਾਲੀ ਪੈਂਦਾ ਹੈਗਾ ਮੁਕਤਸਰ ਜ਼ਿਲ੍ਹੇ ਦੇ ਵਿੱਚ, ਉੱਥੋਂ ਦਾ ਰਹਿਣ ਵਾਲਾ ਗਾ। ਔਰ ਇਹਨੇ ਗਿੱਲ ਸਾਹਿਬ ਘਰੋਂ ਲੈ ਕੇ ਗਿਆ ਸੀ ਅੱਕਿਆ ਹੋਇਆ ਜ਼ਹਿਰੀਲੀ ਚੀਜ਼। ਉੱਥੇ ਜਾ ਕੇ ਇਹਨੇ ਪਟਵਾਰੀ ਨੂੰ ਪੁੱਛਿਆ, ਇੰਤਕਾਲ ਚੜ ਗਿਆ? ਕਹਿੰਦੇ ਪਟਵਾਰੀ ਨੇ ਰਾਹ ਨਹੀਂ ਦਿੱਤਾ। ਚੱਕਰ ਤੇ ਚੱਕਰ ਕੱਟ ਲਿਆ ਸੀ। ਹਰ ਰੋਜ਼ ਤੜਕੇ ਰੋਟੀਆਂ ਲੈ ਕੇ ਆ ਜਾਂਦਾ ਸੀ, ਦੁਪਹਿਰੇ ਜਾਂਦਾ ਸੀ। ਅਫਸਰਾਂ ਦੀਆਂ ਜੇਬਾਂ ਇਹਨੇ ਭਰ ਕੇ ਦੇਖ ਲਈਆਂ ਵਿਚਾਰੇ ਨੇ,
ਲੇਕਿਨ ਜਦੋਂ ਇੰਤਕਾਲ ਨਾ ਚੜਿਆ ਤਾਂ ਉਸ ਤੋਂ ਬਾਅਦ ਇਹਨੇ ਉੱਥੇ ਅੱਕ ਕੇ DC ਦਫ਼ਤਰੀ ਜ਼ਹਿਰੀਲੀ ਚੀਜ਼ ਨਿਕਲ ਗਈ। ਫਿਰ ਇਹਨੂੰ ਹਸਪਤਾਲ ਲਿਜਾਇਆ ਗਿਆ। ਇਸ ਵਕਤ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਔਰ ਇਹਦੀ ਭੈਣ ਨੇ ਦੱਸਿਆ ਕਿ ਕਿਸ ਤਰੀਕੇ ਦੇ ਨਾਲ ਇਹ ਪਰੇਸ਼ਾਨ ਸੀਗਾ। ਦੂਜੇ ਪਾਸੇ ਹੁਣ ਪਟਵਾਰੀ ਕਹਿ ਰਿਹਾ ਇੰਤਕਾਲ ਤਾਂ ਕਹਿੰਦਾ ਚੜਿਆ ਪਿਆ। ਸੋ ਇਹ ਵੀ ਗਿੱਲ ਸਾਹਿਬ ਹੁਣ ਇੰਤਕਾਲ ਚੜ ਗਿਆ, ਤੇ ਜੇ ਉਹੀ ਇਹ ਤੋਂ ਪਹਿਲਾਂ ਚੜ ਜਾਂਦਾ ਠੀਕ ਆ। ਇਹਦੇ ਚ ਪਟਵਾਰੀ ਵੀ ਬਹੁਤ ਵਾਰ ਕਹਿ ਦਿੰਦੇ ਨੇ ਵੀ ਮੁਲਾਜ਼ਮ ਘੱਟ ਆ ਜੀ, ਅਸੀਂ ਕੀ ਕਰੀਏ। ਹੁਣ ਤਾਂ ਰਿਟਾਇਰ ਪਟਵਾਰੀ ਵੀ ਖੈਰ ਇਹਨਾਂ ਨੇ ਰੱਖ ਲਏ, ਕੰਨਗੋ ਵੀ ਸੇਵਾ ਮੁਕਤ ਰੱਖ ਲਏ ਦੁਬਾਰੇ। ਪਰ ਸਵਾਲ ਇਹ ਵੀ ਹੈਗਾ ਵੀ ਇਹ ਅਸਲ ਦੇ ਵਿੱਚ ਕਈ ਅਧਿਕਾਰੀ ਨੇ ਜਿਹੜੇ ਉਹ ਲੋਕਾਂ ਨੂੰ, ਖਾਸ ਕਰਕੇ ਕਿਸਾਨਾਂ ਮਜ਼ਦੂਰਾਂ ਨੂੰ ਪਰੇਸ਼ਾਨ ਤੇ ਤੰਗ ਬਹੁਤ ਕਰਦੇ ਨੇ। ਪੈਸੇ ਵੀ ਲੈ ਲੈਂਦੇ ਨੇ, ਕੰਮ ਫਿਰ ਨਹੀਂ ਕਰਦੇ ਜੀ। ਅੱਛਾ ਜੀ, ਨਾਲ ਹੀ ਦੱਸਿਓ, ਚੰਡੀਗੜ੍ਹ ਨੇੜੇ ਇੱਕ ਨਰਸ ਦਾ ਕਤਲ ਹੋਇਆ ਸੀ ਤੇ ਉਸ ਦੀ ਅੱਗੇ ਕੀ ਖਬਰ ਹੈ? ਗਿੱਲ ਸਾਹਿਬ ਦੇਖੋ, ਇਹ ਨਾ ਜਿਹੜੀ ਨਰਸ ਦਾ ਕਤਲ ਹੋਇਆ ਸੀ ਅਬੋਹਰ ਦੀ ਇਹ ਰਹਿਣ ਵਾਲੀ ਸੀ ਔਰ ਮੋਹਾਲੀ ਦੇ ਸੁਹਾਣਾ ਦੇ ਨੇੜੇ, ਚੰਡੀਗੜ੍ਹ ਦੇ ਨੇੜੇ ਇਹਦੀ ਜਿਹੜੀ ਲਾਸ਼ ਹੈਗੀ ਮਿਲੀ ਸੀ। 23 ਸਾਲ ਦੀ ਇਹਦੀ ਕੁੜੀ ਦੀ ਉਮਰ ਹੈ। ਇਹਦੇ ਮੋਬਾਇਲ ਨੂੰ ਜਦੋਂ ਪੁਲਿਸ ਨੇ ਖੰਗਾਲਿਆ ਤਾਂ ਉਹਦੇ ਵਿੱਚੋਂ ਪਤਾ ਲੱਗਿਆ ਕਿ ਇੱਕ ASI ਜਿਹੜਾ ਪੰਜਾਬ ਪੁਲਿਸ ਦਾ ਸਸਪੈਂਡ ਕੀਤਾ ਹੋਇਆ ਰਸ਼ਪ੍ਰੀਤ ਸਿੰਘ, ਉਹ ਇਸ ਕੁੜੀ ਦੇ ਨਾਲ ਜਿਹੜਾ ਅਫੇਅਰ ਦੇ ਵਿੱਚ ਚੱਲ ਰਿਹਾ ਸੀ। ਉਸ ਤੋਂ ਬਾਅਦ ਗਿੱਲ ਸਾਹਿਬ ਜਦੋਂ ਉਹਨਾਂ ਦੋਨਾਂ ਦੀਆਂ ਰਿਕਾਰਡਿੰਗਸ ਨਿਕਲੀਆਂ ਜਾਂ ਪੁਲਿਸ ਨੇ ਕੱਢੀਆਂ ਤਾਂ ਫਿਰ ਪਤਾ ਲੱਗਿਆ ਕਿ ਅਸਲ ਦੇ ਵਿੱਚ ਉਹ ASI ਆਪ ਤਾਂ ਵਿਆਹਿਆ ਹੋਇਆ ਸੀ। ਇਹ ਕੁੜੀ ਦੇ ਨਾਲ ਜਿਹੜਾ ਉਹ ਪਿਆਰ ਦਾ ਚੱਕਰ ਚਲਾ ਰਿਹਾ ਸੀ। ਕੁੜੀ ਨੂੰ ਪਤਾ ਨਹੀਂ ਸੀ ਕਿ ਉਹ ਵਿਆਹਿਆ ਹੋਇਆ। ਜਦੋਂ ਕੁੜੀ ਨੂੰ ਪਤਾ ਲੱਗਿਆ ਤਾਂ ਉਸ ਤੋਂ ਬਾਅਦ ਉਸਨੇ ਕੁੜੀ ਦਾ ਕਤਲ ਕਰਤਾ ਔਰ ਆਪ ਫਰਾਰ ਹੋ ਗਿਆ। ਹੁਣ CCTV ਫੁਟੇਜ ਵੀ ਸਾਹਮਣੇ ਆਈ ਹੈ ਜਿਹਦੇ ਵਿੱਚ ਉਹ ਕੁੜੀ ਦੀ ਲਾਸ਼ ਆ ਗਈ ਜਿਹੜੀ ਉਹ ਸਿੱਟ ਕੇ ਜਾਂਦਾ ਹੈ। ਇੱਕ ਗਿੱਲ ਸਾਹਿਬ ਇਹ ਉਹੀ ਪੁਲਿਸ ਅਫਸਰ ਆ ASI ਹੈ ਜਿਹੜਾ ਇੱਕ ਵਾਰ ਗੈਂਗਸਟਰਾਂ ਨਾਲ ਪੁਲਿਸ ਦਾ ਮੁਕਾਬਲਾ ਹੋਇਆ ਸੀ, ਉਦੋਂ ਇਹਦੀ ਲੱਤ 'ਚ ਗੋਲੀ ਲੱਗੀ ਸੀ। ਉਦੋਂ ਸਿਪਾਹੀ ਸੀ ਇਹ, ਤੇ ਸਿਪਾਹੀ ਤੋਂ ਇਹਨੂੰ ASI ਬਣਾਤਾ ਸੀ। ਉਸ ਤੋਂ ਬਾਅਦ ਗਿੱਲ ਸਾਹਿਬ ਇਹ ਇੱਕ ਹੋਰ ਕ੍ਰਿਮੀਨਲ ਕੇਸ ਦੇ ਵਿੱਚ ਅੜ ਗਿਆ ਸੀ, ਉਹਨੂੰ ਸਸਪੈਂਡ ਕਰਤਾ ਸੀ ਤੇ ਹੁਣ ਇਹ ਕਤਲ ਦੀ ਇਸ ਵਾਰਦਾਤ ਦੇ ਵਿੱਚ ਸਾਹਮਣੇ ਆਇਆ। ਸੋ ਬੜੀ ਮੰਦਭਾਗੀ ਘਟਨਾ ਜਿਹੜੀ ਇਹ ਵਾਪਰੀ ਹੈ ਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਕੀ ਗੱਲਾਂ ਹੋਈਆਂ? ਗਿੱਲ ਸਾਹਿਬ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੰਤਰਿੰਗ ਕਮੇਟੀ ਦੀ ਜਿਹੜੀ ਇਹ ਮੀਟਿੰਗ ਹੋਈ ਆ, ਉਸ ਅੰਤਰਿੰਗ ਕਮੇਟੀ ਦੀ ਮੀਟਿੰਗ ਦੇ ਵਿੱਚ ਕਈ ਫੈਸਲੇ ਲਏ ਗਏ ਨੇ। ਇੱਕ ਫੈਸਲਾ ਤਾਂ ਇਹ ਲਿਆ ਗਿਆ ਗਾ ਕਿ ਹੁਣ ਗੁਰੂ ਘਰਾਂ ਦੇ ਵਿੱਚ ਹਰ ਕਿਸੇ ਨੂੰ ਸਰੋਪਾ ਗਾ ਜਿਹੜਾ ਉਹ ਨਹੀਂ ਦਿੱਤਾ ਜਾਇਆ ਕਰੂਗਾ ਔਰ ਇਹ ਵਿਸ਼ੇਸ਼ ਤੌਰ ਦੇ ਉੱਤੇ ਹੀ ਜਿਹੜਾ ਗਾ ਉਹ ਦਿੱਤਾ ਜਾਇਆ ਕਰੇਗਾ। ਅਦਰਵਾਈਜ਼ ਆਮ ਲੋਕਾਂ ਨੂੰ ਜਿਹੜਾ ਗਾ ਉਹ ਧਾਰਮਿਕ ਕਿਤਾਬਾਂ ਦਾ ਇੱਕ ਸੈੱਟ ਜਿਹੜਾ ਉਹ ਦਿੱਤਾ ਜਾਇਆ ਕਰੇਗਾ। ਇਸ ਤੋਂ ਇਲਾਵਾ ਬੰਦੀ ਸਿੰਘਾਂ ਦੀ ਰਿਹਾਈ ਦੇ ਲਈ 1 ਦਸੰਬਰ ਤੋਂ ਦੇਸ਼ ਵਿਆਪੀ ਮੁਹਿੰਮ ਚਲਾਉਣ ਦਾ ਫੈਸਲਾ ਗਾ ਜਿਹੜਾ ਉਹ ਕੀਤਾ ਗਿਆ। ਇਸ ਤੋਂ ਇਲਾਵਾ ਗਿੱਲ ਸਾਹਿਬ ਇਸ ਵਿਸ਼ੇ ਦੇ ਉੱਤੇ ਚਰਚਾ ਹੋਈ ਹੈ ਕਿ ਆਪਦਾ YouTube ਚੈਨਲ ਕਿਉਂ ਨਹੀਂ SGPC ਬਣਾਉਂਦੀ। ਇਹ ਪਿਛਲੇ ਸਮੇਂ ਤੋਂ ਚਰਚਾ ਚੱਲ ਰਹੀ ਸੀ ਕਿ YouTube ਚੈਨਲ ਅੱਜ ਕੱਲ੍ਹ ਸੋਸ਼ਲ ਮੀਡੀਆ ਚੈਨਲ ਬਣਾਉਣਾ ਕੀ ਔਖਾ ਹੈ, ਕਿਉਂ ਇੱਕ ਪਰਿਵਾਰ ਦੇ ਚੈਨਲਾਂ ਨੂੰ ਜਿਹੜਾ ਉਹ ਸਾਰੇ ਅਧਿਕਾਰ ਦਿੱਤੇ ਹੋਏ ਨੇ। ਉਹਦੇ ਤੇ ਅੱਜ ਅੰਤਰਿੰਗ ਕਮੇਟੀ ਦੀ ਮੀਟਿੰਗ ਨੇ ਫੈਸਲਾ ਲਿਆ ਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ 24 ਘੰਟੇ ਚੱਲਣ ਵਾਲਾ YouTube ਚੈਨਲ ਆ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਸ਼ੁਰੂ ਕੀਤਾ ਜਾਊਗਾ। ਇਸ ਤੋਂ ਇਲਾਵਾ ਗਿੱਲ ਸਾਹਿਬ ਇਹ ਫੈਸਲਾ ਕੀਤਾ ਗਿਆ ਗਾ ਕਿ ਆਉਣ ਵਾਲੇ 6 ਮਹੀਨਿਆਂ ਦੇ ਵਿੱਚ SGPC ਦੇ ਵਿੱਚ ਕੋਈ ਨਵੀਂ ਭਰਤੀ ਹੈਗੀ ਜਿਹੜੀ ਮੁਲਾਜ਼ਮਾਂ ਦੀ ਉਹ ਨਹੀਂ ਕੀਤੀ ਜਾਊ ਜੀ। ਗਿੱਲ ਸਾਹਿਬ ਰਾਜਸਥਾਨ ਦੇ ਸਾਬਕਾ ਮੰਤਰੀ ਦੀ ਧੀ ਅਗਵਾ ਕਰ ਲਈ ਜੀ ਕਿਸੇ ਨੇ ਜੀ। ਗਿੱਲ ਸਾਹਿਬ ਇਹ ਘਟਨਾ ਵਾਪਰੀ ਹੈਗੀ। 21 ਸਾਲਾਂ ਦੀ ਇਸ ਕੁੜੀ ਦਾ ਉਮਰ ਹੈਗੀ ਔਰ ਇਹ ਕੁੜੀ ਗਿੱਲ ਸਾਹਿਬ ਰਾਜਸਥਾਨ ਦੇ ਸਾਬਕਾ ਮੰਤਰੀ ਦੀ ਧੀ ਹੈ ਜਿਹੜਾ ਕਾਂਗਰਸ ਪਾਰਟੀ ਦੇ ਨਾਲ ਸੰਬੰਧਿਤ ਹੈ ਔਰ ਇਸ ਕੁੜੀ ਨੂੰ ਲੱਭਣ ਦੇ ਲਈ ਪਹਿਲਾਂ ਪਰਿਵਾਰ ਨੇ ਆਪਦੇ ਤੌਰ ਦੇ ਉੱਤੇ ਯਤਨ ਕੀਤੇ, ਕਿਸੇ ਨੂੰ ਦੱਸਿਆ ਨਹੀਂ। ਉਸ ਤੋਂ ਬਾਅਦ ਜਦੋਂ ਪਰਿਵਾਰ ਨੂੰ ਖੁਦ ਨੂੰ ਇਹ ਲੜਕੀ ਨਹੀਂ ਲੱਭੀ ਤਾਂ ਫਿਰ ਪਰਿਵਾਰ ਨੇ ਪੁਲਿਸ ਰਿਪੋਰਟ ਕੀਤੀ। ਪੁਲਿਸ ਰਿਪੋਰਟ ਕਰਨ ਤੋਂ ਬਾਅਦ ਗਿੱਲ ਸਾਹਿਬ ਇਸ ਕੇਸ ਦੇ ਵਿੱਚ ਅਜੇ ਤੱਕ ਪਰਿਵਾਰ ਨੂੰ ਕੋਈ ਪਤਾ ਨਹੀਂ ਲੱਗਿਆ। ਘਟਨਾ ਕੱਲ੍ਹ ਦੀ ਆ। ਕੱਲ੍ਹ 5:30 ਵਜੇ ਦੇ ਕਰੀਬ ਇਹ ਲੜਕੀ ਆਪਦੀ ਸਕੂਟਰੀ ਦੇ ਉੱਤੇ ਸਬਜ਼ੀ ਲੈਣ ਦੇ ਲਈ ਗਈ ਸੀ ਔਰ ਉਸ ਤੋਂ 15 ਮਿੰਟ ਬਾਅਦ ਇਹਨੇ ਆਪਦੇ ਫਾਦਰ ਨੂੰ ਫੋਨ ਕੀਤਾ ਕਿ ਕੁਛ ਲੋਕ ਮੇਰਾ ਪਿੱਛਾ ਕਰ ਰਹੇ ਨੇ, ਮੈਨੂੰ ਲੱਗਦਾ ਕਿ ਤੁਸੀਂ ਛੇਤੀ ਦੇ ਕੇ ਗੱਡੀ ਲੈ ਕੇ ਪਹੁੰਚੋ। ਜਿਉਂ ਹੀ ਇਹਦਾ ਬਾਪ ਉੱਥੇ ਪਹੁੰਚਿਆ ਤਾਂ ਉੱਥੇ ਨਾ ਸਕੂਟਰੀ ਸੀ ਨਾ ਕੁੜੀ ਸੀ। ਉਸ ਤੋਂ ਬਾਅਦ ਸਾਰੀ ਰਾਤ ਪਰਿਵਾਰ ਲੱਭਦਾ ਰਿਹਾ। ਸਵੇਰੇ ਕੁੜੀ ਦੀ ਜਿਹੜੀ ਸਕੂਟਰੀ ਆ ਉਹ ਤਾਂ ਗਿੱਲ ਸਾਹਿਬ ਇੱਕ ਅਗਿਆਤ ਜੇ ਥਾਂ ਤੋਂ ਮਿਲ ਗਈ, ਪਰ ਲੜਕੀ ਹੈਗੀ ਜਿਹੜੀ ਉਹ ਮਿਲੀ ਨਹੀਂ ਔਰ ਉਹਨੂੰ ਲੱਭਣ ਦੀ ਕੋਸ਼ਿਸ਼ ਹੈ ਜਿਹੜੀ ਅੱਜ ਕੀਤੀ ਜਾ ਰਹੀ ਹੈ। ਪਰਿਵਾਰ ਦੇ ਵੱਲੋਂ ਪੁਲਿਸ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਵੀ ਸ਼ੁਰੂ ਕੀਤਾ ਗਿਆ ਗਾ ਔਰ ਕਾਂਗਰਸ ਪਾਰਟੀ ਦੇ ਕਈ ਲੀਡਰ ਨੇ ਜਿਹੜੇ
ਰਾਜਸਥਾਨ ਦੇ, ਉਹ ਇਸ ਧਰਨੇ ਦੇ ਉੱਤੇ ਬੈਠ ਗਏ ਨੇ ਔਰ ਉਹਨਾਂ ਦੇ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਲੜਕੀ ਨੂੰ ਜਿਹੜਾ ਗਾ ਉਹ ਫੌਰੀ ਲੱਭਿਆ ਜਾਵੇ। ਔਰ ਇਹ ਲੜਕੀ ਹੈ ਜਿਹੜੀ ਗੋਪਾਲ ਕਸਾਵਤ, ਜਿਹੜਾ ਸਾਬਕਾ ਮੰਤਰੀ ਹੈ ਰਾਜਸਥਾਨ ਦਾ, ਉਹਦੀ ਧੀ ਹੈ ਜੀ ਗਿੱਲ ਸਾਹਿਬ। ਅੱਛਾ ਜੀ, ਆਮ ਆਦਮੀ ਪਾਰਟੀ ਦੇ ਵਰਕਰਾਂ ਨੇ ਦਿੱਲੀ 'ਚ ਕਿਹਨੂੰ ਧੂ ਲਿਆ? ਇਹ ਆਮ ਆਦਮੀ ਪਾਰਟੀ ਦਾ ਹੀ MLA ਹੈ ਜੀ। ਉੱਥੇ ਦਰਅਸਲ ਲੋਕਲ ਲੈਵਲ ਤੇ MCD ਦੀ ਚੋਣਾਂ ਹੋਣੀਆਂ ਨੇ। ਉਹ ਚੋਣਾਂ ਦੇ ਲਈ ਨਾ ਲਿਸਟ ਤਿਆਰ ਕੀਤੀ ਜਾ ਰਹੀ ਸੀ ਕਿ ਕਿਹਨੂੰ ਚੋਣ ਲੜਾਈ ਜਾਵੇ। ਉਹ ਲਿਸਟ ਤਿਆਰ ਕਰਨ ਦੇ ਦੌਰਾਨ ਆਮ ਆਦਮੀ ਪਾਰਟੀ ਦੇ ਵਰਕਰਾਂ ਦੀ ਕਹਾ ਸੁਣੀ ਹੋ ਗਈ। ਪਹਿਲਾਂ ਤਾਂ ਆਮ ਆਦਮੀ ਪਾਰਟੀ ਦੇ MLA ਨਾਲ ਜਦੋਂ ਗੱਲ ਵੱਧ ਗਈ ਉਹਨਾਂ ਨੇ ਧੂ ਲਿਆ ਫੜ ਕੇ, ਧੂ ਕੇ ਗਿੱਲ ਸਾਹਿਬ ਉਹ ਵੀਡੀਓ ਵਾਇਰਲ ਹੋਈ ਹੈ ਕਿ ਆਮ ਆਦਮੀ ਪਾਰਟੀ ਦੇ ਵਰਕਰ ਹੀ ਆਮ ਆਦਮੀ ਪਾਰਟੀ ਦੇ MLA ਨੂੰ ਧੂਹੀ ਫਿਰਦੇ ਨੇ, ਕਿਤੇ ਇੱਧਰ ਕਿਤੇ ਉੱਧਰ, ਦੇ ਖਿੱਚ ਉੱਧਰੋਂ ਉੱਧਰ। ਤਾਂ ਏਦਾਂ ਮਸਲਾ ਚੱਲਿਆ ਗਿਆ ਜੀ। ਆਖਰੀ ਖਬਰ ਇਹ ਦਿਓ ਜੀ ਬਈ ਭਾਜਪਾ ਨਾਲ ਸੰਬੰਧਿਤ ਰਾਜਪਾਲ ਸਤਪਾਲ ਮਲਿਕ ਕੀ ਕਹਿੰਦਾ ਮੋਦੀ ਸਰਕਾਰ ਨੂੰ? ਜੀ ਗਿੱਲ ਸਾਹਿਬ, ਇਹ ਸਤਪਾਲ ਮਲਿਕ ਉਹੀ ਗਵਰਨਰ ਹੈਗਾ ਜਦੋਂ ਖੇਤੀ ਕਾਨੂੰਨ ਚੱਲ ਰਹੇ ਸੀ, ਉਦੋਂ ਇਹ ਗਵਰਨਰ ਸੀ ਔਰ ਇਹਦੇ ਵੱਲੋਂ ਨਰਿੰਦਰ ਮੋਦੀ ਹੋਰਾਂ ਦੇ ਖਿਲਾਫ ਖੁੱਲ੍ਹ ਕੇ ਬੋਲਿਆ ਗਿਆ ਸੀ। ਇਹ ਉੱਤਰ ਪ੍ਰਦੇਸ਼ ਦੇ ਨਾਲ ਸੰਬੰਧਿਤ ਹੈ ਔਰ ਇਹ ਵੀ ਕਿਹਾ ਜਾਂਦਾ ਕਿ ਭਾਜਪਾ ਦੇ ਵਿੱਚ ਗਿੱਲ ਸਾਹਿਬ ਦੋ ਧੜੇ ਜਿਹੜੇ ਇਸ ਵਕਤ ਕੰਮ ਕਰ ਰਹੇ ਨੇ। ਇੱਕ ਧੜਾ ਇਹ ਦੋਨੇ ਅਮਿਤ ਸ਼ਾਹ ਤੇ ਨਰਿੰਦਰ ਮੋਦੀ ਹੋਰਾਂ ਦਾ, ਇੱਕ ਧੜਾ ਗਾ ਜਿਹੜਾ ਉਹ ਰਾਜਨਾਥ ਹੋਰਾਂ ਦਾ, ਜਿਹੜੇ ਧੜੇ 'ਚ ਨਿਤਨ ਗਡਕਰੀ ਵੀ ਹੈ, ਜਿਹੜੇ ਧੜੇ ਦੇ ਵਿੱਚ ਇਹ ਵੀ ਆਉਂਦਾ ਗਵਰਨਰ। ਔਰ ਇਹਨੂੰ ਪਿਛਲੇ ਦਿਨਾਂ ਦੇ ਵਿੱਚ ਟਾਈਮ ਪੂਰਾ ਹੋਣ ਤੋਂ ਬਾਅਦ ਘਰ ਨੂੰ ਤੋਰ ਦਿੱਤਾ ਗਿਆ ਸੀ। ਤਾਂ ਹੁਣ ਕੱਲ ਰਾਜਸਥਾਨ ਦੀ ਯੂਨੀਵਰਸਿਟੀ ਦੇ ਵਿੱਚ, ਜੈਪੁਰ ਯੂਨੀਵਰਸਿਟੀ ਹੈ ਜਿਹੜੀ, ਉੱਥੇ ਰਾਜਸਥਾਨ ਯੂਨੀਵਰਸਿਟੀ ਸਟੂਡੈਂਟ ਯੂਨੀਅਨ ਦੇ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਸੀ। ਉੱਥੇ ਜਾ ਪਹੁੰਚੇ ਇਹ ਸਾਬਕਾ ਗਵਰਨਰ ਸਤਪਾਲ ਮਲਿਕ। ਉੱਥੇ ਜਾ ਕੇ ਇਹਨਾਂ ਨੇ ਬੜਾ ਸਿੱਧੇ ਸ਼ਬਦਾਂ ਦੇ ਵਿੱਚ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਸਮਝ ਲੈਣਾ ਚਾਹੀਦਾ ਕਿ ਸੱਤਾ ਸਥਾਈ ਨਹੀਂ ਹੁੰਦੀ, ਆਉਂਦੀ ਜਾਂਦੀ ਰਹਿੰਦੀ ਹੈ। ਉੱਥੇ ਇਹਨਾਂ ਨੇ ਗਿੱਲ ਸਾਹਿਬ ਕਿਹਾ ਕਿ ਇੰਦਰਾ ਗਾਂਧੀ ਸੱਤਾ 'ਚ ਆਈ ਚਲੀ ਗਈ, ਕਈ ਲੋਕ ਕਹਿੰਦੇ ਸੀ ਕਿ ਉਹਨੂੰ ਕੋਈ ਹਟਾ ਨਹੀਂ ਸਕਦਾ, ਇੱਕ ਦਿਨ ਉਹ ਵੀ ਆਊ, ਤੁਸੀਂ ਵੀ ਚਲੇ ਜਾਓਗੇ, ਇਸ ਕਰਕੇ ਹਾਲਾਤ ਇੰਨੇ ਵੀ ਨਾ ਵਿਗਾੜੋ ਕਿ ਸੁਧਾਰੇ ਨਾ ਜਾ ਸਕਣ। ਔਰ ਇਸ ਸਾਬਕਾ ਗਵਰਨਰ ਮਲਿਕ ਨੇ ਖਬਰਦਾਰ ਕੀਤਾ ਕਿ ਦੇਸ਼ ਵਿੱਚ ਕਈ ਤਰ੍ਹਾਂ ਦੀ ਲੜਾਈ ਸ਼ੁਰੂ ਹੋਣ ਵਾਲੀ ਹੈ। ਕਹਿੰਦੇ ਕਿਸਾਨ ਅੰਦੋਲਨ ਦੁਬਾਰੇ ਉੱਠੂ, ਨੌਜਵਾਨ ਕੇਂਦਰ ਸਰਕਾਰ ਖਿਲਾਫ ਮੋਰਚਾ ਖੋਲਣਗੇ, ਕੇਂਦਰ ਸਰਕਾਰ ਦੀ ਅਗਨੀਵੀਰ ਯੋਜਨਾ ਦੇ ਖਿਲਾਫ ਸਿਰਫ ਕਿਸਾਨ ਜਿਹੜੇ ਨੇ ਉਹ ਕੌਮ ਨੂੰ ਖਤਮ ਕਰਨ ਦੀ ਸਾਜ਼ਿਸ਼ ਹੈ ਤੁਹਾਡੀ, ਕਿਉਂਕਿ ਕਿਸਾਨਾਂ ਦੇ ਪੜ੍ਹੇ ਲਿਖੇ ਬੱਚੇ ਫੌਜ 'ਚ ਜਾ ਕੇ ਚੰਗੇ ਅਹੁਦਿਆਂ ਦੇ ਉੱਤੇ ਜਾਂਦੇ ਸੀ ਔਰ ਤੁਸੀਂ ਇਹ ਅਗਨੀਵੀਰ ਸਕੀਮ ਲਿਆਂਦੀ। ਤਾਂ ਇੱਦਾਂ ਦੀ ਗੱਲਬਾਤ ਆ ਜਿਹੜੀ ਉਹਨੇ ਕੀਤੀ ਹੈ ਜੀ। ਧੰਨਵਾਦ ਜੀ, ਤੇ ਕੱਲ੍ਹ ਸਵੇਰੇ ਫੇਰ ਸਾਂਝ ਪਵੇਗੀ। ਆਪਣਾ ਖਿਆਲ ਰੱਖਿਓ। ਧੰਨਵਾਦ ਫੇਰ। ਸ਼ੁਕਰੀਆ ਜੀ ਗਿੱਲ ਸਾਹਿਬ, ਤੁਹਾਡਾ ਤੇ ਸਾਰੇ ਸਰੋਤਿਆਂ ਦਾ ਵੀ ਬਹੁਤ ਬਹੁਤ। ਸਰਦਾਰ ਨਵਕਿਰਨ ਸਿੰਘ ਪੱਤੀ ਸੇਖਵਾਂ ਬਰਨਾਲਿਓਂ ਗੱਲਬਾਤ ਕਰ ਰਹੇ ਸੀ। ਕਤਰ 'ਚ ਫੀਫਾ ਵਰਲਡ ਕੱਪ ਦੇ ਵਿੱਚ ਅਰਜਨਟੀਨਾ ਨੂੰ ਜਦ ਸਾਊਦੀ ਅਰਬ ਨੇ ਹਰਾਇਆ ਤਾਂ ਖਿਲਾਰੇ ਪਏ ਨੇ। ਕਤਰ ਦੇ ਵਿੱਚ ਇਹ ਵਰਲਡ ਕੱਪ ਤਾਂ ਚੱਲ ਰਿਹਾ ਪਰ ਵਿਵਾਦ ਇਹਦਾ ਖਹਿੜਾ ਨਹੀਂ ਛੱਡ ਰਹੇ। ਅਕਸਰ ਇਹ ਗਰਮੀ 'ਚ ਹੁੰਦਾ ਹੈ, ਠੰਡ 'ਚ ਹੋ ਰਿਹਾ। 32 ਟੀਮਾਂ ਇਹ 'ਚ ਹਿੱਸਾ ਲੈ ਰਹੀਆਂ ਨੇ। 100 ਨਵੇਂ ਹੋਟਲ ਬਣਾਏ ਨੇ ਅਤੇ ਬਹੁਤ ਕੁਝ ਇਹ 'ਚ ਕੀਤਾ। ਮੇਜ਼ਬਾਨੀ ਦਾ ਰੌਲਾ ਪੈ ਰਿਹਾ ਵੀ ਫੀਫਾ ਨੂੰ ਰਿਸ਼ਵਤ ਕੀਤੀ, ਸ਼ਰਾਬ ਪੀਣ ਵਾਲਿਆਂ ਦੀ ਗੱਲ ਚੱਲ ਰਹੀ ਆ, ਮਨੁੱਖੀ ਅਧਿਕਾਰਾਂ ਦਾ ਮਸਲਾ, ਸਮਲਿੰਗੀ ਭਾਈਚਾਰੇ ਦੇ ਲੋਕਾਂ ਦੇ ਰਵੱਈਏ ਦੀ ਗੱਲ ਆ, ਕਿਉਂਕਿ ਇਸਲਾਮ ਦੇ ਵਿੱਚ ਇਹ ਮਮਨੂਅ ਹੈ। ਪ੍ਰਵਾਸੀ ਮਜ਼ਦੂਰਾਂ ਦੀ ਬਹੁਤ ਮੌਤ ਹੋਈ ਹੈ ਜਿਨ੍ਹਾਂ ਨੇ ਬਣਾਇਆ। ਕਿਹਨੇ ਪੁੱਛਣਾ? ਇਹ ਦੇਸ਼ ਹੀ ਜਿਹੜਾ ਹੈ, ਇਹ ਸਾਰੇ ਦੇਸ਼ ਭਾਰਤ, ਪਾਕਿਸਤਾਨ, ਨੇਪਾਲ, ਸ਼੍ਰੀਲੰਕਾ ਦੇ ਕਾਮਿਆਂ ਨੇ ਬਣਾਏ ਨੇ। ਜਿੰਨੇ ਅਰਬ ਦੇਸ਼ ਨੇ ਜ਼ਿੰਦਗੀ ਲੱਗ ਗਈ ਉਹਨਾਂ ਦੀ। ਮਸਕਟ ਹੋ ਗਿਆ, ਦੁਬਈ ਹੋ ਗਿਆ, ਸਾਊਦੀ ਹੋ ਗਿਆ, ਅਤੇ ਕਤਰ ਹੋ ਗਿਆ, ਬਹਿਰੀਨ ਹੋ ਗਿਆ, ਅਤੇ ਇਹਨਾਂ 'ਚ ਕੁਵੈਤ ਹੋ ਗਿਆ। ਸਾਰਾ ਕੁਝ ਉਹਨਾਂ ਨੇ ਬਣਾਇਆ। ਜ਼ਿੰਦਗੀ ਦਾ ਜਿਹੜੀ 50-50 ਡਿਗਰੀ ਦੇ ਵਿੱਚ ਖੜ੍ਹ ਕੇ ਬਾਹਰ ਉਹ ਲੱਗਦਾ ਤਾਂ ਹੈ ਬੁਰਜ ਦੁਬਈ ਅਤੇ ਇਹ ਅਤੇ ਬੁਰਜ ਇਹ ਵੱਡਾ ਜੀ ਅਤੇ ਇਹ ਅਤੇ ਉਹਨੂੰ ਬਣਾਉਣ ਵਾਲੇ ਕੌਣ ਨੇ, ਇਹ ਦੇਖਣ ਵਾਲੀ ਗੱਲ ਹੈ। ਜਿਹਨੇ ਟਾਵਰ ਜਿਹੜੀਆਂ ਕਰੇਨਾਂ ਉੱਪਰ ਕਿੱਥੇ ਜਾ ਕੇ ਚੜ੍ਹਦੇ ਰਹੇ, ਕੀ ਕਰਦੇ ਰਹੇ। 6500 ਪ੍ਰਵਾਸੀ ਮਰੇ ਇਹ ਜਿਹੜੇ ਮੇਜ਼ਬਾਨ ਬਣਨ ਤੋਂ ਪਹਿਲਾਂ ਜਿਹੜਾ ਨਿਰਮਾਣ ਹੋਇਆ। ਅਤੇ ਮਨੁੱਖੀ ਅਧਿਕਾਰ ਸੰਸਥਾਵਾਂ, ਐਮਨੈਸਟੀ ਇੰਟਰਨੈਸ਼ਨਲ ਕਹਿ ਰਹੀ ਹੈ ਇੱਥੇ ਖਿਆਲ ਨਹੀਂ। ਖਿਆਲ ਤਾਂ ਉੱਥੇ ਇਹੀ ਆ, ਬੰਕ ਬੈੱਡ ਨੇ, ਪੋਰਟੇਬਲ ਕੈਬਨ ਨੇ, ਉਹਨਾਂ ਦੇ ਵਿੱਚ ਲਾਈਨਾਂ ਲੱਗੀਆਂ ਹੋਈਆਂ ਨੇ, ਇੱਕ ਕੰਧ ਦੇ ਇੱਕ ਬੰਨੇ, ਇੱਕ ਕੰਧ ਦੇ ਇੱਕ ਬੰਨੇ,
ਤੇ ਮੰਜੇ ਦੇ ਨਾਲ ਮੰਜਾ, ਮੰਜੇ ਦੇ ਨਾਲ ਇੱਕ ਉੱਪਰ ਪੈਂਦਾ, ਇੱਕ ਥੱਲੇ ਪੈਂਦਾ, ਤੇ ਮੈਸਾਂ ਬਣੀਆਂ ਨੇ। ਇਹ ਤਾਂ ਨਵੀਂ ਚੀਜ਼ ਨਹੀਂ ਹੈ। ਦੁੱਖ ਦੀ ਕਹਾਣੀ ਇਹ ਹੈ ਕਿ ਇਹਨਾਂ ਦੇ ਸਾਰੇ ਐਗਰੀਮੈਂਟ ਲੋਕਲ ਜਿਹੜੇ ਅੰਬੈਸੀਜ਼ ਨੇ ਉਹਨਾਂ ਰਾਹੀਂ ਅਪਰੂਵ ਹੁੰਦੇ ਨੇ ਕਿਸੇ ਦੇਸ਼ ਦੇ ਵੀ। ਅਤੇ ਕੋਈ ਵੀ ਜਿਹੜਾ ਕੰਟਰੈਕਟ ਆ ਉਹ ਓਨਰ ਨਹੀਂ ਹੁੰਦਾ। ਸੋ ਇਹਦੇ ਵਿੱਚ 64 ਮੈਚ ਖੇਲਣੇ ਨੇ 28 ਦਿਨਾਂ 'ਚ। 32 ਟੀਮਾਂ ਨੂੰ 8 ਦੇ ਸਮੂਹਾਂ 'ਚ ਵੰਡਿਆ, 4-4-1 'ਚ ਨੇ। 18 ਦਸੰਬਰ ਨੂੰ ਫਾਈਨਲ ਮੈਚ ਜਿਹੜਾ ਲੁਸੈਲ ਸਟੇਡੀਅਮ 'ਚ ਹੋਣਾ। ਕਾਮਿਆਂ ਦੇ ਅਧਿਕਾਰਾਂ ਦੀ ਗੱਲ ਅਤੇ ਸ਼ਰਾਬ ਦੀ ਠਹਿਰਨ ਦਾ ਬਹੁਤ ਵੱਡਾ ਮੁਸ਼ਕਲ ਆ ਰਹੀ ਹੈ। ਅਤੇ ਇਹਦੇ ਵਿੱਚੋਂ ਲੋਕ ਓਮਾਨ 'ਚ ਰਹਿ ਕੇ ਬਾਈ ਏਅਰ ਆ ਕੇ ਦੇਖਣਾ ਚਾਹੁੰਦੇ ਨੇ ਅਤੇ ਉਹ ਉੱਥੋਂ ਆਉਂਦੇ ਨੇ। ਸੋ ਅੱਜ ਦੇ ਜਿਹੜੇ ਮੈਚ ਨੇ 22 ਤਰੀਕ ਦੇ, ਉਹ ਉੱਥੇ ਹੁਣ 22 ਦਾ ਆਥਣ ਹੋ ਗਿਆ। ਡੈਨਮਾਰਕ, ਟਿਊਨੀਸ਼ੀਆ, ਅਰਜਨਟੀਨਾ, ਸਾਊਦੀ ਅਰਬ, ਮੈਂ ਤੁਹਾਨੂੰ ਦੱਸ ਕੇ ਹਟਿਆ, ਅਰੇਬੀਆ, ਮੈਕਸੀਕੋ ਅਤੇ ਪੋਲੈਂਡ, ਫਰਾਂਸ ਅਤੇ ਆਸਟ੍ਰੇਲੀਆ, ਮੋਰੋਕੋ ਅਤੇ ਕਰੋਏਸ਼ੀਆ ਕੱਲ੍ਹ ਨੂੰ, ਜਰਮਨੀ ਅਤੇ ਜਪਾਨ ਕੱਲ੍ਹ ਨੂੰ, ਸਪੇਨ ਅਤੇ ਕੋਸਟਾਰੀਕਾ ਕੱਲ੍ਹ ਨੂੰ, ਬੈਲਜੀਅਮ ਅਤੇ ਕੈਨੇਡਾ ਕੱਲ੍ਹ ਨੂੰ, ਅਤੇ ਸਵਿਟਜ਼ਰਲੈਂਡ ਅਤੇ ਕੈਮਰੂਨ ਵੀਰਵਾਰ ਨੂੰ ਨੇ। ਸੋ ਇਹ ਜਿਹੜੇ ਅਲੱਗ-ਅਲੱਗ ਉੱਥੇ ਚੱਲ ਰਿਹਾ। ਸੋ ਇਹ ਪਰ ਹੁਣ ਇਹ ਸਮਾਂ ਦੱਸੇਗਾ ਅਸਲ ਗਰਮੀ, ਕਿਉਂਕਿ ਟੈਂਪਰੇਚਰ ਬਹੁਤ ਹੋ ਜਾਂਦਾ ਗਰਮੀਆਂ 'ਚ, ਤਾਂ ਨਹੀਂ ਹੋਣ ਦਿੱਤਾ। ਕਤਰ ਨੂੰ ਜਦ ਇਹ ਅਵਾਰਡ ਹੋਇਆ ਤਾਂ ਬੜਾ ਇਸ ਦਾ ਰੌਲਾ ਪਿਆ। ਵੱਡੇ ਦੇਸ਼ ਰਹਿ ਗਏ, ਕੋਰੀਆ ਰਹਿ ਗਿਆ, ਆਸਟ੍ਰੇਲੀਆ ਰਹਿ ਗਿਆ, ਅਤੇ ਅਸੀਂ ਇਹ ਕਿੱਧਰੋਂ ਆ ਗਿਆ। ਬਹੁਤ ਅਮੀਰ, ਕੱਲ੍ਹ ਵੀ ਮੈਂ ਤੁਹਾਨੂੰ ਦੱਸਦਾ ਸੀ, ਇਹ ਬਹੁਤ ਅਮੀਰ ਜਿਹੜੀਆਂ ਸਟੇਟਸ ਨੇ, ਅਮਰੀਕਾ, ਆਸਟ੍ਰੇਲੀਆ, ਦੱਖਣੀ ਕੋਰੀਆ, ਜਪਾਨ ਵਰਗੇ ਵੀ ਇਹਦੇ ਵਿੱਚ ਕੰਟੈਂਡਰ ਸਨ, ਪਰ ਕਤਰ ਨੂੰ ਮਿਲ ਗਿਆ। ਜਿਨ੍ਹਾਂ ਨੇ ਇਹਨਾਂ ਦੇ ਲੋਕਾਂ ਦੀ ਜ਼ਿੰਦਗੀ ਨੇੜਿਓਂ ਵੇਖੀ ਹੈ, ਉਹਨਾਂ ਨੂੰ ਪਤਾ ਵੀ ਇੱਥੇ ਕੀ ਕੁਛ ਹੁੰਦਾ। ਮਸਕਟ ਦੇ ਵਿੱਚ ਸੁਲਤਾਨ ਕਬੂਜ਼ ਸੀ, ਹੁਣ ਉਸ ਦੀ ਮੌਤ ਹੋ ਗਈ। ਉਹਦੇ ਬਾਅਦ ਉਹਦੇ ਚਾਚੇ ਦਾ ਪੁੱਤ ਹੈ, ਅਤੇ ਲੋਕ ਲਾਈਨਾਂ ਦੇ ਵਿੱਚ ਉਸ ਦੇ ਪੈਲੇਸ, ਜਿਹੜਾ ਉਹਦੇ ਬਹੁਤ ਮਹਿਲ ਨੇ, ਇੱਕ ਮਹਿਲ ਦੇ ਨੇੜੇ ਸਾਡੇ ਪ੍ਰੋਜੈਕਟ ਚੱਲਦਾ ਸੀ। ਲੋਕ ਲਾਈਨਾਂ 'ਚ ਖੜ੍ਹੇ ਹੁੰਦੇ ਸਵੇਰੇ, ਬਸ ਉਹ ਅੰਦਰੋਂ ਨਿਕਲ ਕੇ ਜਿਹੜਾ ਕੁਝ ਜਿਹਨੂੰ ਚਾਹੀਦਾ, ਕਿਉਂਕਿ ਉਹਨਾਂ ਨੂੰ ਪਤਾ ਨਹੀਂ, ਉਹਨਾਂ ਨੂੰ ਤਾਂ ਵਿਆਹ ਕਰਾਉਣ ਲਈ ਰਿਆਲ ਦੇ ਦਿਓ, ਘਰ ਬਣਾਉਣ ਲਈ ਰਿਆਲ ਦੇ ਦਿਓ, ਇੰਨਾ ਕੀ ਆ। ਉਹ ਦੇਸ਼ ਦਾ ਮਾਲਕ ਹੈ, ਉਹ 'ਚੋਂ ਤੇਲ ਨਿਕਲਦਾ, ਅਤੇ ਬਸ ਉਹਦੀ ਰਾਇਲ ਫੈਮਿਲੀ ਹੈ, ਜਿਹੜੇ ਚਾਚੇ, ਤਾਏ, ਭੂਆ, ਮਾਮਿਆਂ ਦੇ ਪੁੱਤ ਨੇ, ਉਹਨੂੰ ਰਾਇਲ ਫੈਮਿਲੀ ਕਹਿੰਦੇ ਨੇ, ਅਤੇ ਉਹ ਫੈਮਿਲੀ ਫਿਰ ਬਸ ਉਹਨੂੰ ਦੇਸ਼ ਨੂੰ ਓਨ ਕਰਦੀ ਹੈ। ਸੋ ਇਸੇ ਤਰ੍ਹਾਂ ਹੀ ਇਹਨਾਂ ਦੇ ਵਿੱਚ ਸਾਊਦੀ ਅਰਬ ਦੇ ਵਿੱਚ ਜੇ ਤੁਸੀਂ ਦੇਖੋ, ਕਤਰ ਦੀ ਇਸ ਫੈਮਿਲੀ, ਰਾਇਲ ਫੈਮਿਲੀ ਨੂੰ ਦੇਖੋ, ਬਹਿਰੀਨ ਵਾਲਿਆਂ ਨੂੰ ਦੇਖੋ, ਸਾਊਦੀ ਅਰਬ ਵਾਲੇ ਬਹੁਤ ਜ਼ਿਆਦਾ ਅਮੀਰ ਨੇ। ਅਤੇ ਕਿਸਮਤ ਬਦਲ ਗਈ। 70s ਦੇ ਵਿੱਚ ਜਿਹੜੇ ਮਸਕਟ 'ਚ ਗਏ ਸੀ ਲੋਕ, ਉਹ ਸਾਨੂੰ 90s ਵਾਲਿਆਂ ਨੂੰ ਦੱਸਦੇ ਹੀ, ਕਹਿੰਦਾ ਇੱਥੇ ਖੋਤਿਆਂ 'ਤੇ ਫਿਰਦੇ ਹੁੰਦੇ ਸਾਰੇ। ਹਾਲੇ ਵੀ ਉਹ ਪਹਾੜਾਂ 'ਚ ਰਹਿੰਦੇ ਨੇ, ਉਸ ਤਰ੍ਹਾਂ ਹੀ ਰਹਿੰਦੇ ਆ। ਪਤਾ ਨਹੀਂ ਉਹਨਾਂ ਨੂੰ ਲਗਜ਼ਰੀ ਕਾਰਾਂ ਦੇ ਵਿੱਚ ਬੱਕਰੀਆਂ ਬਿਠਾਈਆਂ ਹੁੰਦੀਆਂ ਨੇ, ਅਤੇ ਇਸ ਤਰ੍ਹਾਂ ਹੀ ਹੈ। ਅਤੇ ਬਸ ਜਿਉਂ ਹੀ ਤੇਲ ਦੀ ਦੁਨੀਆ ਦੇ ਵਿੱਚ ਮੰਗ ਵਧੀ, ਬੱਲੇ ਬੱਲੇ ਹੋ ਗਈ। ਸੋ ਕਤਰ ਦੇ ਵਿੱਚ ਇਹ ਵਰਲਡ ਕੱਪ ਹੋ ਰਿਹਾ। ਆਥਣੇ ਹਾਈਲਾਈਟਸ ਹੁੰਦੀਆਂ ਨੇ, ਜਾਂ ਘਰੇ ਜਾਂਦੇ ਹੋ ਵੇਖ ਲਿਆ ਕਰੋ ਸਪੋਰਟਸ ਚੈਨਲ 'ਤੇ ਜਾ ਕੇ। ਫੀਫਾ ਵਰਲਡ ਕੱਪ ਤਾਂ ਵਧੀਆ ਵੇਖਣ ਵਾਲੀ। BC ਟਾਇਰਸ ਅਤੇ ਕ੍ਰੌਂਪਟਨਜ਼ ਆਟੋ ਕੇਅਰ। BC ਟਾਇਰਸ ਦੀਆਂ ਸਰੀ, ਡੈਲਟਾ, ਕਲੋਵਰਡੇਲ ਦੇ ਵਿੱਚ ਪਹਿਲਾਂ ਲੋਕੇਸ਼ਨਸ ਨੇ ਜਿਹੜੇ ਕਸਟਮ ਵੀਲਸ ਲਈ ਮਸ਼ਹੂਰ ਨੇ, ਟਾਇਰਸ ਲਈ ਮਸ਼ਹੂਰ ਨੇ, ਲੈਵਲਿੰਗ ਕਿੱਟ, ਲਿਫਟ ਕਿੱਟ, ਕਸਟਮ ਵੀਲਸ, ਅਤੇ ਵੱਡੇ ਬ੍ਰਾਂਡ ਮਿਚਲਨ, ਗੁੱਡਈਅਰ, ਕੰਟੀਨੈਂਟਲ ਅਤੇ ਬ੍ਰਿਜਸਟੋਨ। ਹੁਣ ਸੇਲ ਆ ਵਿੰਟਰ ਟਾਇਰਸ ਦੀ, ਆਲ ਸੀਜ਼ਨ ਟਾਇਰਸ ਦੀ, ਆਲ ਵੈਦਰ ਟਾਇਰਸ ਦੀ। ਖਿਆਲ ਰੱਖਿਓ, ਟਾਇਰ ਜ਼ਰੂਰ ਪ੍ਰੋਪਰ ਚਾਹੀਦੇ ਨੇ। ਜਿਹੜੇ ਇਸ ਸਮੇਂ ਐਕਸੀਡੈਂਟ ਹਰ ਰੋਜ਼, ਅੱਜ 3 ਐਕਸੀਡੈਂਟ ਸੀ ਬ੍ਰਿਜ ਉੱਤਰ ਦੀ ਸਾਰੇ। ਅਤੇ ਜਿਹਨੇ ਵੈਨਕੂਵਰ ਨੂੰ ਜਾਣਾ 8 ਤੋਂ ਲੈ ਕੇ 10 ਵਜੇ ਦੇ ਸਮੇਂ 'ਚ, ਅਤੇ ਮੀਂਹ ਪੈਂਦੇ 'ਚ ਸਮਾਂ ਪੌਣਾ ਘੰਟਾ ਲੈ ਕੇ ਚੱਲਿਓ ਕੋਲ। ਇਹ ਬਹੁਤ ਜ਼ਰੂਰੀ ਹੈ। ਗੱਡੀਆਂ ਤੇਜ਼ ਚਲਾਉਂਦੇ ਨੇ, ਬ੍ਰੇਕ ਲੱਗਦੇ ਨਹੀਂ, ਥੜਾਕ ਦੇ ਕੇ ਪਿੱਛੇ, ਬਸ ਫਿਰ ਐਕਸਚੇਂਜ ਕਰੋ ਜੀ, ਇਹ ਨੰਬਰ ਲਓ ਜੀ, ਅਤੇ ਜੇ ਅਤੇ ਬਹੁ ਘੰਟਾ ਲੱਗ ਰਿਹਾ ਵੈਸਟ ਮਿਨਿਸਟਰ ਹਾਈਵੇ 'ਤੇ ਆਉਣ ਲਈ ਸਰੀ 'ਚੋਂ। ਸੋ ਪਰ ਟਾਇਰ ਤੁਹਾਡੀਆਂ ਗੱਡੀਆਂ ਦੇ ਠੀਕ ਚਾਹੀਦੇ ਨੇ।
ਵਿਜ਼ਿਟ BC ਟਾਇਰ ਤੇ ਕ੍ਰਮਪਟਨ ਆਟੋ ਕੇਅਰ 31-31-276 ਸਟਰੀਟ ਐਲਡਰ ਗਰੋਵ ਦੇ ਵਿੱਚ ਇਹਨਾਂ ਦੇ ਜਿਹੜੀ ਲੋਕੇਸ਼ਨ ਹੈ ਖੁੱਲ੍ਹੀ ਆ, ਜਿਸ 'ਚ ਗਵਰਨਮੈਂਟ ਇੰਸਪੈਕਸ਼ਨ ਹੁੰਦੀ ਆ 3 ਟਨ ਦੇ ਟਰੱਕਾਂ ਦੀ, ਟੈਕਸੀਆਂ ਤੇ ਫਾਰਮ ਵਹੀਕਲ ਦੀ। BC ਟਾਇਰ ਤੇ ਕ੍ਰਮਪਟਨ ਆਟੋ ਕੇਅਰ। ਗ੍ਰੇਟ ਕੈਨੇਡੀਅਨ ਆਇਲ ਚੇਂਜ 604 590 25 80 64 80 ਕਿੰਗ ਜੋਰਜ ਬੁਲੇਵਰਡ। ਵਰਬੋ ਲਾਈਨ ਦਾ ਪ੍ਰੀਮੀਅਮ ਤੇਲ 25 ਮਿੰਟ ਲੱਗਦੇ ਆ, ਨਾਲ ਹੀ ਵਾਸ਼ ਹੈ, ਗੱਡੀਆਂ ਧੋ ਵੀ ਸਕਦੇ ਹੋ। ਗ੍ਰੇਟ ਕੈਨੇਡੀਅਨ ਆਇਲ ਚੇਂਜ। ਪਰਮਿੰਦਰ ਸਿੰਘ ਥਿੰਕ ਇੰਸ਼ੋਰੈਂਸ 604 828 7213 604 828 7213 thinkinsurance.c ਤੇ ਸਾਰੀ ਜਾਣਕਾਰੀ। ਖਬਰਾਂ ਤੋਂ ਬਾਅਦ ਕੁਝ ਗੱਲ ਮੈਂ ਵੀਜ਼ਿਆਂ ਦੇ ਬਾਰੇ ਕਰਨੀ ਚਾਹੁੰਦਾ। ਭਾਰਤ ਦੇ ਵੀਜ਼ੇ, ਉਹਦੀ ਵੇਟ 3-3 4-4 ਮਹੀਨੇ ਬਾਈ ਮੇਲ ਭੇਜੇ ਹੋਈਆਂ ਐਪਲੀਕੇਸ਼ਨਾਂ ਰੋੜ ਰਹੀਆਂ ਨੇ ਅਤੇ ਕੋਈ ਨਹੀਂ ਪੁੱਛ ਰਿਹਾ। ਪਰ ਇਹ ਗੱਲਾਂ ਨਾਲ ਨਹੀਂ ਹੋਣਾ। ਜੇ ਤੁਸੀਂ ਜਾਓਗੇ ਕੌਂਸਲ ਜਨਰਲ ਦੀ ਇੱਥੇ ਲੋਕਲ ਵੈਬਸਾਈਟ 'ਤੇ ਜਾਓਗੇ, ਉੱਥੇ ਈਮੇਲਾਂ ਨੇ, ਮਿਨਿਸਟਰ ਨੂੰ ਈਮੇਲ ਕਰੋ, ਕੌਂਸਲ ਜਨਰਲ ਨੂੰ। ਕਰਦੇ ਅਸੀਂ ਨਹੀਂ ਹੈ, ਬੋਲਣ ਨਾਲ ਤਾਂ ਕੁਛ ਨਹੀਂ ਹੋਣਾ। ਇਹ ਤਾਂ ਸਿਰਫ ਇਹਨਾਂ ਦੇਸ਼ਾਂ 'ਚ ਲਿਖਤ ਦਾ ਮੁੱਲ ਹੈ, ਹੋਰ ਕੋਈ ਮੁੱਲ ਨਹੀਂ ਹੈ। ਪਰ ਔਖੇ ਲੋਕ ਨੇ ਬਹੁਤ। ਇਹ ਵੀ ਪਤਾ ਲੱਗਿਆ ਵੀ ਅਗਲੇ ਹਫ਼ਤੇ ਸ਼ਾਇਦ ਵੀਜ਼ਾ ਸ਼ੁਰੂ ਹੋ ਜਾਵੇ, ਕਿਉਂਕਿ ਇਕੱਲੇ ਕੈਨੇਡਾ ਲਈ ਵੀਜ਼ਾ ਨਹੀਂ, ਦੁਨੀਆ ਦੇ ਸਾਰੇ ਦੇਸ਼ਾਂ ਲਈ ਵੀਜ਼ਾ ਹੈ। ਭਾਰਤ ਦੇ ਵੀਜ਼ੇ ਦੇ ਬਾਰੇ ਮੈਂ ਗੱਲ ਕਰਨੀ ਚਾਹੁੰਦਾ। CBC ਨੇ ਬਹੁਤ ਵੱਡੀ ਖਬਰ ਵੀਕਐਂਡ 'ਤੇ ਛਾਪੀ ਹੈ ਕਿ ਵੀਜ਼ਾ ਜਿਹੜਾ ਬੈਕਲੌਗ ਹੈ ਉਹ ਕੈਨੇਡੀਅਨਸ ਨੂੰ ਆਪਣੇ ਟ੍ਰਿਪ ਕੈਂਸਲ ਕਰਨ ਲਈ ਮਜਬੂਰ ਕਰ ਰਿਹਾ। ਖਬਰ ਦੇ ਵਿੱਚ ਲੋਕ ਖੜੇ ਦਿਖਾਏ ਨੇ BLS ਦੇ ਸਕਾਟ ਰੋਡ ਵਾਲੇ ਦਫ਼ਤਰ ਦੇ ਵਿੱਚ ਥੱਲੇ, ਅਤੇ ਬਹੁਤ ਦੁਖੀ ਹੋ 'ਚ ਅਮਰਿੰਦਰ ਬਾਜਵਾ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਕਿ 5.5 ਦਾ ਮੈਂ ਖੜਾ, ਭੈਣ ਦਾ ਮੇਰੀ ਦਾ ਵਿਆਹ, $8,000 ਦੀਆਂ ਟਿਕਟਾਂ ਜਿਹੜੀਆਂ ਮੈਂ ਜਿਨ੍ਹਾਂ 'ਤੇ ਲਾਇਆ, ਅਤੇ 20 ਦਿਨ ਹੋ ਗਏ ਮੇਰੀ ਐਪਲੀਕੇਸ਼ਨ ਨੂੰ, ਅਤੇ ਮੈਨੂੰ ਟਿਕਟਾਂ ਕੈਂਸਲ ਕਰਾ ਕੇ ਘਾਟਾ ਪੈ ਰਿਹਾ। 156 ਦੇਸ਼ਾਂ ਦੇ ਵਿੱਚ ਵੀਜ਼ਾ ਜਿਹੜਾ ਰਿਸਟੋਰ ਹੋ ਗਿਆ ਕੈਨੇਡਾ ਤੋਂ ਬਿਨਾਂ। BLS ਇੰਟਰਨੈਸ਼ਨਲ, ਇਹ ਖਿਆਲ ਰੱਖਿਓ, ਲਾਈਨ 'ਚ ਲੱਗੋ ਅਤੇ ਆਪਣੀ ਅਪਾਇੰਟਮੈਂਟ ਬਣਾਓ, ਪਰ ਕੋਰੀਅਰ ਰਾਹੀਂ ਨਾ ਭੇਜ ਦਿਓ। 2-2 ਮਹੀਨੇ ਦੇ ਕੋਰੀਅਰ ਪਾਇਆ ਹੋਇਆ ਅਤੇ ਉਹ ਤੁਹਾਡੀ ਫਾਈਲ ਖੁੱਲ੍ਹੀ ਹੋ ਨਹੀਂ, ਉਹ ਬੰਦ ਹੀ ਪਿਆ। ਇਹਦੇ ਵਿੱਚ ਹੁਣ BLS ਵਾਲਿਆਂ ਦਾ ਕੀ ਕਸੂਰ? ਉਹ ਸਭ ਤੋਂ ਵੱਡੀ ਗੱਲ ਹੈ ਵੀ ਅੱਜ ਤੋਂ 5 ਸਾਲ ਪਹਿਲਾਂ, 4 ਸਾਲ ਪਹਿਲਾਂ ਜਿੰਨੇ ਐਂਪਲਾਈ ਸੀ ਉਨੇ ਐਂਪਲਾਈ ਉਹਨਾਂ ਦੇ ਅੱਜ ਨੇ ਕਰਮਚਾਰੀ, ਅਤੇ ਸ਼ਹਿਰ ਦੇ ਵਿੱਚ ਦੁੱਗਣਾ ਜਿਹੜੀ ਪਾਪੂਲੇਸ਼ਨ ਹੋ ਗਈ, ਐਪਲੀਕੇਸ਼ਨ ਦੁੱਗਣੀਆਂ ਹੋ ਗਈਆਂ। ਆਟਵਾ 'ਚ ਇਕੱਲੀ ਆਟਵਾ 'ਚ 600% ਵਧੀਆਂ ਪਿਛਲੇ ਸਾਲ ਨਾਲੋਂ। ਲੋਕ 20 ਅਤੇ 21 'ਚ ਗਏ ਨਹੀਂ, ਅਤੇ ਹੁਣ ਉਹ ਜਾਣਾ ਚਾਹੁੰਦੇ ਨੇ, ਅਤੇ ਵੀਜ਼ਿਆਂ ਦਾ ਬਹੁਤ ਔਖਾ। ਵੀਜ਼ਾ ਫਾਈਨਲ ਕਰਕੇ ਫਿਰ ਟਿਕਟ ਬੁੱਕ ਕਰਾਇਓ। ਘਰਾਂ 'ਚ ਐਮਰਜੈਂਸੀ ਹੋ ਗਈ, ਮੌਤ ਹੋ ਗਈ ਕਿਸੇ ਦੀ, ਪਰਿਵਾਰ 'ਚ ਮੌਤ ਹੋ ਗਈ, ਉਹਦਾ ਕਨੈਕਸ਼ਨ ਤੁਹਾਨੂੰ ਦੱਸਣਾ ਪੈਣਾ ਵੀ ਮੇਰੇ ਹੀ ਉਹਨਾਂ ਰਿਸ਼ਤੇਦਾਰੀ ਆ, ਉਹਦੇ ਲਈ ਉਹ ਕਾਗਜ਼ ਪੱਤਰ ਮੰਗਦੇ ਆ। ਮਾਂ ਕਿਸੇ ਦੀ ਮੌਤ ਹੋ ਗਈ, ਪੁੱਤਰਾਂ ਨੂੰ ਕਹਿੰਦੇ ਵੀ ਸਾਨੂੰ ਦਿਖਾਓ ਤੁਹਾਡੀ ਮਦਰ ਸੀ ਉਹ। ਇਹੋ ਜਿਹਾ ਕੋਈ ਸਰਟੀਫਿਕੇਟ ਨਹੀਂ ਹੈ ਭਾਰਤ ਜਿਹਦੇ 'ਚ ਮਾਤਾ ਦਾ ਨਾਂ ਲਿਖਿਆ ਹੋਵੇ, ਫੋਟੋਆਂ ਹੀ ਨੇ, ਪਿਕਚਰਸ ਨੇ। ਸੋ ਇਹ ਬਹੁਤ ਵੱਡਾ ਇੱਕ ਇਸ਼ੂ ਹੈ। ਵੀਜ਼ੇ ਨੇ ਬਹੁਤ ਠੱਲ ਪਾਤੀ ਸੀ। 3 ਮਹੀਨੇ ਦਾ ਵੀਜ਼ਾ ਮਿਲਦਾ 48 ਘੰਟੇ 'ਚ, 72 ਘੰਟੇ 'ਚ ਘਰੇ ਆ ਜਾਂਦਾ ਤੁਹਾਡਾ। ਅਤੇ 9 ਇਹਨਾਂ ਦੀਆਂ BLS ਦੀਆਂ ਲੋਕੇਸ਼ਨਸ ਨੇ ਸਾਰੇ ਕੈਨੇਡਾ ਦੇ ਵਿੱਚ, ਅਤੇ ਪਰ ਹਾਲ ਬਹੁਤ ਮਾੜਾ। ਹਾਈ ਕਮਿਸ਼ਨਰ ਡੈਜ਼ੀਗਨੇਟ ਨੇ ਜਿਹੜੇ ਹੁਣ ਸੰਜੇ ਕੁਮਾਰ ਵਰਮਾ, ਜੋ ਕਹਿੰਦੇ ਮੈਂ ਕੋਸ਼ਿਸ਼ ਕਰ ਰਹੇ ਹਾਂ ਵੱਧ ਤੋਂ ਵੱਧ, ਅਸੀਂ ਵੱਧ ਤੋਂ ਵੱਧ ਕੰਮ ਕਰ ਰਹੇ ਹਾਂ। ਸੋ ਇਹੀ ਹੈ ਪ੍ਰੋਸੈਸ। ਟਾਈਮ ਬਹੁਤ ਹੈ, BLS 'ਚ ਟਾਈਮ ਬਹੁਤ ਆ। BLS ਤੋਂ ਨੇ ਜਦ ਸਿਸਟਮ 'ਚ ਪਾ ਦਿੱਤਾ, ਫਿਰ ਤੁਹਾਡਾ ਸਿਸਟਮ ਇਹ ਕੌਂਸਲ ਜਨਰਲ ਨੇ ਵੀਜ਼ਾ ਦੇਣਾ। BLS ਵਾਲੇ ਤਾਂ ਤੁਹਾਡੇ ਪੇਪਰ ਵਰਕ ਫੜਨ ਵਾਲੇ ਨੇ। ਕਮਿਊਨਿਟੀ ਦੇ ਵਿੱਚ ਅਪਾਇੰਟਮੈਂਟਸ ਦੀਆਂ ਗੱਲਾਂ ਚੱਲ ਰਹੀਆਂ ਨੇ, $200 ਲੱਗਦਾ, 300 ਲੱਗਦਾ, 400 ਲੱਗਦਾ। ਜਦ ਲੋਕਾਂ ਨੂੰ ਜ਼ਰੂਰਤ ਹੈ, ਉਹ OCI ਵਾਲੇ ਪਾਸੇ ਨੂੰ ਗੱਲ ਚੱਲ ਰਹੀ ਹੈ। ਲੋਕ OCI ਲੈ ਰਹੇ ਨੇ, ਲੈਣੀ ਵੀ ਚਾਹੀਦੀ ਹੈ। ਜਿਹੜਾ ਫਰੀਕੁਐਂਟਲੀ ਜਾਂਦਾ OCI ਲੈ ਲਓ, ਪੰਗੇ ਦੇ ਵਿੱਚੋਂ ਬਾਹਰ ਹੋਵੋ। ਐਪਲੀਕੇਸ਼ਨ ਇੱਕ ਘਟੇਗੀ, ਤੁਸੀਂ ਜਾਣਾ ਹਰ ਸਾਲ, ਤਾਂ ਤੁਹਾਨੂੰ ਇਹ ਮੌਜ ਹੋਏਗੀ ਕਿ ਤੁਸੀਂ ਜਾਂ ਮਰਜ਼ੀ ਜਾਓ। ਐਪਲੀਕੇਸ਼ਨ ਜਿਹੜੀਆਂ ਨੇ ਉਹ ਬਹੁਤ ਜ਼ਿਆਦਾ ਹੋ ਗਈਆਂ। ਕਾਰਨ ਇਹ ਹੈ ਸਭ ਤੋਂ ਵੱਡਾ, ਥੱਬਿਆਂ ਦੇ ਥੱਬੇ ਪਏ ਨੇ,
ਤੇ ਜਿਹੜਾ ਕੋਰੀਅਰ ਬਈ ਉੱਥੇ ਅਪਾਇੰਟਮੈਂਟ ਨਹੀਂ ਮਿਲਦੀ, ਕੋਰੀਅਰ ਭੇਜਦੇ। ਕੋਰੀਅਰ ਵਾਲੇ ਤਾਂ 2-2 ਮਹੀਨੇ ਦੀਆਂ ਸਤੰਬਰ ਮਿਡ ਦੀਆਂ ਐਪਲੀਕੇਸ਼ਨਾਂ ਹਾਲੇ ਤੱਕ ਪ੍ਰੋਸੈਸਿੰਗ ਆ ਜਾਂ ਪ੍ਰੋਸੈਸਿੰਗ ਤਾਂ ਉਹ ਜਿਹੜਾ ਹੈ ਉਹ ਸੈੱਟ ਕੀਤਾ ਹੋਇਆ, ਚਾਹੇ ਉਹ ਤੁਹਾਡੀ ਐਪਲੀਕੇਸ਼ਨ ਖੁੱਲ੍ਹੇ ਨਾ ਖੁੱਲ੍ਹੇ। ਇੱਕ ਤੁਹਾਡੀ ਜਿਹੜੀ ਜਦ ਤੁਸੀਂ ਐਪਲੀਕੇਸ਼ਨ ਕੋਰੀਅਰ ਰਾਹੀਂ ਭੇਜਤੀ, ਉਹ ਤਾਂ ਇੱਕ ਤੁਸੀਂ ਆਪਣਾ ਜਿਹੜਾ ਤੁਹਾਨੂੰ ਜਿਹੜਾ ਨੰਬਰ ਆ ਜਾਂਦਾ ਹੈ ਕੈਨੇਡੀਅਨ ਜਿਹੜਾ ਵੈਨਕੂਵਰ ਆਫਿਸ ਦਾ ਇੱਕ ਨੰਬਰ ਆ ਜਾਂਦਾ, ਜਦ ਉਹ ਤਾਂ ਜਦ ਤੁਸੀਂ ਜਨਰੇਟ ਕਰਦੇ ਹੋ ਇਹ ਆਪਣੀ ਐਪਲੀਕੇਸ਼ਨ ਜਦੇ ਆ ਜਾਂਦਾ। ਉਹਦਾ ਮਤਲਬ ਨਹੀਂ ਹੈ ਵੀ ਤੁਹਾਡੀ ਐਪਲੀਕੇਸ਼ਨ ਪ੍ਰੋਸੈਸ ਹੋ ਗਈ। ਐਪਲੀਕੇਸ਼ਨ ਪ੍ਰੋਸੈਸ ਜਦ ਹੋਣੀ ਆ ਵੀ ਤੁਹਾਡੇ ਪੈਕੇਜ 'ਚੋਂ ਕੱਢ ਕੇ ਜਦ BLS ਵਾਲੇ ਨੇ ਸਿਸਟਮ 'ਚ ਪਾਉਣੀ ਆ, ਫਿਰ ਤੁਹਾਡਾ ਅਸਲ ਪ੍ਰੋਸੈਸ ਸ਼ੁਰੂ ਹੁੰਦਾ। ਫਿਰ ਵੀਜ਼ੇ ਵਾਲੀ ਲਾਈਨ 'ਚ ਆਉਂਦੇ, ਨਹੀਂ ਵੀਜ਼ੇ ਵਾਲੀ ਲਾਈਨ 'ਚ ਆਉਂਦੇ। ਜਿਨ੍ਹਾਂ ਨੂੰ ਕੋਈ ਜਾਣ ਪਛਾਣ ਹੈ ਉਹਨਾਂ ਨੂੰ ਲੋਕ ਗਣਤਾ ਰਹੇ ਨੇ, ਫੋਨ ਕਰ ਰਹੇ ਨੇ, ਉਹਨਾਂ ਦੀ ਅੱਗੇ ਨਹੀਂ ਸੁਣੀ ਜਾ ਰਹੀ ਕਿਉਂਕਿ ਉੱਥੇ ਲਾਈਨ ਬਹੁਤ ਹੈ। ਹੁਣ ਕੋਈ ਪਹਿਲਾਂ 2 ਮਹੀਨੇ ਦਾ 1.5 ਦਾ ਆਇਆ, ਉਹ ਕੋਈ ਅੱਜ ਕਰਕੇ 2 ਦਿਨਾਂ 'ਚ ਚਾਹੁੰਦਾ, ਉਹ ਔਖਾ ਕੰਮ। ਪਰ ਵੀਜ਼ਾ ਜੇ ਹੋ ਜਾਵੇ ਤਾਂ ਬਹੁਤ ਸੌਖ ਹੋ ਸਕਦੀ ਹੈ। ਅਤੇ ਲੋਕ ਦੁਖੀ ਹੋਏ ਫਿਰ ਕੀ ਕਰਨਗੇ। ਪਰ ਇੱਕ ਗੱਲ ਜ਼ਰੂਰ ਜਿਹੜੀ ਕਰੋ, ਮਿਨਿਸਟਰ ਨੂੰ ਲਿਖੋ, ਮਿਨਿਸਟਰ ਆਫ ਐਕਸਟਰਨਲ ਅਫੇਅਰਸ ਨੂੰ ਲਿਖੋ, ਮਿਨਿਸਟਰੀ ਨੂੰ ਲਿਖੋ, ਵੀਜ਼ਾ ਇੱਥੇ ਕੌਂਸਲ ਜਨਰਲ ਨੂੰ ਵੈਨਕੂਵਰ ਵਾਲੇ ਨੂੰ ਲਿਖੋ, ਜਿੱਥੇ ਵੀ ਹੋ ਤੁਸੀਂ, ਹਾਈ ਕਮਿਸ਼ਨ ਨੂੰ ਲਿਖੋ। ਇਸ ਤਰ੍ਹਾਂ ਨਹੀਂ ਗੱਲ ਬਣਨੀ ਬਈ ਤੁਸੀਂ ਬਈ ਗੱਲਾਂ ਕਰ ਲਈਆਂ, ਗੱਲਾਂ ਨਾਲ ਕੁਛ ਨਹੀਂ ਬਣਨਾ। ਇਹੀ ਪ੍ਰੋਬਲਮ ਹੈ, ਇਹੀ ਹਰ ਰੋਜ਼ ਦੀ ਮੁਸ਼ਕਲ ਹੈ। ਆ ਜਿਹੜੀ ਤੁਹਾਡੇ ਵਰਕ ਪਰਮਿਟਾਂ ਦੇ ਵਿੱਚ ਨਾਲ ਠੱਗੀਆਂ ਤੁਹਾਡੇ ਨਾਲ ਵੱਜਦੀਆਂ ਹੈ, ਇਹਦਾ ਕਾਰਨ ਇੱਕੋ ਹੀ ਹੈ ਵੀ ਅਸੀਂ ਲਿਖਦੇ ਨਹੀਂ। ਅਸੀਂ ਇਮੀਗ੍ਰੇਸ਼ਨ ਨੂੰ ਨਹੀਂ ਲਿਖਦੇ, ਅਸੀਂ ਮਿਨਿਸਟਰ ਨੂੰ ਨਹੀਂ ਲਿਖਦੇ। ਚੱਕ ਕੇ ਪੈਸੇ ਲਿਆ ਕੇ ਉੱਥੋਂ ਅਤੇ ਚੱਕ ਕੇ ਫੜਾਈ ਜਾਂਦੇ ਹੋ। ਬਸ ਉਹ ਜਦ ਇੰਤਹਾ ਹੋ ਜਾਂਦੀ ਹੈ, $1,00,000 ਚਲੇ ਜਾਂਦਾ, ਸਾਲ 8 ਹੋ ਜਾਂਦੇ ਨੇ, ਫਿਰ ਤੁਸੀਂ ਆ ਕੇ ਬਾਹਰ ਗੱਲ ਕਰਦੇ ਹੋ। ਸਮਝਦੇ ਨਹੀਂ ਅਸੀਂ ਕਿਹਨੂੰ ਪੈਸੇ ਦੇ ਰਹੇ ਹਾਂ, ਕੁਛ ਤੁਹਾਨੂੰ ਪਤਾ ਨਹੀਂ। ਲੀਜ਼ 'ਤੇ ਸਾਈਨ ਕਰਕੇ ਇੱਕ ਖੱਤਾ, ਲੀਜ਼ 'ਤੇ ਐਲਡਰ ਗਰੋਵ 'ਚ, ਉਹ 'ਚ ਖੁੱਚ ਪਾਣੀ ਖੜ੍ਹਾ, ਉਹਦੇ 'ਤੇ LMIਆਂ ਕਢਾਈ ਬੈਠਾ ਬੰਦਾ, ਅਤੇ ਉਹ LMIਆਂ ਵੇਚ ਰਿਹਾ। ਅਤੇ ਇਕੱਲੇ ਮੈਨੇਜਰ ਅਤੇ ਸੁਪਰਵਾਈਜ਼ਰ ਦੀ ਕੋਈ ਜੋਬ ਆ ਫਾਰਮਰ ਦੇ ਵਿੱਚ, ਤਾਂ ਤੁਸੀਂ ਕਿਤੇ PNP 'ਚ ਹੋ ਜਾਂਦੇ ਹੋ। ਫਾਰਮ ਵਰਕਰ ਨੂੰ PNP ਨਹੀਂ ਮਿਲਦੀ, ਸੀਜ਼ਨਲ ਕੰਮ ਹੈ। ਅਤੇ ਫਾਰਮ ਵਰਕਰ ਦੇ ਤਾਂ ਤੁਸੀਂ 2 ਸਾਲ ਦੇ ਦਿੱਤੇ 30 ਲੱਖ ਦੇਈ ਜਾਂਦੇ ਹੋ, 25 ਯਾਰ ਘੱਟੋ ਘੱਟ $5 ਖਰਚਣ ਲਈ ਸਾਰੇ ਸਰੀ 'ਚ ਗੇੜਾ ਦਿੰਦੇ ਹੋ ਵੀ ਦੁੱਧ ਦੀ ਗੈਲਨ ਕਿੱਥੇ ਸਸਤੀ ਆ। 25,000 ਕੈਸ਼ ਥੱਬਾ ਫੜਾ ਦਿੰਦੇ ਹੋ ਚੱਕ ਕੇ ਤੁਸੀਂ। ਮੁੜ ਕੇ ਜਦ ਸਾਰਾ ਕੁਝ ਹੋ ਜਾਂਦਾ ਫਿਰ ਤੁਸੀਂ ਫੇਰ ਬਾਹਰ ਆਉਂਦੇ ਹੋ। ਪਰ ਇਹ ਅਸਲ ਇਹ ਖੁੱਡਾਂ ਬੰਦ ਹੋਣਗੀਆਂ, ਮਸ਼ਕੇਰਾਂ ਬੰਦ ਹੋਣਗੀਆਂ। ਕੋਈ ਸਰਕਾਰ ਆਵੇ ਵਧੀਆ ਸੈਂਟਰ ਦੀ, ਉਹ ਇਹਨੂੰ ਬੰਦ ਕਰੇ ਵੀ ਵਿਜ਼ਿਟ ਮੀਨਸ ਵਿਜ਼ਿਟ, ਸਟੂਡੈਂਟ ਮੀਨਸ ਸਟੂਡੈਂਟ, ਕੁਛ ਨਾ ਹੋਵੇ ਅੱਗੇ, ਫੇਰ ਬੰਦ ਹੋਊ। ਹਵਾਲੇ ਰਾਹੀਂ ਆਉਂਦਾ ਕੈਸ਼ ਪੈਸਾ ਜਿਹੜਾ ਮਿਲੀਅਨਸ ਆਫ ਡਾਲਰ, ਮਿਲੀਅਨਸ, ਜਿਹੜਾ ਉੱਥੇ ਚੱਕ ਕੇ ਕਰੋੜਾਂ ਰੁਪਈਆ ਇੱਥੇ ਕੈਸ਼ ਆ ਰਿਹਾ, ਅਤੇ ਉਹਦਾ ਕੋਈ ਹੈ? ਬਿਜ਼ਨਸ ਲੋਕ ਖਰੀਦ ਰਹੇ ਨੇ, ਬਿਜ਼ਨਸ ਕਮਿਊਨਿਟੀ ਪਹਿਲਾਂ ਉੱਥੇ ਛਿੱਲ ਲਾਹੀ ਪੰਜਾਬ 'ਚ, ਹੁਣ ਇੱਥੇ ਆ ਕੇ ਉਹ ਲੈ ਰਹੇ ਨੇ, ਚੱਕ ਰਹੇ ਨੇ। ਅਤੇ ਚੱਕ 10 ਕਰੋੜ ਉੱਥੋਂ, ਇੱਥੇ ਦੇ 2 ਮਿਲੀਅਨ, 1.5 ਮਿਲੀਅਨ, ਚੱਕ ਇੱਧਰੋਂ ਚੱਕ ਉੱਧਰੋਂ। ਇਹ ਬਹੁਤ ਵੱਡਾ ਇੱਕ ਇਸ਼ੂ ਹੈ। ਟਰੱਕ 15-15, 18-18 ਟਰੱਕ ਪੁਲਿਸ ਦੇ ਅਫਸਰ ਪਾ ਰਹੇ ਨੇ, ਖੜ੍ਹੇ ਟਰੱਕਾਂ ਦੇ ਖਰਚੇ ਦਿਖਾ ਰਹੇ ਨੇ। ਟਰੱਕ ਚੱਲ ਨਹੀਂ ਰਹੇ, ਪਰ ਉਹਨਾਂ ਦੀ ਕਾਲੀ ਜਿਹੜੀ ਕਮਾਈ ਆ ਚਿੱਟੀ ਹੋ ਰਹੀ ਹੈ। ਇਹ ਹਾਲਤ ਜਦ ਤੁਹਾਡੇ ਦੇਸ਼ ਦਾ ਹੋ ਜੂ, ਇਹਦੇ 'ਚੋਂ ਕੀ ਭਾਲਦੇ ਹਾਂ ਅਸੀਂ, ਕਿੱਧਰ ਨੂੰ ਜਾਵਾਂਗੇ? ਇਹ ਕਲੈਕਟਿਵਲੀ ਤੁਹਾਨੂੰ ਠੀਕ ਰੱਖਣਾ ਪੈਣਾ ਇਹਨੂੰ। ਜੇ ਤੁਸੀਂ ਕਹੋ ਵੀ ਇਕੱਲੇ ਮਿਨਿਸਟਰ ਕੁਛ ਕਰ ਲੈਣਗੇ, ਕੀ ਕਰ ਲੈਣਗੇ? ਮਿਨਿਸਟਰ ਤਾਂ ਕਰ ਰਿਹਾ, ਡੇਵਿਡ ਨੂੰ ਹਾਲੇ 4 ਦਿਨ ਹੋਏ ਨੇ, ਲੱਗ ਗਏ ਆ ਐਕਸ਼ਨ 'ਤੇ ਐਕਸ਼ਨ ਹੋ ਰਿਹਾ। ਰੈਂਟਲ ਮਾਰਕੀਟ ਖੋਲ੍ਹ ਦਿੱਤੀ ਸਾਰੇ ਯੂਨਿਟਾਂ ਦੀ, ਜਦ ਇਨਵੈਂਟਰੀ ਵੱਧ ਹੋਏਗੀ ਤਾਂ ਰੈਂਟ ਘੱਟ ਹੋ ਜਾਣਗੇ। ਇਹ ਲੋਕ ਨੇ ਜਿਨ੍ਹਾਂ ਨੇ ਤੁਹਾਡਾ ਸੂਬਾ ਬਣਾਉਣਾ। ਇਹ ਲੋਕ ਨੇ ਜਿਹੜੇ 2-2 ਬੈਡਰੂਮ ਦੀ ਅਪਾਰਟਮੈਂਟ 'ਚ ਰਹਿੰਦੇ ਨੇ, ਅਤੇ ਅਸੀਂ ਉਸ ਦੇਸ਼ 'ਚੋਂ ਆ ਕੇ 20-20 ਸਾਲਾਂ 'ਤੇ 10-10 ਹਜ਼ਾਰ ਸਕੁਅਰ ਫੁੱਟ ਦੇ ਮੈਂਸ਼ਨਾਂ 'ਚ ਰਹਿੰਦੇ ਆ। ਇਹ ਲੋਕ ਨੇ ਡੇਵਿਡ ਵਰਗੇ ਜਿਹੜੇ ਸੂਬੇ ਲਈ ਕੰਮ ਕਰਦੇ ਆ। ਧਨਾਡਾ ਨੇ ਕਦੇ ਕੋਈ ਚੱਕ ਕੇ ਵੇਚਤੀ, ਕਦੇ ਰੇਲ ਵੇਚਤੀ, ਜ਼ਮੀਨਾਂ ਵੇਚਤੀਆਂ, ਅਤੇ ਚੱਕ ਇੱਧਰੋਂ ਚੱਕ ਉੱਧਰੋਂ। ਕਰਿਓ ਪਤਾ ਕਿਸੇ ਨੂੰ ਜਿਹੜੇ ਸਾਬਕਾ ਹੋਰ ਪ੍ਰੀਮੀਅਰ ਨੇ ਉਹਨਾਂ ਦੇ ਕੋਲ ਕੀ ਆ,
ਕਿਹੜਿਆਂ ਘਰਾਂ 'ਚ ਰਹਿੰਦੇ ਨੇ ਲੱਭਿਓ, ਅਤੇ ਫਿਰ ਡੇਵਿਡ ਈਬੀ ਨੂੰ ਦੇਖਿਓ ਵੀ ਕਿਹੜੀ ਜਿਹੀ ਗੱਡੀ ਚਲਾਉਂਦਾ ਅਤੇ ਕਿੱਥੇ ਰਹਿੰਦਾ। ਪ੍ਰੀਮੀਅਰ ਜੌਨ ਹੌਰਗਨ ਹਲੇ ਵੀ ਟੋਇਟਾ ਕਰੋਲਾ ਗੱਡੀ ਚਲਾ ਕੇ ਲੈਜਿਸਲੇਸ਼ਨ ਬਿਲਡਿੰਗ 'ਚ ਜਾਂਦਾ ਸੀ। ਸੋ ਇਹਨੂੰ ਸਮਝਣ ਦੀ ਲੋੜ ਹੈ, ਇਹ ਦੇਸ਼ ਨੂੰ ਕੌਣ ਸਾਂਭਦਾ। ਏਡਰੀਅਨ ਡਿਕਸ ਦੇ ਕੋਲ ਤੁਹਾਡੇ ਪੰਜਾਬ ਸਰਕਾਰ ਦੇ ਸਾਰੇ ਬਜਟ ਤੋਂ 3 ਗੁਣਾ ਵੱਧ ਬਜਟ ਹੈ। ਦੇਖਿਓ ਉਹ ਬੰਦਾ ਕਿੱਥੇ ਰਹਿੰਦਾ ਤੇ ਕਿਵੇਂ ਰਹਿੰਦਾ। ਰੈਂਟ ਤੇ ਇਹ ਵੱਡੇ ਜਿਹੜੇ ਮਿਨਿਸਟਰ ਨੇ ਹਲੇ ਵੀ ਕਿਰਾਏ ਤੇ ਰਹਿੰਦੇ ਨੇ। ਇਹ ਨੇ ਬੰਦੇ ਜਿਹੜੇ ਇਸ ਦੇਸ਼ ਨੂੰ ਬਣਾਉਣ ਵਾਲੇ ਆ। ਉਹ ਨਹੀਂ ਹੈ ਵੀ ਰਜਵਾੜਿਆਂ ਨੇ ਇਸ ਦੇਸ਼ ਨੂੰ ਬਣਾਉਣਾ। ਡੇਵਿਡ ਈਬੀ ਵਰਗੇ ਕਰਕੇ ਲਾਓ, ਨਾਲੇ ਤਾਂ ਰੋਟੀ ਜੋਗਾ ਆਪਣਾ ਕੰਮ ਕਰਦੇ ਸੀ, ਨਾਲ ਫਰੀ ਲੋਕਾਂ ਦੇ ਕੇਸ ਲੜਦੇ ਸੀ। ਘਰ ਵਾਲੀ ਨਰਸ, ਵਿਆਹ ਕਰਾਇਆ, ਉਹਨੂੰ ਡਾਕਟਰ ਬਣਾਇਆ, 5-4 ਸਾਲ ਪਤਾ ਨਹੀਂ ਉਹ ਕਿਵੇਂ ਕੰਮ ਚਲਾਇਆ, ਕਿਵੇਂ ਬਾਲ ਬੱਚੇ ਪਾਲੇ, ਅਤੇ ਹਲੇ ਵੀ ਉਹ ਵੱਧ ਤੋਂ ਵੱਧ ਪ੍ਰੈਫਰ ਕਰਦੀ ਆ ਵੀ ਮੈਂ ਲੋਕਾਂ ਦਾ ਵੱਧ ਤੋਂ ਵੱਧ ਫਰੀ ਇਲਾਜ ਕਰ ਸਕਾਂ ਜਿਨ੍ਹਾਂ ਦੇ ਕੋਲ ਕੋਈ ਕਵਰੇਜ ਨਹੀਂ। ਇਸ ਤਰ੍ਹਾਂ ਜ਼ਿੰਦਗੀ ਇਹਨਾਂ ਲੋਕਾਂ ਵੱਲ ਵੇਖ ਕੇ ਫਿਰ ਪਤਾ ਲੱਗਦਾ ਵੀ ਇਹ ਦੇਸ਼ ਕਿੱਥੇ ਜਾ ਕੇ, ਇਹਨੂੰ ਬਣਾਉਣ ਵਾਲੇ ਕੌਣ ਨੇ। ਰਜਵਾੜਿਆਂ ਦੇ ਘਰ ਜੰਮ ਕੇ ਪ੍ਰਾਈਮ ਮਿਨਿਸਟਰਾਂ ਦੇ ਘਰੇ ਜੰਮ ਕੇ ਪੀਅਰ ਐਲੀਅਟ ਟਰੂਡੋ ਦੇ ਘਰੇ ਪੈਦਾ ਹੋ ਕੇ ਪ੍ਰਾਈਮ ਮਿਨਿਸਟਰ ਬਣਨਾ ਬਹੁਤ ਸੌਖਾ ਹੈ। ਪਰ ਇੱਕ ਅਣਵਿਆਹੀ ਮਾਂ ਦੀ ਕੁੱਖੋਂ ਜੰਮ ਕੇ 16-17 ਸਾਲ ਦੀ ਉਮਰ ਦੇ ਵਿੱਚ ਅਡੋਪਸ਼ਨ ਕਰਾ ਕੇ ਕਿਸੇ ਪਰਿਵਾਰ ਦੇ ਵਿੱਚ, ਅਤੇ ਅਖਬਾਰ ਸੁੱਟ ਕੇ ਹੱਥੀਂ, ਅਤੇ ਉਹਦੇ ਬਾਅਦ ਜਾ ਕੇ ਲੀਡਰ ਆਫ ਆਪੋਜੀਸ਼ਨ ਬਣਨਾ ਪੀਅਰ ਪੋਲੀਐਵ ਵਾਂਗੂ, ਇੱਥੋਂ ਪਤਾ ਲੱਗਦਾ ਵੀ ਕਿੱਥੋਂ ਕਹਾਣੀ ਬਣਦੀ ਹੈ। ਫਿਰ ਜਦ ਤੁਸੀਂ ਲੜੋਗੇ ਤੁਹਾਨੂੰ ਇੱਕ ਲੇਮੈਨ ਦਾ ਦੁੱਖ ਪਤਾ ਹੋਊ ਵੀ ਉਹਨੂੰ ਮੁਸ਼ਕਿਲਾਂ ਕੀ ਨੇ, ਕਿੱਥੋਂ ਗੱਲ ਕਿੱਥੇ ਤੁਰੀ ਹੈ ਜਾ ਕੇ। ਸੋ ਇਹ ਜਿਹੜੀ ਰਜਵਾੜਿਆਂ ਦੇ, ਅਮੀਰਾਂ ਦੇ ਘਰੇ, ਰਿਚ ਦੇ ਪੈਦਾ ਹੋ ਕੇ ਘਰੇ, ਫਿਰ ਤਾਂ ਉਹਨੂੰ ਕੋਈ ਔਖਾ ਨਹੀਂ ਹੈ, ਉਹਨੂੰ ਤਾਂ ਚੀਜ਼ਾਂ ਮਿਲੀਆਂ ਹੋਈਆਂ ਨੇ। ਮੈਂ ਹੈਰਾਨ ਹੋ ਗਿਆ ਪਿਛਲੇ ਦਿਨੀਂ ਜਦ ਗੱਲਾਂ ਉੱਥੇ ਉਹ ਸਹੁੰ ਚੁੱਕ ਸਮਾਗਮ 'ਤੇ ਡੇਵਿਡ ਈਬੀ ਦੇ ਬਾਰੇ ਚੱਲੀਆਂ, ਬਈ ਕਿੰਨਾ ਯਾਰ ਉਹ ਮਾਣ ਕਰਦਾ ਹੈ, ਕਿਵੇਂ ਉਹਨੇ ਜੌਨ ਹੌਰਗਨ ਨੂੰ ਕਿਹਾ ਵੀ ਤੇਰਿਆਂ ਮੋਢਿਆਂ 'ਤੇ ਮੈਂ ਲੰਬਾ ਹੋਇਆ, ਅਤੇ ਉੱਥੇ ਜਿੱਦਣ ਇੱਕ ਵਾਰ ਜਾ ਬਣ ਜਾਓ ਕੋਈ ਨਹੀਂ ਖੜ੍ਹਦਾ। ਇਹ ਲੋਕ ਨੇ ਜਿਹੜੇ ਤੁਹਾਡੇ ਦੇਸ਼ ਨੂੰ ਬਣਾਉਣਗੇ। ਅਮਰੀਕਾ ਦੇ ਵਿੱਚ ਕਲਿੰਟਨ ਵਰਗੇ ਸਟਰੀਟ ਪੋਲ ਦੇ, ਸਟਰੀਟ ਲਾਈਟ ਦੇ ਥੱਲੇ ਪੜ੍ਹਦੇ ਰਹੇ। ਦੇਖੋ ਕਿੱਥੇ ਗੱਲ ਖੜੀ ਹੈ ਜਾ ਕੇ, ਦੁਨੀਆ ਨੂੰ ਲੀਡਰਸ਼ਿਪ ਦਿੱਤੀ। ਸੋ ਇਹ ਮੈਂ ਨਹੀਂ ਤਾਂ ਅਸੀਂ ਉਜਾੜਨ ਦੀ ਕੋਈ ਕਮੀ ਨਹੀਂ ਛੱਡੀ। ਇਹ ਤਾਂ ਦੇਸ਼ ਨੂੰ ਚਲਾਉਣ ਵਾਲੇ ਬਹੁਤ ਚੰਗੇ ਲੋਕ ਨੇ। ਹੁਣ ਅੱਜ ਉਸ ਨੂੰ ਕ੍ਰਿਟਿਕ ਵੇਖ ਕੇ ਪੀਅਰ ਪੋਲੀਐਵ ਨੂੰ ਕਿ ਉਹ ਪਰ 2008 ਤੋਂ MP ਬਣਿਆ, 18 ਸਾਲ ਹੋ ਗਏ ਉਹਨੂੰ, 2004 ਤੋਂ ਬਣਿਆ। ਅਤੇ ਪਰ ਕਿਤੇ ਵੀ ਚੈਰਿਟੀ ਦੀ ਜਿਹੜੀ ਹੈ, ਕਦੇ ਪੇਪਰ ਕੱਢ ਕੇ ਦੇਖਿਓ ਵੀ ਚੈਰਿਟੀ ਨੂੰ ਉਹਨੇ ਕਿਵੇਂ ਜਿਹੜਾ ਕੱਢਿਆ ਅੰਦਰੋਂ, ਕਿਵੇਂ ਵੀ ਚੈਰਿਟੀ ਦੇ ਪਚਖਰੇ ਉਡਾਏ, ਕਿਵੇਂ ਆਪਣੇ ਦੋਸਤਾਂ ਨੂੰ ਵੀ ਚੈਰਿਟੀ ਦੇ ਔਰਗੇਨਾਈਜੇਸ਼ਨ ਨੂੰ ਸਰਬ ਵੰਡਣ ਲਈ ਮਿਲੀਅਨਸ ਆਫ ਡਾਲਰ ਜਿਹੜੀ ਹੈ ਸਰਕਾਰ ਇਹ ਦੇ ਰਹੀ ਸੀ। ਕੀ ਬਣੂਗਾ ਦੇਸ਼ ਦਾ ਜਿਹਦੇ ਵਿੱਚ ਤੁਸੀਂ ਸੁੱਖਾ ਭੰਗ ਉਹਨੂੰ ਤੁਸੀਂ ਲੀਗਲ ਕਰ ਰਹੇ ਹੋ। ਜਿਹੜੀਆਂ ਡਿਸਪੈਂਸਰਸ 'ਤੇ ਤੁਸੀਂ ਸੁੱਖਾ ਮੈਰਾਵਾਨਾ ਕੱਢ ਸਕਦੇ ਹੋ। ਕੀ ਭਾਲਦੇ ਹੋ ਉਸ ਦੇਸ਼ ਦੇ ਵਿੱਚ ਜਿਨ੍ਹਾਂ ਨੂੰ ਤੁਸੀਂ ਸੁੱਖਾ ਪਲਾ ਕੇ ਖਿਲਾ ਕੇ ਸੁਲਾ ਦੋਗੇ, ਉਹ ਕੀ ਕਰੂਗਾ। ਹਾਰਡ ਡਰੱਗਸ ਦੀ ਗੱਲ 2.5 ਗ੍ਰਾਮ ਤੁਹਾਨੂੰ ਦੇ ਦਿਆ ਕਰਾਂਗੇ, ਲੀਗਲ ਹੋ ਜੂ। ਸੇਫ ਸਪਲਾਈ ਕੋਈ ਨਹੀਂ ਹੈ। ਦੇयर इज़ नो ਸੇਫ ਸਪਲਾਈ ਆਫ ਹਾਰਡ ਡਰੱਗਸ, ਕੁਛ ਨਹੀਂ ਹੈ। ਸੇਫ ਸਪਲਾਈ ਕਾਹਦੀ ਹੈ। ਦੁਨੀਆ ਦੇ ਸਭ ਤੋਂ ਮਹਿੰਗੇ ਦੇ ਸ਼ਹਿਰ ਵੈਨਕੂਵਰ ਵਰਗੇ ਸ਼ਹਿਰਾਂ ਦੇ ਵਿੱਚ ਈਸਟ ਵਾਲੇ ਪਾਸੇ ਜਾ ਕੇ ਤੁਸੀਂ ਇੱਕ ਬਲਾਕ ਫੇਅਰਮਾਊਂਟ ਕੈਨੇਡਾ ਪਲੇਸ ਤੋਂ ਇੱਕ ਬਲਾਕ ਜਾ ਕੇ ਵੇਖਿਓ ਬਣਦਾ ਕੀ ਆ, ਲੋਕ ਜ਼ਿੰਦਗੀ ਕਿਵੇਂ ਜਾ ਰਹੇ। ਤੋ ਇਹ ਦੇਸ਼ ਨੂੰ ਬਣਾਉਣ ਵਾਲੇ, ਬਚਾਉਣ ਵਾਲੇ ਇਹ ਰਾਜਨੀਤਿਕ ਲੋਕ ਨੇ
ਜਿਹੜੇ ਆਮ ਢਾਰਿਆਂ 'ਚੋਂ ਆਮ ਕੁੱਲੀਆਂ 'ਚੋਂ ਪੈਦਾ ਹੋਏ, ਇਹ ਬਚਾਉਣਗੇ ਵੀ ਇਸ ਦੇਸ਼ ਨੂੰ। ਅਗਲੇ ਹਿੱਸੇ ਦੇ ਵਿੱਚ ਮੈਂ ਗੱਲ ਕਰਨੀ ਚਾਹੁੰਦਾ ਕਿ ਸਮਾਜ 'ਚ ਵਿਚਰਦਿਆਂ ਜੱਜਿੰਗ ਕਿਵੇਂ ਹੁੰਦੀ ਹੈ। ਹੁਣੇ ਆਇਆ ਵਾਪਸ। ਸਮਾਜ 'ਚ ਵਿਚਰਦਿਆਂ ਸਾਨੂੰ ਸਾਰਿਆਂ ਨੂੰ ਨਹੀਂ, ਇੱਕ ਆਦਤ ਪੈਂਦੀ ਹੈ ਅਸੀਂ ਕਿਸੇ ਪ੍ਰਤੀ ਨਿਰਣਾ ਲੈਂਦੇ ਹਾਂ ਬਿਨਾਂ ਕਿਸੇ ਨੂੰ ਜਾਣੇ, ਬਿਨਾਂ ਕਿਸੇ ਨੂੰ ਪਤਾ ਕੀਤੇ ਤੇ ਬਿਨਾਂ ਕਿਸੇ ਦੇ ਮਤਲਬ 'ਚ। ਬਿਲਕੁਲ ਕੋਈ ਮਤਲਬ ਨਹੀਂ। ਇਸ ਦੁਨੀਆ ਦੇ ਵਿੱਚ ਵਿਚਰਦੇ ਹਾਂ ਆਪਣੀ ਇਹਦੇ ਵਿੱਚੋਂ ਹੀ, ਇਹ ਜੱਜਿੰਗ ਦੇ ਵਿੱਚੋਂ, ਨਿਰਣੇ ਦੇ ਵਿੱਚੋਂ ਹੀ ਸਟੀਅਰਿੰਗ, ਜਿਹੜਾ ਸਟੀਅਰਿੰਗ ਦਾ ਸ਼ਬਦ ਨਿਕਲਿਆ ਹੋਇਆ, ਇਸ ਕਮਿਊਨਿਟੀ ਦੇ ਵਿੱਚ ਲੋਕ ਇੱਕ ਦੂਜੇ ਵੱਲ ਵੇਖਦੇ ਨਹੀਂ ਹੈ। ਤੁਸੀਂ ਵੇਖਿਓ ਕਿਸੇ ਰੈਸਟੋਰੈਂਟ ਜਾਓਗੇ, 25 ਟੇਬਲ ਨੇ, ਉਹਦੇ 'ਚ ਤੁਸੀਂ ਵੀ ਬੈਠੇ ਹੋ। ਅਸੀਂ ਜਿਸ ਖਿੱਤੇ 'ਚੋਂ ਆਇਆ, ਅਸੀਂ ਆਲੇ ਦੁਆਲੇ ਵੇਖਣ ਦੀ ਸਾਡੀ ਆਦਤ ਹੈ। ਪਰ 24 'ਤੇ ਜੇ ਕੋਈ ਬੈਠਾ, ਇਹ ਮੇਨ ਸਟਰੀਮ ਦੇ ਲੋਕ ਇੱਥੇ ਦੇ ਬੈਠੇ ਆ, ਉਹ ਨਾਲ ਦੇ ਮੇਜ਼ ਨੂੰ ਦੇਖਦੇ ਨਹੀਂ, ਅੱਖ ਘੁਮਾ ਕੇ ਵੀ ਨਹੀਂ ਵੇਖਦੇ ਉਹਦੇ 'ਤੇ ਕੌਣ ਬੈਠ ਗਿਆ, ਕੀ ਆਰਡਰ ਕਰ ਲਿਆ, ਉਹ ਕੀ ਗੱਲ ਤਾਂ ਵੈਸੇ ਉਹਨਾਂ ਦੀ ਇੰਨੀ ਹੌਲੀ ਹੁੰਦੀ ਆ, ਪਤਾ ਹੀ ਨਹੀਂ ਲੱਗਦਾ। ਅਤੇ ਸਾਨੂੰ ਉੱਚੀ ਬੋਲਣ ਦੀ ਆਦਤ ਹੈ। ਉਹ ਕਿਤੇ ਵੀ ਹੋਈਏ, ਅਸੀਂ ਕਿਸੇ ਇਕੱਠ 'ਚ ਹੋਈਏ, ਕਿਸੇ ਹੈਲਥ ਕਲੱਬ 'ਚ ਹੋਈਏ, ਕਿਤੇ ਵੀ ਹੋਏ, ਉਹ 'ਚ ਅਸੀਂ ਮਾਣ ਸਮਝਦੇ ਹਾਂ ਵੀ ਅਸੀਂ ਉੱਚੀ ਬੋਲਣਾ। ਤੁਸੀਂ ਸਾਰੇ ਜਾਣਦੇ ਹੋ, ਕੋਈ ਸਟੀਮ ਰੂਮ 'ਚ ਬਹਿੰਦਾ, ਕੋਈ ਕਿਤੇ ਬਹਿੰਦਾ, ਕੋਈ ਜਿੰਮ 'ਚ ਬਹਿੰਦਾ, ਉਹ ਤੁਹਾਡੇ ਗਰਮ ਪਾਣੀ 'ਚ ਬਹਿਣ ਦੇ, ਸਟੀਮ ਰੂਮ 'ਚ ਬਹਿਣ ਦਾ ਸਮਾਂ ਇਹ ਆ ਵੀ ਤੁਸੀਂ ਸੂਦਿੰਗ ਕਰ ਰਹੇ ਹੋ, ਆਪਣੇ ਆਪ ਨੂੰ ਆਰਾਮ ਦੇ ਰਹੇ ਹੋ। ਅਤੇ ਉੱਥੇ ਸਾਡੀ ਗੱਲ ਚੱਲਦੀ ਹੁੰਦੀ ਹੈ ਵੀ ਬਾਦਲ ਨੇ ਕੀ ਕਰਨਾ, ਵੀ ਹੁਣ ਟੌੜਾ ਕੀ ਕਰੂ, ਅਮਰਿੰਦਰ ਕੀ ਕਰੂ। ਇਹ ਲੋਕ ਜੱਜਿੰਗ ਨਹੀਂ ਕਰਦੇ। ਤੁਸੀਂ ਦੇਖਿਓ, ਮਹਿਸੂਸ ਕਰਿਓ, ਗੁਆਂਢੀ ਨੂੰ ਕਦੇ ਨਿਰਣਾ ਨਹੀਂ ਉਹ ਲੈਂਦਾ, ਇਹ ਕੀ ਹੈ, ਇਹ ਕੀ ਹੈ। ਅਸੀਂ ਲੋਕਾਂ ਦੇ ਘਰਾਂ ਦੇ ਵਿੱਚ, ਲੋਕਾਂ ਦੀ ਜ਼ਿੰਦਗੀ ਦੇ ਵਿੱਚ, ਜਾਂ ਮੈਨੂੰ ਸਾਰਾ ਪਤਾ ਹੋਣਾ ਚਾਹੀਦਾ, ਉਹ ਨਿਰਣਾ ਜਿਹੜਾ ਉਹ ਬਹੁਤ ਘਾਤਕ ਹੈ ਸਾਡੇ ਲਈ। ਸਮਾਜ 'ਚ ਵਿਚਰੋ, ਤੁਸੀਂ ਸਮਾਜ ਦੀਆਂ ਕੁਰੀਤੀਆਂ ਨੂੰ ਨਿਗਾਹ 'ਚ ਰੱਖੋ ਅਤੇ ਸਮਾਜ ਦੀਆਂ ਕੁਰੀਤੀਆਂ 'ਤੇ ਡਿਸਕਸ਼ਨ ਹੋਵੇ, ਟਾਊਨ ਹਾਲ ਮੀਟਿੰਗਸ ਹੋਵੇ, ਕਿਤੇ ਵੀ ਫੋਨ 'ਤੇ ਗੱਲ ਹੋਵੇ। ਪਰ ਸਮਾਜ ਦੇ ਵਿੱਚ ਰਹਿੰਦੇ ਆ, ਤੁਹਾਡੀ ਸਟਰੀਟ 'ਤੇ ਕੌਣ ਰਹਿੰਦਾ, ਕਿੱਥੇ ਦਾ, ਕਿਹੜਾ ਪਿੰਡ ਆ, ਕਿਹੋ ਜਿਹਾ ਘਰ ਆ, ਟੱਬਰ 'ਚ ਕੀ ਹੋ ਗਿਆ, ਜਵਾਕ ਨੇ, ਧੀ ਨੇ, ਮੁੰਡੇ ਨੇ ਗੋਰੇ ਗੋਰੀਆਂ ਨਾਲ ਵਿਆਹ ਕਰਾਇਆ ਕਿ ਨਹੀਂ ਕਰਾਇਆ, ਕਿਹੜਾ ਕਿੰਨੇ ਸਾਲਾਂ ਦਾ ਹੋ ਗਿਆ, ਇਹ ਸਾਡਾ ਮਤਲਬ ਨਹੀਂ ਹੈ। ਇਹ ਬਹੁਤ ਵੱਡੀ ਕ੍ਰਿਤੀ ਹੈ, ਇਹ ਜਿਹੜੀ ਅਸੀਂ ਪਿੰਡਾਂ 'ਚ ਵੇਖਦੇ ਸੀ। ਕਿਸੇ ਦੇ ਦਰਾਂ ਮੂਹਰੇ ਕਾਰ ਖੜ੍ਹ ਜਾਣੀ 25 ਸਾਲ ਪਹਿਲਾਂ, ਸਾਰੀ ਬੀਹੀ ਬਾਹਰ ਖੜੀ ਦੀ, ਢਾਕਾਂ 'ਤੇ ਹੱਥ ਰੱਖ ਕੇ, ਇਹ ਕਾਰ ਕਿਉਂ ਆ ਗਈ ਇਹਨਾਂ ਦੇ। ਚਲੋ ਇਹ ਗੱਲ ਹੋ ਸਕਦੀ ਹੈ ਕਿ ਉੱਥੇ ਕਾਰਾਂ ਹੈ ਨਹੀਂ ਸੀ, ਪਰ ਹਲੇ ਵੀ ਹੈ, ਕੌਣ ਕੀ ਕਰ ਰਿਹਾ ਇੱਥੇ ਵੀ। ਕਿਉਂਕਿ ਹੁਣ ਮੈਂ ਇਹ ਕਹਿਣਾ ਵੀ 2 ਲੱਖ ਦੇ ਵਿੱਚ 60-70 ਪਿੰਡਾਂ ਦੇ ਅਸੀਂ ਆ ਗਏ। 2 ਲੱਖ ਤਾਂ ਘੱਟੋ ਘੱਟ ਆ, ਮੈਨੂੰ ਲੱਗਦਾ 3 ਲੱਖ ਹੀ ਹੋ ਗਏ। 70-80 ਪਿੰਡਾਂ ਦੇ ਅਸੀਂ ਇੱਥੇ ਬੈਠੇ ਹਾਂ, ਬਹੁਤ ਵੱਡੀ ਗਿਣਤੀ ਹੈ। ਅਤੇ ਉੱਥੇ ਵਾਲਾ ਪ੍ਰੋਫੈਸ਼ਨ ਕਿਹੜਾ ਅਸੀਂ ਛੱਡ ਕੇ ਆ ਗਏ। ਜੇ ਕੋਈ ਮੁਖਬਰੀ ਕਰਦਾ, ਜਿਹੜਾ ਕੋਈ ਹੋਰ ਪੁੱਠੇ ਕੰਮ 'ਚ ਕਰਦਾ ਆਇਆ, ਪੁੱਠਾ ਕਰਦਾ, ਬਹਿਬਤਾਂ, ਚੁਗਲੀਆਂ ਦੀ ਆਦਤ ਜਿਹੜੀ ਉਹ ਚੁਗਲੀਆਂ ਕਰੂਗਾ। ਇੱਕ ਦੂਜੇ ਵੱਲ ਵੇਖਣਾ ਜਿਹੜਾ, ਮੈਂ ਇਹਨੂੰ ਫੇਰ ਬਹੁਤ ਫਾਈਨ ਲਾਈਨ ਹੈ, ਜਿਹੜੀਆਂ ਕ੍ਰਿਤੀਆਂ ਨੇ ਉਹਨਾਂ ਦਾ ਝੱਗਾ ਚੱਕਣਾ ਹੀ ਚੱਕਣਾ। ਜਿਹੜਾ ਕੁਛ ਗਲਤ ਸਮਾਜ 'ਚ ਹੋਇਆ, ਉਹ ਜੱਜਿੰਗ 'ਚ ਨਹੀਂ ਹੈ, ਉਹ ਨਿਰਣਾ ਨਹੀਂ ਹੈ, ਉਹ ਗਲਤ ਚੀਜ਼ ਹੋ ਰਹੀ ਆ, ਉਹਨੂੰ ਅਸੀਂ ਉਹਦੇ ਤੋਂ ਪਰਦਾ ਚੱਕਣਾ ਵੀ ਆਹ ਫਲਾਣਾ ਬੰਦਾ, ਫਲਾਣੀ ਔਰਗਨਾਈਜੇਸ਼ਨ, ਫਲਾਣਾ ਆਹ ਗਲਤ ਕਰ ਰਿਹਾ। ਪਰ ਜਿਹੜਾ ਆਮ ਜ਼ਿੰਦਗੀ ਦੀ ਜੱਜਿੰਗ ਹੈ, ਜਾਣਨ ਦੇ ਬਾਰੇ, ਅੱਛਾ ਤੂੰ ਉੱਥੇ ਗਿਆ ਸੀ, ਇੱਥੇ ਗਿਆ ਸੀ, ਉੱਥੇ ਦੇਖਿਆ ਸੀ, ਇੱਥੇ ਦੇਖਿਆ ਸੀ, ਉਹ ਆਹ ਕਰਦਾ, ਉਹ ਆਹ ਕਰਦਾ, ਉਹ ਇਹ ਕਰਦਾ, ਉਹ ਇਹ ਕਰਦਾ, ਇਹਦੇ 'ਤੇ ਬੜਾ ਕੁਛ ਸਾਡਾ ਲੱਗਦਾ। ਅਤੇ ਮੈਂ ਠੀਕ ਹਾਂ, ਮੇਰੇ ਵੱਲ ਕੋਈ ਨਹੀਂ ਉਂਗਲ, ਮੈਂ ਆਈ ਪਰਫੈਕਟ। ਇੱਕ ਹੋਰ ਬੜੀ ਕਮਿਊਨਿਟੀ 'ਚ ਗੱਲ ਚੱਲੀ ਆ, ਮੇਰੀ ਸਾਰਿਆਂ ਨਾਲ ਬਣਦੀ ਹੈ। ਸਭ ਤੋਂ ਵੱਧ ਨਖਿੱਧ ਬੰਦਾ ਕੋਈ ਜ਼ਿੰਦਗੀ 'ਚ ਜਿਹੜਾ ਹੋਊ, ਜਿਹਦੀ ਸਾਰਿਆਂ ਨਾਲ ਬਣਦੀ ਹੈ। ਇਹਦਾ ਮਤਲਬ ਇਹ ਹੈ
ਸਭ ਤੋਂ ਵੱਡੀ ਹਿਪੋਕ੍ਰੇਸੀ ਉਸ ਇਨਸਾਨ 'ਚ ਹੈ ਜਿਹਦੀ ਸਾਰਿਆਂ ਨਾਲ ਬਣਦੀ ਹੈ। ਬੰਦੇ ਦਾ ਕੋਈ ਮਤ ਹੈ, ਬੰਦੇ ਦਾ ਕੋਈ ਧਰਮ ਹੈ, ਬੰਦੇ ਦਾ ਕੋਈ ਸੋਚਣ ਦਾ ਨਜ਼ਰੀਆ, ਬੰਦੇ ਦਾ ਕੋਈ ਸਰੀਰ ਦਾ ਲੈਵਲ ਹੈ, ਬੰਦੇ ਦਾ ਖਾਣ ਦਾ, ਪੀਣ ਦਾ, ਪਹਿਨਣ ਦਾ ਹੈ, ਬੰਦੇ ਦੀ ਕੋਈ ਪਰਿਵਾਰਕ ਬੈਕਗਰਾਊਂਡ ਹੈ। ਸਿਮਿਲੈਰਿਟੀ ਐ ਕਿਵੇਂ ਹੋ ਜੂ? ਉਹ ਸਿਰਫ ਤੇ ਸਿਰਫ ਜਿਹਦੀ ਸਭ ਨਾਲੇ ਬਣਦੀ ਹੈ, ਇਹ ਗੱਲ ਬੜੀ ਚੱਲਦੀ ਹੈ, ਮੇਰੀ ਸਾਰਿਆਂ ਨਾਲੇ ਬਣਦੀ ਹੈ, ਉਹ ਸਿਰਫ ਇੱਕੋ ਇੱਕ ਆ ਉਹਦੇ 'ਚ ਬਈ ਉਹ ਜਿਹਦੀ ਸਭ ਨਾਲ ਬਣਦੀ ਹੈ, ਜਿੱਦਣ ਉਹਨੇ ਡੰਗਣਾ ਉਹਨੇ ਫਿਰ ਸ਼ਾਮੇ ਨਹੀਂ ਡਿੱਗਣ ਦੇਣਾ ਤੁਹਾਨੂੰ। ਉਹ ਸਿਰਫ ਆਪਣੇ ਲਈ ਜੀ ਰਿਹਾ, ਮੀ ਆਈ ਮਾਈ, ਬਸ ਤੀਜੀ ਚੀਜ਼ ਨਹੀਂ ਹੈ। ਇੱਥੇ ਰਾਜਨੀਤਿਕ ਬੰਦਿਆਂ ਨੂੰ ਬਿਮਾਰੀ ਪਈ ਹੋਈ ਆ 25-25 30-30 ਸਾਲਿਆਂ ਨੂੰ, ਮੀ ਮਾਈ ਮੀ ਮਾਈ ਆਈ, ਬਸ ਮਾਈ ਫੈਮਿਲੀ, ਇਫ ਆਈ ਐਮ ਨਾਟ ਦੈਨ ਮਾਈ ਫੈਮਿਲੀ। ਸੋ ਇਹ ਜਿਹੜੀ ਇੱਕ ਜਜਿੰਗ ਦੀ ਆਦਤ ਆ ਸਾਡੀ, ਨਿਰਣੇ ਦੀ ਕਿਸੇ ਪ੍ਰਤੀ ਆਦਤ ਆ, ਬਿਨਾਂ ਕਿਸੇ ਨੂੰ ਜਾਣੇ ਲੱਖਣ ਲਾਉਣ ਦੀ ਆਦਤ ਹੈ, ਅਤੇ ਇਹ ਬਹੁਤ ਊਰਜਾ ਤੁਹਾਡੀ ਲੈਂਦੀ ਹੈ। ਕਈਆਂ ਨੂੰ ਇੱਥੇ ਵਿਚਰਦੇ ਨੇ, ਸਰੀ ਦੀ ਸਾਰੀ ਗੱਲ ਸਾਨੂੰ ਪਤਾ ਹੈ, ਹਮ ਸਭ ਜਾਣਤੇ ਹੈ, ਕਈ ਹਿੰਦੀ ਬੋਲਦੇ। ਇਹ 'ਚ ਕੀ ਖੱਟ ਲਓਗੇ ਤੁਸੀਂ? ਤੁਹਾਡੇ ਕੋਲ ਕੋਈ ਚੀਜ਼ ਹੈ ਕਿਸੇ ਨੂੰ ਜੱਜ ਕਰਨੀ? ਕਿਸੇ ਦਾ ਜਵਾਕ ਬੜਾ ਹੋ ਗਿਆ, ਕਿਸੇ ਦਾ ਛੋਟਾ ਹੋ ਗਿਆ, ਕਿਸੇ ਨੇ ਵਿਆਹ ਨਹੀਂ ਕਰਾਏ, ਕਿਸੇ ਨੇ ਕਿਸੇ ਨਾਲ ਕਰਾ ਲਿਆ, ਕਿਸੇ ਨੇ, ਕੀ ਮੈਟਰ ਹੈ ਕਿਸੇ ਦਾ? ਕਿਸੇ ਦੇ ਘਰ ਦੀ ਕਹਾਣੀ ਹੈ, ਉਹ ਜਵਾਕ ਵੱਡੇ ਹੋ ਗਏ, ਛੋਟੇ ਹੋ ਗਏ, ਆਪਣੀ ਕੌਮ ਆਪਣੀ ਧਰਮ 'ਚ ਨਹੀਂ ਵਿਆਹੇ ਗਏ, ਇੱਧਰ ਵਿਆਹੇ ਗਏ, ਉੱਧਰ ਵਿਆਹੇ ਗਏ। ਯੈਸ, ਜੇ ਉਹ ਜਵਾਕ ਸਾਡੇ ਸਮਾਜ ਲਈ ਖਤਰਾ ਹੈ ਫਿਰ ਤੁਸੀਂ ਗੱਲ ਕਰ ਸਕਦੇ ਹੋ ਯਾਰ ਇਹ ਗਲਤ ਹੈ। ਪਰ ਉਈਓ ਹੀ ਵਿਆਹ ਮੋਗੇ ਕੇ ਢਾਠ ਜੋਗੇ ਕੇ ਵਾਲੀ ਕਹਾਣੀ ਹੈ, ਉਹ ਤਾਂ ਖਤਰਨਾਕ ਹੈ। ਹਰ ਇੱਕ ਦਾ ਆਪਣਾ ਅਧਿਕਾਰ ਆ, ਉਹ ਕਿਤੇ ਜਾ ਸਕਦਾ, ਕਿਤੇ ਬਹਿ ਸਕਦਾ, ਕਿਤੇ ਖਾ ਸਕਦਾ, ਕਿਤੇ ਕਿਸੇ ਨਾਲ ਬਿਜ਼ਨਸ ਕਰ ਸਕਦਾ, ਕੁਛ ਵੀ ਕਰੇ। ਉਹ ਜੱਜ ਕਿਉਂ ਅਸੀਂ ਕਰਦੇ ਹਾਂ ਕਿਸੇ ਨੂੰ? 604-204-0600 ਇਹ ਨਿਰਣਾ ਕਰਨ ਦਾ, ਕਿਸੇ ਪ੍ਰਤੀ ਲਕਬ ਕਰਨ ਦਾ, ਕਿਸੇ ਪ੍ਰਤੀ ਸੋਚਣ ਦਾ, ਇਹ ਸਾਨੂੰ ਇਹ ਸਮਾਂ ਇੰਨਾ ਕਿਉਂ ਸਾਨੂੰ ਲੱਗਦਾ? ਇਹਦੇ 'ਤੇ ਕਿਉਂ ਅਸੀਂ ਇੰਨਾ ਇਹਦੇ 'ਤੇ ਊਰਜਾ ਦਿੰਦੇ ਹਾਂ ਬਈ ਕਿਸੇ ਨੂੰ ਜੱਜ ਕਰਨਾ? ਬਸ ਆਪਣੇ ਹਿਸਾਬ ਨਾਲ, ਆਪਣੇ ਅਕੀਦੇ 'ਤੇ, ਫਲਾਣੇ ਨੇ ਆਹ ਨਹੀਂ, ਫਲਾਣੇ ਨੇ ਆਹ ਨਹੀਂ ਪਹਿਨਿਆ, ਉਹਨੇ ਆਹ ਨਹੀਂ ਕੀਤਾ, ਉਹਨੇ ਆਹ ਨਹੀਂ ਕੀਤਾ, ਉਹਨੇ ਹਾਂ ਪਹਿਨਣਾ ਆਮ ਨਹੀਂ ਹੈ। ਜੇ ਹੁਣ ਇਸ ਠੰਡ ਦੇ ਮੌਕੇ ਦੇ ਵਿੱਚ ਕਿਸੇ ਮਾਲ ਦੇ ਵਿੱਚ ਖੂੰਡਾ ਲੈ ਕੇ ਅਤੇ ਚਾਦਰਾ ਲਾ ਕੇ, ਖੁੱਸਾ ਪਾ ਕੇ ਤੁਸੀਂ ਤੁਰੇ ਫਿਰਦੇ ਹੋ ਏਅਰਪੋਰਟ ਦੀ ਮਾਲ 'ਤੇ, ਉਹ ਜੱਜਿੰਗ ਕਰਨੀ ਭਾਈਚਾਰੇ ਵੱਲੋਂ ਜ਼ਰੂਰੀ ਹੈ। ਵੀ ਜਿਹੜਾ ਜਲੂਸ ਅਸੀਂ ਕੱਢ ਰਹੇ ਹਾਂ, ਉਹਨਾਂ ਲੋਕਾਂ 'ਚ ਨਾ ਵਿਸਾਖੀ ਹੈ, ਨਾ ਕੋਈ ਮੇਲਾ ਹੈ, ਨਾ ਕੋਈ ਧੁੱਪ ਹੈ। ਕੀ ਦਿਖਾਉਣਾ ਚਾਹੁੰਦੇ ਹਾਂ ਅਸੀਂ? ਕੀ ਇਹਨਾਂ ਨੂੰ ਦੱਸਣਾ ਚਾਹੁੰਦੇ ਹਾਂ? ਇਹਨੂੰ ਸੋਧਣ ਦੀ ਲੋੜ ਹੈ। ਪਰ ਆਮ ਜਿਹੜੀ ਜੱਜਿੰਗ ਹੈ ਉਹਦੇ 'ਤੇ ਬਹੁਤ ਸਾਡਾ ਜ਼ੋਰ ਲੱਗ ਰਿਹਾ। 604-204-0600 ਨਿਰਣਾ ਜਿਹੜਾ ਲੈਣਾ ਕਿਸੇ ਪ੍ਰਤੀ, ਜਿਹਦੇ ਨਾਲ ਮਤਲਬ ਨਹੀਂ ਹੈ, ਕਿਉਂਕਿ ਪਹਿਲੀ ਤਾਂ ਗੱਲ ਤੁਹਾਡਾ ਪਰਿਵਾਰ ਹੀ ਹੈ। ਪਰਿਵਾਰ ਦੇ ਵਿੱਚ ਤੁਸੀਂ ਜੱਜ ਕਰ ਸਕਦੇ ਹੋ, ਮੇਰਾ ਧੀ ਪੁੱਤ ਕੀ ਕਰ ਰਿਹਾ, ਮੈਂ ਕੀ ਕਰ ਰਿਹਾ, ਮੇਰੇ ਨਾਲ ਦਾ ਸਾਥੀ ਕੀ ਕਰ ਰਿਹਾ, ਮਾਪੇ ਮੇਰੇ ਕੀ ਕਰ ਰਹੇ ਨੇ। ਉਹਨੂੰ ਤੁਸੀਂ ਸਹੀ ਰੱਖਣ ਦੇ ਲਈ ਉਸ ਨੂੰ, ਠੀਕ ਹੈ, ਆਰਗੇਨਾਈਜੇਸ਼ਨ ਦੇ ਕਿਸੇ ਹੈੱਡੋਂ ਉਸ ਆਰਗੇਨਾਈਜੇਸ਼ਨ ਨੂੰ ਸਹੀ ਰੱਖਣ ਲਈ ਤੁਹਾਨੂੰ ਜੱਜ ਕਰਨਾ ਪੈਣਾ। ਮੇਰੀ ਆਰਗੇਨਾਈਜੇਸ਼ਨ ਠੀਕ ਰਹੇ, ਮੇਰੇ ਵਰਕਰ ਸਹੀ ਰਹਿਣ, ਮੇਰੇ ਵਰਕਰ ਖੁਸ਼ ਰਹਿਣ। ਪਰ ਜੇ ਆਮ ਕਿਸੇ ਦੀ ਜ਼ਿੰਦਗੀ ਦੇ ਵਿੱਚ ਤੁਸੀਂ ਜੱਜ ਕਰਨਾ ਹੈ ਕਿਸੇ ਨੂੰ, ਬਈ ਉਹਦਾ ਬੈਕਗਰਾਊਂਡ, ਉਹਦਾ ਕੀ, ਉਹ ਕਿਵੇਂ, ਉਹ ਕਿੱਥੇ ਕੰਮ ਕਰਦਾ, ਕੀ ਖਾਂਦਾ ਪੀਂਦਾ, ਇਹ ਇੱਕ ਬਹੁਤ ਵੱਡੀ ਮਾੜੀ ਰੀਤ ਜਿਹੜੀ ਹੈ ਸਾਡੀ ਕਮਿਊਨਿਟੀ ਦੇ ਵਿੱਚ ਪਈ ਹੋਈ ਹੈ, ਬਹੁਤ ਮਾੜੀ। ਕੁਲਵੀਰ ਲੇਲ ਜੀ, ਲਾਈਨ ਨੰਬਰ 1। ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਜਿਵੇਂ ਤੁਸੀਂ ਗੱਲ ਕੀਤੀ ਵੀ ਜੱਜ ਕਰਨਾ, ਜੇ ਕੋਈ ਬੰਦਾ ਅੱਜ ਕੱਲ੍ਹ ਦੇ ਜ਼ਮਾਨੇ ਵਿੱਚ ਕੋਈ ਵੀ ਹੈ ਜੋ ਨਸ਼ਾ ਛੱਡ ਕੇ ਜਾਂ ਜੋ ਮਾੜੀਆਂ ਆਦਤਾਂ ਛੱਡ ਕੇ ਚੰਗੇ ਪਾਸੇ ਚੱਲ ਪੈਂਦਾ ਨਾ, ਉਹਦੇ ਲਈ ਵੀ ਅਸੀਂ ਬਹੁਤ ਘਟੀਆ ਸ਼ਬਦ ਬੋਲਣੇ ਸ਼ੁਰੂ ਕਰ ਦਿੰਦੇ ਹਾਂ। ਕਿਉਂ? ਇਹ 900 ਚੂਹਾ ਖਾ ਕੇ ਬਿੱਲੀ ਹਾਜ ਨੂੰ ਚੱਲੀ ਹੈ ਕਿ ਆਹ ਕਰਦਾ ਜੀ, ਹੁਣ ਆਹ ਬਣ ਗਿਆ ਹੈ। ਪਰ ਜੇ ਹੁਣ ਬਣ ਗਿਆ, ਉਹਦੀ ਜ਼ਿੰਦਗੀ ਸੁਧਾਰ ਲਈ ਤਾਂ ਆਪਾਂ ਉਹਦਾ ਐਪਰੀਸ਼ੀਏਟ ਕਰੀਏ ਨਾ, ਵੀ ਚਲੋ ਚੰਗੇ ਲਾਈਨ 'ਤੇ ਆ ਗਿਆ, ਜੇ ਮਾੜਾ ਕੰਮ ਛੱਡ ਗਿਆ ਨਾ ਕਿ ਉਹਨੂੰ ਪਿਛਲਾ ਬੈਕਗਰਾਊਂਡ ਦਿਖਾਈਏ। ਸਾਡੇ ਵਿੱਚ ਇਹ ਚੀਜ਼ਾਂ ਪਤਾ ਨਹੀਂ ਕਦੋਂ ਤੋਂ ਹਟਣਗੀਆਂ, ਇਹ ਚੀਜ਼ਾਂ ਜਾਣਗੀਆਂ। ਅਤੇ ਜੇ ਮੈਂ ਹੁਣ ਕੰਮ ਕਰਦਾ ਵਧੀਆ ਅਤੇ ਮੇਰੇ ਕੋਲ ਜਿੱਦਾਂ ਤੁਸੀਂ ਪਹਿਲਾਂ ਕਰ ਰਹੇ ਵੀ ਟੋਇਟਾ ਕਰੋਲਾ ਕਾਰ ਆ, ਤੂੰ ਤਾਂ ਯਾਰ ਹੁਣ ਵੱਡੀ ਗੱਡੀ ਲੈ, ਤੇਰੇ ਕੋਲ ਤਾਂ ਲੱਗਦੀ ਨਹੀਂ ਇਹ, ਹੈ ਨਾ, ਵੀ ਤੂੰ ਚੰਗਾ ਨਹੀਂ ਲੱਗਦਾ। ਵੀ ਦੱਸ, ਜਾਣਾ ਮੈਂ, ਚਲਾਉਣੀ ਮੈਂ, ਹੈ ਨਾ, ਗੱਡੀ ਜਾਵੇ, ਚੰਗਾ ਲੱਗਾ ਚਾਹੇ ਨਾ ਲੱਗਾ। ਉਹਦਾ ਜੇ ਮਨ ਨੂੰ ਸ਼ਾਂਤੀ ਆ ਵੀ ਨਹੀਂ ਕਰਜ਼ਾ ਚੁੱਕਣਾ,
ਨਹੀਂ ਕੁਛ ਤੁਸੀਂ ਆਪਣਾ ਵਧੀਆ ਢੰਗ ਨਾਲ ਰਹਿਣਾ ਆ ਸੌਖੇ, ਤਾਂ ਉਹ ਨਹੀਂ ਵੱਡੀ ਗੱਡੀ ਲੈ ਸਕਿਆ ਨਾ ਲਵੇ ਨਾ। ਇਹ ਚੀਜ਼ਾਂ ਸਾਡੇ ਵਿੱਚ ਪਤਾ ਨਹੀਂ ਕਾਹਦੋਂ, ਜੇ ਇਹਦੇ ਕੋਲ ਪੁਰਾਣਾ ਹੀ ਘਰ ਆ, ਪੁਰਾਣੇ ਘਰ 'ਚ ਹੀ ਰਹਿੰਦਾ, ਇੰਨੇ ਸਾਲ ਹੋ ਗਏ ਇਹਨੂੰ ਆਏ ਨੂੰ, ਇਹ ਕੀ ਕਰਦਾ? ਜੇ ਉਹ ਨਵਾਂ ਘਰ ਪਾ ਲਿਆ ਤਾਂ ਉਹਨੇ ਕਹਿਣਾ ਇਹ ਕਿੱਥੋਂ ਪੈਸੇ ਲੈ ਪਾ ਲਿਆ, ਕਿੱਥੇ ਵੀ ਨੇ ਕੀ ਕੀਤਾ, ਫਿਰ ਉਦਾਂ ਨਹੀਂ ਟਿਕਣਾ, ਪੈਸੇ ਕਿੱਥੋਂ ਲੈ ਆਇਆ। ਹਾਂਜੀ, ਫਿਰ ਦੋ ਪਾਸੇ ਡੰਡੇ ਚਲਾਈ ਜਾਣੇ ਬੰਦੇ ਦੇ ਨਾ, ਵੀ ਸਾਥੀ ਨੂੰ ਇੱਕ ਪਾਸੇ, ਸਾਡੀ ਦੁਨੀਆ ਦੇ ਦੋ ਪਾਸੇ, ਇਹ ਰਾਜੀ ਨਹੀਂ ਹੋਣੀ। ਮੈਂ ਕਹਿੰਦਾ ਜਿੱਦਾਂ ਕਹਿੰਦੇ ਨੇ ਹੱਥੀ ਚਾਲ ਮਸਤ ਚਲੀ ਚੱਲੋ, ਜਿਹਦੇ ਨੇ ਭੌਂਕਣਾ ਭੌਂਕੀ ਜਾਵੇ, ਆਪਣਾ ਕੰਮ ਕਰੀ ਚੱਲੋ ਜਿੰਨਾ ਵੀ ਹੁੰਦਾ ਜੀ। ਧੰਨਵਾਦ। ਲੇਟਲੀ ਨਾ ਇੱਕ ਮੈਂ ਦੇਖਿਆ, ਸਿਰਫ ਤੇ ਸਿਰਫ ਕੋਈ ਚੰਗਾ ਭਲਾ ਪਰਿਵਾਰ ਇੱਕ ਘਰ 'ਚ ਰਹਿ ਰਿਹਾ ਸੀ, ਘਰ 5-4 ਲੱਖ ਦਾ ਆਲਮੋਸਟ ਪੇਡ ਆਊਟ ਸੀ ਅਤੇ ਵਧੀਆ ਸਰ ਰਿਹਾ ਸੀ। ਸਿਰਫ ਜੱਜਿੰਗ ਨੇ, ਲੋਕਾਂ ਦੇ ਕਹਿਣ ਨੇ, ਰਿਸ਼ਤੇਦਾਰਾਂ ਦੇ ਕਹਿਣ ਨੇ ਵੀ ਯਾਰ ਘਰ ਦੇ ਇੰਨੇ ਜੀ ਕੰਮ ਕਰਦੇ ਹੋ, ਘਰ ਕਿਹੋ ਜਿਹਾ ਚੰਗਾ ਭਲਾ ਪਰਿਵਾਰ ਬੈਠਾ 14 ਲੱਖ ਦੀ ਮੌਰਗੇਜ 'ਚ ਆ ਗਿਆ। ਹੁਣ ਉਹ 14 ਲੱਖ ਕਿਹਨੇ ਪੇ ਕਰਨਾ? ਉੱਧਰੋਂ ਦੇਖ ਕਿੱਧਰ ਨੂੰ ਜਾਂਦੀ ਹੈ ਮੌਰਗੇਜ ਦੇ ਰੇਟ, ਕਿੱਧਰ ਨੂੰ ਜਾਂਦੇ ਨੇ, ਕਿਵੇਂ ਸਰਵਾਈਵ ਕਰੂਗਾ? ਹੁਣ ਕਿੱਥੋਂ ਪੂਰੇ ਕਰਨੇ ਨੇ? ਕੰਮ ਹੀ ਕਰਨਾ ਪੈਣਾ, ਹੋਰ ਤਾਂ ਇਨਸਾਨ ਕੋਲ ਕੁਛ ਨਹੀਂ ਹੈ ਹੁਣ। ਬਸ ਫਿਰ ਹੁਣ ਅਰਾਊਂਡ ਦਾ ਕਲੌਕ ਜਿਹੜੀ ਹੈ ਭਮੀਰੀ ਘੁੰਮਣੀ ਹੈ, ਅਤੇ ਉਹਦੇ ਵਿੱਚ ਦਰਦ ਹੈ, ਉਹ 'ਚ ਕੁਛ ਨਹੀਂ ਹੈ, ਉਹ 'ਚ ਕੁਛ ਨਹੀਂ ਮਿਲਣਾ। ਸਿੱਧਾ ਤੁਸੀਂ ਕੀ ਪਹਿਨਦੇ ਹੋ, ਕੀ ਖਾਂਦੇ ਹੋ, ਕਿਹੜੀ ਗੱਡੀ 'ਚ ਰਹਿੰਦੇ ਹੋ, ਕਿਹੜੇ ਘਰ 'ਚ ਰਹਿੰਦੇ ਹੋ, ਕਿਸੇ ਦੇ ਕੋਲ ਕੀ ਹੱਕ ਆ ਤੁਹਾਨੂੰ ਜੱਜ ਕਰਨ ਦਾ ਬਈ? ਹਾਂ, ਜੇ ਤੁਹਾਡੇ ਘਰ ਦੀ ਕੰਧ ਕਿਤੇ ਡਿੱਗ ਰਹੀ ਹੈ ਤਾਂ ਉਹ ਕਹਿ ਸਕਦਾ, ਤੁਸੀਂ ਨੰਗੇ ਫਿਰਦੇ ਹੋ ਤਾਂ ਕਹਿ ਸਕਦਾ, ਤੁਹਾਡੀ ਗੱਡੀ ਗਲਤ ਚਲਾ ਰਹੇ ਹੋ, ਗੱਡੀ ਦਾ ਟਾਇਰ ਜਿਹੜਾ ਫਲੈਟ ਆ ਪਰ ਫਿਰ ਵੀ ਚਲਾ ਰਹੇ ਹੋ ਤਾਂ, ਗੱਡੀ ਧੂੰਆਂ ਮਾਰਦੀ ਹੈ ਤਾਂ, ਪਰ ਇਨ ਜਨਰਲ ਤਾਂ ਕਰ ਨਹੀਂ ਸਕਦੇ ਤੁਸੀਂ। ਪਰ ਬਹੁਤ ਵੱਡੀ ਸਾਨੂੰ ਇੱਕ ਬਿਮਾਰੀ ਆ ਜੱਜਿੰਗ ਦੀ, ਨਿਰਣਾ ਕਿਸੇ ਪ੍ਰਤੀ ਲੈਣ ਦੀ। ਸਰ ਜਸਪ੍ਰੀਤ ਸਿੰਘ ਜੀ, ਲਾਈਨ ਨੰਬਰ 2। ਹੈਲੋ ਜੀ। ਜੀ ਹੈਲੋ, ਹਾਂਜੀ ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਸ ਵੀਰ ਜੀ 2 ਮਿੰਟ ਗੱਲ ਕਰਨੀ ਸੀ ਜੀ। ਇੱਕ ਤਾਂ ਪਹਿਲੀ ਗੱਲ, ਅਸੀਂ ਤਾਂ ਧਾਰਮਿਕ ਦੁਨੀਆ 'ਚ ਵੀ ਕਿਸੇ ਨੂੰ ਨਹੀਂ ਛੱਡਦੇ, ਹਨਾ ਜੀ। ਹਰ ਬੰਦਾ ਇਹ ਕਹਿੰਦਾ ਵੀ ਆਹ ਵੀ ਮੈਨੂੰ ਪਤਾ, ਇਸ ਲੀਡਰ ਬਾਰੇ ਵੀ ਮੈਨੂੰ ਪਤਾ, ਇਹ ਵੀ ਪਤਾ ਕਿੱਡੇ ਕੁ ਗੁਰਸਿੱਖ ਆ, ਇਹ ਵੀ ਪਤਾ। ਮਸਕੀਨ ਸਾਹਿਬ ਕਹਿੰਦੇ ਸੀ ਵੀ ਜੇ ਤੁਸੀਂ ਸੰਤੁਸ਼ਟੀ ਚਾਹੁੰਦੇ ਹੋ ਤੇ ਧਰਮ 'ਚ ਨੀਵੇਂ ਦੇਖੋ, ਤੇ ਧਰਮ ਉੱਚੇ ਦੇਖੋ ਆਪਦੇ ਤੋਂ, ਤੇ ਪੈਸੇ 'ਚ ਨੀਵੇਂ ਦੇਖੋ। ਜੇ ਕਿਸੇ ਨੂੰ ਦੇਖਣਾ ਹੀ ਆ ਤੁਹਾਨੂੰ ਸੰਤੁਸ਼ਟੀ ਆਊਗੀ। ਜਿਹੜਾ ਦੂਜੇ ਨੂੰ ਦੇਖਣ ਦਾ ਜੀ, ਇਹ ਸਾਡੇ ਸਾਰੇ ਸਮਾਜ 'ਚ ਹੀ ਹੈਗਾ। ਚਲੋ ਸਾਡੇ 'ਚ ਜ਼ਿਆਦਾ, ਕਿਉਂਕਿ ਸਾਡਾ ਪਰਵਰਿਸ਼ ਹੀ ਨਿੱਕੇ ਹੁੰਦਿਆਂ ਤੋਂ ਰੰਜਿਸ਼ਾਂ ਨਾਲ ਹੋਈ ਆ, ਉਹਦੇ ਨਾਲ ਹੋਈ ਆ, ਚਾਚੇ ਤਾਏ ਪਰਾਏ ਆ, ਹਨਾ, ਸੌਂਕਣਾ, ਸੱਸ ਨੌਂ ਦਾ ਹੋ ਗਿਆ। ਹਰ ਚੀਜ਼ ਸਾਡੇ ਡਿਜ਼ਾਈਨ ਹੀ ਸਿਸਟਮ 'ਚ ਇਸ ਤਰੀਕੇ ਨਾਲ ਹੋਈ ਆ ਵੀ ਹਰ ਚੀਜ਼ 'ਚ ਹੀ ਕੜੱਤਣ ਭਰੀ ਆ, ਹਨਾ। ਇਕੱਲੇ ਅਸੀਂ ਸਿਰਫ ਇਹ ਕਿਹਾ ਵੀ ਸਾਡਾ ਪਰਿਵਾਰ ਹੈ, ਉਸ ਤੋਂ ਇਲਾਵਾ ਅਸੀਂ ਹਰ ਰਿਸ਼ਤੇ 'ਚ ਇਹੀ ਕਿਹਾ ਵੀ ਭਰਾ ਵੈਰੀ ਹੋ ਜਾਂਦਾ, ਹਨਾ ਜੀ। ਅਸੀਂ ਸ਼ੁਰੂ ਹੀ ਇੱਥੋਂ ਕੀਤਾ। ਮੈਂ ਇੱਕ ਨਿੱਕੀ ਜਿਹੀ ਸਟੋਰੀ, ਇਹਦਾ ਨਾ ਇੱਕ ਹੱਲ ਹੁੰਦਾ ਸੀ, ਅਸੀਂ ਨਿੱਕੀ ਸਟੋਰੀ ਸੁਣਾਉਂਦੇ ਹੁੰਦੇ ਸੀ ਪਹਿਲਾਂ ਵੀ, ਜੇ ਹੈਗਾ ਟਾਈਮ ਤਾਂ ਜੀ 2 ਮਿੰਟ। ਮੈਂ ਹੋਰ ਕਾਫੀ ਉਡੀਕ ਰਹੇ ਨੇ ਜਸਪ੍ਰੀਤ ਸਿੰਘ ਜੀ, ਸਾਰੇ ਨਾਲ ਗੱਲ ਕਰ ਲਾਂ, ਫਿਰ ਟਰਾਈ ਕਰ ਲਓ ਇੱਕ ਵਾਰ। ਸਾਹਿਬ ਮੋਹਨ ਸਿੰਘ ਜੀ, ਲਾਈਨ ਨੰਬਰ 3। ਚਲੋ ਸਤਿ ਸ੍ਰੀ ਅਕਾਲ ਜੀ। ਜੀ ਸਤਿ ਸ੍ਰੀ ਅਕਾਲ। ਗਿੱਲ ਸਾਹਿਬ, ਆਪਾਂ ਨੂੰ ਸਾਰਿਆਂ ਨੂੰ ਪਤਾ ਪਹਿਲਾਂ ਬੰਦਾ ਵਕੀਲ ਹੁੰਦਾ, ਫਿਰ ਉਹ ਬਣਦਾ ਹੈਗਾ ਜੱਜ। ਤੇ ਹੁਣ ਜਿਹੜੇ ਨਾ ਵਿਹਲੇ ਜਾਂ ਵਿਹਲੀਆਂ ਆ, ਇਹ ਫੋਨ ਤੇ ਇਹੀ ਕੰਮ ਕਰਦੀਆਂ। ਮੈਂ ਨਾ ਜਾਣ ਕੇ ਮੈਨੂੰ ਪਤਾ ਵੀ ਸੀਗਾ ਵੀ ਮੈਨੂੰ ਕਿਸੇ ਨੇ ਕਿਹਾ ਜਦੋਂ ਤੈਨੂੰ ਝੱਟ ਜਵਾਬ ਦੇਣਾ ਉਸ ਗੱਲ ਦਾ, ਤੇ ਮੈਂ ਗੱਪ ਮਾਰੀ। ਆਖਿਰ ਤੇਰੀ ਪੈਨਸ਼ਨ ਕਿੰਨੀ ਲੱਗੀ? ਮੈਂ ਕਿਹਾ ਇੱਦਾਂ ਕਰਕੇ, ਇੱਦਾਂ ਇਸ ਕਰਕੇ ਮੈਨੂੰ ਜ਼ਿਆਦਾ ਲੱਗੀ ਆ। ਉਹਨੇ ਮੈਨੂੰ ਦੂਜੇ ਦਿਨ ਦੱਸ ਦਿੱਤਾ, ਕਹਿੰਦੀ ਸਿਰਫ ਇੰਨਾ ਫਰਕ ਪੈਂਦਾ ਹੁੰਦਾ, ਤੇ ਤੂੰ ਤਾਂ ਝੂਠ ਬੋਲਦਾ ਆ। ਮੈਂ ਕਿਹਾ ਮੈਂ ਵੀ ਇਸੇ ਕਰਕੇ ਝੂਠ ਬੋਲਿਆ, ਮੈਨੂੰ ਪਤਾ ਨਹੀਂ ਦੱਸਿਆ ਵੀ ਉਹ ਵਕੀਲਾਂ ਨਾਲ ਵੀ ਉੱਪਰ ਹੋਈ ਆ, ਹੁਣ ਜੱਜੀ ਬਣੀ ਆ। ਮੇਰੇ ਕੋਲ ਰੱਸੀ ਵਾਲਾ ਫੋਨ ਆ, ਕਿਤੇ ਮਹੀਨੇ 2 ਮਹੀਨੇ ਪਾਉ ਕਿਸੇ ਦਾ ਆਵੇ, ਮੈਨੂੰ ਕਿਸੇ ਫੋਨ ਨਹੀਂ ਆਉਂਦਾ, ਨਾ ਮੈਂ ਬੜਾ ਕਰਨਾ ਕੰਮ ਤਾਂ ਕਰਕੇ ਕਰਨਾ ਨਹੀਂ ਹੈਗਾ। ਬਿਲਕੁਲ ਠੀਕ। ਹੁਣ ਸਾਨੂੰ ਗੱਲ ਦਾ ਪਤਾ ਹੀ ਨਹੀਂ ਲੱਗਣਾ ਵੀ ਕੀ ਹੋ ਰਿਹਾ ਕੀ ਨਹੀਂ ਹੋਇਆ, ਜਿਹੜੇ ਫੋਨ ਘੁਮਾਈ ਜਾਣਾ। ਹੁਣ ਸਭ ਤੋਂ ਬਸ ਜੇ ਕਹਿਣਾ ਇਹਨੇ ਕਹਿੰਦੇ ਆ ਬੁੜੀਆਂ ਨੂੰ, ਜਿੰਨੇ ਇਹ ਫੋਨ ਘੁਮਾਉਂਦੀਆਂ ਆ, ਇੰਨੇ ਦੁਨੀਆ ਵਿੱਚ ਕੋਈ ਨਹੀਂ ਘੁਮਾਉਂਦਾ। ਆਪਣੀ ਜਿਹੜੀ ਵਿਹਲੀਆਂ, ਹੁਣ ਦੇਖੋ ਇਹਨੂੰ ਸਾਰੇ ਤਰ੍ਹਾਂ ਫੋਨ ਚਲਾਉਣੇ ਆਉਂਦੇ ਆ, ਬੁੜਾ ਨਹੀਂ ਹੁੰਦਾ।
ਨੰਬਰ ਜ਼ਰੂਰ ਦੱਬਣੇ ਹੁੰਦਾ, ਕਿੱਥੋਂ ਦੱਬਣਾ, ਕਿੱਥੋਂ ਲੱਭਣਾ, ਕੀ ਕਰਦਾ। ਇਹ ਫੋਨਾਂ ਨੇ ਜ਼ਿਆਦਾ ਕੰਮ ਬਣਾਇਆ ਹੈਗਾ ਜਿਹੜਾ, ਇਸ ਕਰਕੇ ਖੋਜ ਕਰ ਲੈਂਦੀਆਂ ਸਾਰੀਆਂ ਜੀ, ਵਕੀਲ ਹੀ ਆ ਸਾਰੇ, ਜੱਜ ਹੀ ਹੁਣ ਤਾਂ ਬਣੀ ਹੈ। ਥੈਂਕ ਯੂ ਜੀ ਸਰ ਜਸਪ੍ਰੀਤ ਸਿੰਘ ਜੀ। ਲਾਈਨ ਨੰਬਰ 4, ਬੰਦੇ ਵੀ ਹੁਣ ਬਰਾਬਰ ਹੀ ਨੇ ਗਿੱਲ ਸਾਹਿਬ, ਬੰਦੇ ਵੀ ਇਸ ਤਰ੍ਹਾਂ ਹੀ ਲੋਕਾਂ ਦੀ ਜ਼ਿੰਦਗੀ ਝਾਕਦੇ ਨੇ। ਹਾਂਜੀ ਜਸਪ੍ਰੀਤ ਸਿੰਘ। ਹਾਂਜੀ ਵਾਹਿਗੁਰੂ ਗੁਰਫਤਿਹ ਵੀਰ ਜੀ। ਜੇ ਮੇਰੇ ਤੋਂ ਪਹਿਲਾਂ ਜਸਪ੍ਰੀਤ ਜਿਹੜੇ ਵੀਰ ਕਹਿ ਕੇ ਗਏ ਨੇ, ਅੱਧੀਆਂ ਗੱਲਾਂ ਤਾਂ ਮੇਰੀਆਂ ਹੀ ਕਹਿ ਗਏ ਨੇ। ਚਲੋ ਵਧੀਆ ਪਰਵਰਿਸ਼ ਹੀ ਏਦਾਂ ਹੋਈ ਹੈ, ਜੌਇੰਟ ਕਰ ਲਈਏ ਨਾ, ਤੇ ਸਾਡੀ ਪਰਵਰਿਸ਼ ਹੀ ਏਦਾਂ ਹੋਈ ਹੈ, ਵਿੱਚ ਮੈਂ ਵੀ ਇੱਥੇ ਆ ਜਾਣਾ, ਮੈਂ ਨੀ ਆਪਣਾ ਜਦੋਂ ਤੁਸੀਂ ਕਿਹਾ ਸੀਗਾ ਵੀ ਨਹੀਂ ਆਪਾਂ ਵਿੱਚ ਹੀ, ਸਾਡੀ ਪਰਵਰਿਸ਼ ਹੀ ਏਦਾਂ ਹੋਈ ਆ। ਅਸੀਂ ਸੁਣਦੇ ਆਏ ਆ, ਦਾਦੇ ਕੋਲ ਗੱਲਾਂ ਸੁਣੀਆਂ, ਸ਼ਰੀਕ ਜਿਹਨੂੰ ਨਹੀਂ ਪਤਾ, ਹੁਣ ਇੱਥੇ ਦੇ ਬੱਚਿਆਂ ਨੂੰ ਸ਼ਰੀਕ ਦਾ ਨਹੀਂ ਪਤਾ, ਤੇ ਸਾਡਿਆਂ ਨੂੰ ਤਾਂ ਸ਼ਰੀਕ ਪੁੱਛ ਕੇ ਦੇਖ ਲਓ ਤਾਂ ਮੂਵੀਆਂ ਬਣ ਗਈਆਂ, ਪਾਰਟ 1 ਤੇ ਪਾਰਟ 2। ਬਿਲਕੁਲ ਸ਼ਰੀਕ ਹੀ ਹੁੰਦੇ ਆ। ਜੋ ਸਾਡਾ ਮੀਡੀਆ ਜਿਹੜਾ ਇੰਟਰਟੇਨ ਮੀਡੀਆ ਜਿੰਨਾ ਸੱਸ ਨੌਂ ਦੇ ਰਿਸ਼ਤੇ ਨੂੰ ਇਸ ਨੇ ਦਿਖਾਇਆ ਗਲਤ ਢੰਗ ਦੇ ਨਾਲ, ਚੰਗੀ ਚੀਜ਼ ਕਦੀ ਨਹੀਂ ਦਿਖਾਈ। ਔਰ ਲੋਕ ਪਤਾ ਨਹੀਂ ਕਿਉਂ, ਲੋਕਾਂ ਦੀ ਸਾਡੀ ਆਦਤ ਹੈਗੀ ਹੈ ਵੀ ਅਸੀਂ ਨੈਗੇਟਿਵਿਟੀ ਨੂੰ ਜ਼ਿਆਦਾ ਅਸੀਂ ਮੰਨਦੇ ਹਾਂ ਵੀ ਸਾਡੇ ਕੋਲ ਉਹ ਚੀਜ਼ ਪਹਿਲਾਂ ਆਵੇ, ਚੰਗੀ ਚੀਜ਼ ਨਹੀਂ। ਸੋ ਇਸ ਕਰਕੇ ਇਹ ਕਿਤੇ ਨਾ ਕਿਤੇ ਕਸੂਰ ਸਾਡਾ ਆਪਣਾ ਹੀ ਆ। ਜਿਹੜੀ ਬਾਕੀ ਇੱਕ ਗੱਲ ਮੈਂ ਕਹਿ ਕੇ ਆਪਣੀ ਸਮਾਪਤੀ ਕਰ ਦੂੰਗਾ, ਜਿਹੜੀ ਤੁਸੀਂ ਗੱਲ ਕੀਤੀ ਨਾ ਵੀ 25 ਟੇਬਲ ਲੱਗੇ ਹੋਣ, ਇਹ ਵਾਕਈ ਗੱਲ ਹੈ ਜੀ। ਜਦੋਂ ਅਸੀਂ ਫੂਡ ਖਾਣ ਜਾਂਦੇ ਇੰਨਾ ਐਮਬੈਰਸ ਫੀਲ ਹੁੰਦਾ, ਲੋਕ ਬਹੁਤ ਤੁਹਾਡੀ ਪਲੇਟ ਬੱਚੇ ਰੋਕਦੇ ਆ ਬਾਈ ਜੀ ਤੁਹਾਨੂੰ, ਬੱਚੇ ਕਹਿੰਦੇ ਨੇ ਜੇ ਤੁਸੀਂ ਨਿਗਾਹ ਕਰੋ, ਡੈਡ ਡੋਂਟ ਲੁੱਕ ਔਨ देयर, ਵਾਈ ਇਜ਼ ਯੂ ਸਟੇਅਰਿੰਗ, ਆਪਾਂ ਝਾਕਦੇ ਆ। ਮੈਂ ਕਹਿੰਦਾ ਜੀ ਉਹ ਭਾਂਡੇ ਝਾਕਦੇ ਆ ਵੀ ਬਿਲਕੁਲ ਮੱਛੀ ਤਾਂ ਨਹੀਂ ਮੰਗਾ ਲਈ, ਇਹ ਲੱਗਦਾ ਤਾਂ ਬਾਬਾ ਜਿਹਾ ਆਇਆ ਕਿਤੇ ਇਹ ਨਾ ਹੋਵੇ ਚਿਕਨ ਖਾਂਦਾ ਹੋਵੇ। ਬਿਲਕੁਲ। ਔਰ ਮੈਂ ਗਿੱਲ ਸਾਹਿਬ, ਮੈਂ ਸਰੋਤੇ ਨੂੰ ਇੱਕ ਗੱਲ ਕਹਿ ਕੇ ਹੁਣ ਮੈਨੂੰ ਆ ਹੀ ਚੇਤਾ, ਮੈਨੂੰ ਇੰਨਾ ਪਤਾ 2010 ਦੇ ਵਿੱਚ ਇੱਕ ਕਥਾਵਾਚਕ ਉਹ ਵਿਚਾਰਾ ਕਿਤੇ ਟੋਰਾਂਟੋ ਗਿਆ, ਉਹ ਗੁਰਦੁਆਰਾ ਸਾਹਿਬ, ਸਾਨੂੰ ਉੱਥੇ ਗੱਲ ਪਤਾ ਲੱਗੀ, ਉਹ ਜਹਾਜ਼ ਦੇ ਵਿੱਚ ਉਹਨੇ ਮੰਗਾਇਆ ਜੂਸ। ਹੁਣ ਐਪਲ ਜੂਸ ਦਾ ਕਲਰ ਕਿੱਦਾਂ ਦਾ ਹੁੰਦਾ ਤੁਹਾਨੂੰ ਪਤਾ ਹੀ। ਬਿਲਕੁਲ। ਮਾਈ ਕਹਿੰਦੀ ਵੀ ਆਹ ਭਾਈ ਨੂੰ ਤਾਂ ਮੈਂ ਜਹਾਜ਼ ਦੇ ਵਿੱਚ ਇਹ ਤਾਂ ਪੀਂਦੇ ਦੇਖਿਆ ਇਹਨੂੰ ਮੈਂ। ਅੱਛਾ ਉਹ ਬਾਈ ਜੀ ਉਹਨੇ ਬੰਦੇ ਨੇ ਸੁਸਾਈਡ ਕਰ ਲਿਆ ਬਾਅਦ ਵਿੱਚ, ਜਿਨ੍ਹਾਂ ਦੀਆਂ ਜ਼ਮੀਰਾਂ ਹੁੰਦੀਆਂ ਕਈਆਂ ਦੇ ਲੱਗ ਜਾਂਦੀ ਹੈ, ਹਰਟ ਹੋ ਜਾਂਦੀ ਹੈ ਗੱਲ। ਥੈਂਕ ਯੂ ਵੀਰ ਜੀ। ਪਰਮਿੰਦਰ ਸਿੰਘ ਜੀ ਲਾਈਨ ਨੰਬਰ 5। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਸਤਿ ਸ਼੍ਰੀ ਅਕਾਲ ਜੀ। ਐਕਚੁਅਲੀ ਟੌਪਿਕ ਬਹੁਤ ਵਧੀਆ ਹੈ ਜੀ। ਇਹ ਜਿਹੜਾ ਭਾਈ ਸਾਹਿਬ ਦੱਸ ਕੇ ਗਏ ਨੇ ਵੀ ਟੋਰਾਂਟੋ ਆ ਜਿਹੜਾ ਜੂਸ ਪੀਂਦਾ ਦੇਖ ਲਿਆ ਸੀ ਸਿੰਘ ਸਰਦਾਰ ਕੋਈ, ਤੇ ਐਲੀਗੇਸ਼ਨ ਮੈਂ ਵੀ ਸੁਣਿਆ ਵੀ ਗੁਰੂ ਅੱਗੇ ਜਾ ਕੇ ਉਹਨੇ ਅਰਦਾਸ ਕੀਤੀ ਵੀ ਆ ਤਾਂ ਬਹੁਤ ਜ਼ਿਆਦਾ ਉੱਥੇ ਹੀ ਸਰੀਰ ਛੱਡਤਾ। ਤੇ ਇਹ ਮੈਨੂੰ ਲੱਗਦਾ ਪਰਵਰਿਸ਼ ਹੋਈ ਆ ਸਰ। ਤੁਸੀਂ ਦੇਖ ਲਿਓ ਵੀ ਸਾਡੇ ਏਰੀਏ 'ਚ ਨਾ ਜਦੋਂ ਥੋੜੀ ਗਰੋਥ ਹੋ ਜਾਂਦੀ ਸੀ, ਬੈਟਰ ਥੋੜੀ ਜਿਹੀ ਸੋਚ ਹੋ ਜਾਂਦੀ ਸੀ, ਪੜ੍ਹਾਈ ਹੋ ਜਾਂਦੀ ਸੀ, ਉਹ ਬੰਦੇ ਸ਼ਹਿਰਾਂ 'ਚ ਨੂੰ ਨਿਕਲਣ ਲੱਗ ਜਾਂਦੇ ਸੀ ਜੀ, ਕਿਉਂਕਿ ਉਹ ਫਿਰ ਪਿੰਡ ਦਾ ਮਾਹੌਲ ਮੈਚ ਨਹੀਂ ਸੀ ਕਰਦਾ। ਕਿਉਂਕਿ ਪਿੰਡ 'ਚ ਜੇ ਮੇਰਾ ਵਿਚਾਰ ਨੇ, ਮੈਂ ਇਹ ਨਹੀਂ ਕਹਿੰਦਾ ਸਾਰੇ, ਤੇ ਉਹ ਫਿਰ ਕਈ ਵਾਰੀ ਉੱਥੇ ਜਿੱਦ 'ਚ ਹੋਣਾ, ਜੇ ਬੱਚਾ ਕੋਈ ਇੰਜੀਨੀਅਰਿੰਗ ਕਰਨੀ ਮੰਗਦਾ ਉਹਨੂੰ ਪੰਗੇ 'ਚ ਫਸਾਉਣਾ ਜਾਂ ਹੋਰ ਪਾਉਣਾ, ਫਿਰ ਉਹ ਜਿਹੜੇ ਸਿਆਣੇ ਮਾਂ ਪਿਓ ਸੀ ਉਹ ਕਹਿੰਦੇ ਬੇਟਾ ਤੂੰ ਇੱਥੋਂ ਨਿਕਲ ਜਾ, ਹਨਾ। ਸੋ ਉਹ ਜਿਹੜੀ ਮਾਨਸਿਕਤਾ ਇੱਥੇ ਆ ਗਈ ਸਰ, ਉਹੀ ਲੀਡ ਕਰ ਰਹੀ ਹੈ। ਮੈਂ ਤੁਹਾਨੂੰ ਬਸ ਇੱਕ ਸਕਿੰਟ 'ਚ ਹੋਰ, ਅਸੀਂ ਆਪਣੇ ਵਿਮਨ ਰਾਈਟ 'ਚੋਂ ਭੈਣ ਜੀ ਸੇਵਾ ਕਰ ਰਹੇ ਸੀ ਬੱਚਿਆਂ ਦੀ ਜਿਹੜੇ ਐਡਿਕਟਡ ਨੇ, ਤੇ ਇੱਕ ਬੱਚੇ ਤੁਸੀਂ ਦੇਖੋ ਵੀ ਇੱਧਰਲੇ ਬੱਚੇ ਕਿੰਨੇ ਇਮਾਨਦਾਰ ਹੈ। ਉਹ ਬੱਚਾ ਕੋਈ ਐਡਿਕਟਡ ਸੀ ਆਪਣਾ, ਤੇ ਉਹਦੇ ਕੋਲੇ ਗਏ ਤੇ ਉਹ ਕਹਿੰਦਾ ਆਂਟੀ ਤੂੰ ਜਾਣਦਾ ਮੈਂ ਬਹੁਤ ਬੈਡ ਆ, ਤੇ ਉਹ ਰੋਣ ਲੱਗ ਗਈ ਉਹਦੇ ਘਰ ਵਾਲਾ ਦਾ। ਉਹ ਕਹਿੰਦੀ ਪੁੱਤ ਤੂੰ ਕਿੱਥੇ ਬੈਡ ਆ, ਤੁਸੀਂ ਦੇਖੋ ਵੀ ਇੱਥੇ ਬੈਡ ਆਉਂਦਿਆਂ ਨੂੰ ਬੈਡ ਹੀ ਨਹੀਂ ਕਹਿੰਦੇ। ਥੈਂਕ ਯੂ ਸਰ। ਥੈਂਕ ਯੂ ਟਵਾਣਾ ਸਾਹਿਬ। ਥੈਂਕ ਯੂ ਕੰਗ ਸਾਹਿਬ ਲਾਈਨ ਨੰਬਰ 6। ਗਿੱਲ ਸਾਹਿਬ ਤੁਸੀਂ ਇੱਕ ਗੱਲ ਕੀਤੀ ਵੀ 6 ਲੱਖ ਦਾ ਘਰ 14 ਦਾ ਲਿਆ, ਤੇ ਕਹਾਵਤਾਂ ਹੁੰਦੀਆਂ ਚੱਕ ਤੋਂ ਪੱਥਰ ਪਾੜਦੀਆਂ, ਇਹ ਵੀ ਸ਼ਾਇਦ ਸੱਚੀਆਂ ਹੀ ਓਦਾਂ ਏਦਾਂ ਹੀ ਚੱਕ ਥੱਲ। ਉਹ ਏਦਾਂ ਵੀ ਉਹਦਾ ਇਲਾਜ ਸੌਖਾ ਹੀ ਆ, ਜਿਹਨਾਂ ਪੰਜਾਂ ਚਾਹੁੰਦੀ ਜਿਹਨਾਂ ਦੀ ਸੁਣੀ ਉਹਨਾਂ ਕੋਲ ਚੱਲ ਜਾਣ। ਅੱਛਾ ਜੀ ਮੈਂ ਗੱਲ ਇਹ ਕਰਾਂ, ਇਹ ਇੱਕ ਵਾਰੀ ਮੈਂ ਕਿਸੇ ਨੂੰ ਪ੍ਰੋਪਰਟੀ ਦਿਖਾ ਬੈਠਾ ਤਾਂ ਉਹ ਕਹਿੰਦਾ ਵੀ 300 ਦੀ ਬਣ ਗਿਆ ਤੇ ਚਾਂਦੀ ਆ, ਤਾਂ ਮੈਂ ਉਸੇ ਚੱਕਰ 'ਚ ਉਹ ਡੀਲ ਛੱਡ ਬੈਠਾ, ਜਿੱਦਾਂ ਕਿ ਉਹ ਤੋਂ ਯਾਰ ਨਹੀਂ ਹੋਇਆ ਕੰਮ। ਇਹ ਹੈਗਾ ਕੰਮ ਤਾਂ ਹੈਗਾ, ਪਰ ਮੈਂ ਗਿੱਲ ਸਾਹਿਬ ਇਹ ਸੋਚਦਾ ਇਸ ਚੱਕਰ 'ਚ ਲੋਕੀ ਦੁਖੀ ਬੜੇ ਬਹੁਤ ਜ਼ਿਆਦਾ ਪੇਨ ਹੈ ਜੀ, ਬਹੁਤ ਜ਼ਿਆਦਾ। ਦੇਖੋ ਇੱਥੇ ਬੈਠੇ ਨੂੰ ਟੋਰਾਂਟੋ ਕਿਹਦਾ ਸੂਟ ਕਿੱਦਾਂ, ਕਿਹਦਾ ਕੀ ਹੋਊਗਾ ਜਾਂ ਕਿੱਦਾਂ ਵੀ, ਉਹ ਦੱਸ ਤੂੰ ਕੀ ਕਰਨਾ। ਜੇ ਉਹ ਜਿਹੜਾ ਟਿਕਟੋਕ ਤੇ ਸਿਆਪਾ ਸਾਡੇ ਬੰਦਿਆਂ ਦੇ ਪਾਇਆ WhatsApp ਤੇ, ਮੈਂ ਤਾਂ ਹੋਰ ਕਿਸੇ ਦਾ ਸੁਣਦਾ ਹੀ ਨਹੀਂ। ਉਹ ਕਿੰਨੀ ਸ਼ਾਂਤ ਚ ਲੋਕੀ ਰਹਿਣ, ਅਸੀਂ ਤਾਂ ਇੰਨੇ ਪਿੱਟ ਸਿਆਪੇ ਚ ਪੈ ਗਏ। ਟਿਕਟੋਕ ਦਾ ਨੈਟ ਜਿਹਾ ਨੇ ਤਾਂ ਬੁਰਾ ਹਾਲ ਹੀ ਕਰ ਦਿੱਤਾ ਲੋਕਾਂ ਦਾ, ਸ਼ਾਂਤੀ ਦਾ ਭੰਗ ਗਿਆ। ਮੈਂ ਕਹਿੰਦਾ ਹਾਂ ਖਤਮ। ਗਿੱਲ ਸਾਹਿਬ ਤੁਸੀਂ ਏਦਾਂ ਦੇ ਲਿਆਇਆ ਕਰੋ, ਬਹੁਤ ਫਰਕ ਪੈਂਦਾ। ਧੰਨਵਾਦ ਜੀ। ਥੈਂਕ ਯੂ। ਤੁਸੀਂ ਪਬਲਿਕ ਦਾ ਕੋਈ ਕੰਮ ਕਰ ਲਓ, ਮੋਦੀ ਹੋ ਜਾਓ, ਜਦੇ ਹੀ ਉਦਣ ਹੀ
ਇਹ ਤਾਂ ਇਲੈਕਸ਼ਨ ਲੜਾ ਦਿੰਦੇ ਨੇ ਜਦੇ ਇਲੈਕਸ਼ਨ ਲੜਾ ਦਿੰਦੇ ਨੇ। ਕਿਤੇ ਤੁਸੀਂ ਇਕੱਠ 'ਚ ਚਲੇ ਜਾਓ, ਅੱਛਾ ਇਹ ਫਲਾਣੇ ਇਕੱਠ 'ਚ ਕਿਉਂ ਗਿਆ, ਮੇਰੀ ਸਾਰਿਆਂ ਨਾਲ ਬਣਦੀ ਹੈ, ਇਹ ਉੱਥੇ ਨਹੀਂ ਜਾ ਸਕਦਾ। ਹੈਰਾਨੀ ਦੀ ਗੱਲ ਹੈ ਅਸੀਂ ਸਾਡਾ ਸੋਚਣ ਦਾ ਪੱਧਰ ਕੀ ਹੈ। ਜਸਵਿੰਦਰ ਕੌਰ ਜੀ, ਲਾਈਨ ਨੰਬਰ 1। ਹੈਲੋ, ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਭੈਣ ਜੀ। ਹਾਂਜੀ, ਮੈਂ ਵੀ ਸੁਣਦੀ ਰਹਿੰਦੀ ਤੁਹਾਡਾ ਟੌਪਿਕ। ਧੰਨਵਾਦ। ਤੇ ਬਹੁਤ ਵਧੀਆ ਜਿੱਦਾਂ ਆਲਵੇਜ਼ ਹੀ ਲਿਆਉਂਦੇ ਤੁਸੀਂ। ਪਰ ਇਹ ਜਿੱਦਾਂ ਮੈਂ ਹੁਣ ਸੁਣਿਆ, ਆਪਣੇ ਬਾਬੇ ਜਾਂ ਆਪਣੇ ਪਿੱਛੇ ਫੈਮਲੀਆਂ ਹੁੰਦੀਆਂ ਸੀ, ਏਦਾਂ ਨਹੀਂ ਸੀ ਕਰਦੇ ਕਿਸੇ ਨਾਲ ਜੈਲਸ। ਜੇ ਕੋਈ ਬੱਚਾ ਹੁਣ ਜੌਬ ਤੇ ਲੱਗ ਜਾਂਦਾ ਆਪਣਾ, ਉਹਦੇ ਨਾਲ ਅੰਦਰੋਂ ਜੈਲਸ, ਆਲਵੇਜ਼ ਕਿਸੇ ਹੋਰ ਨੂੰ ਪੁੱਛੀ ਜਾਣਾ, ਇਹ ਕੰਮ ਕਰਨ ਲੱਗ ਗਿਆ ਉਹਦਾ ਬੱਚਾ, ਉੱਥੇ ਲੱਗ ਗਿਆ ਕਹਿੰਦੇ ਆ, ਏਦਾਂ ਦੀਆਂ ਗੱਲਾਂ ਕਰਨੀਆਂ। ਫਿਰ ਅਸੀਂ ਆਹ ਗੱਡੀ ਲੈ ਲਈ, ਅਸੀਂ ਉਹ ਕਰ ਲਿਆ। ਬੱਚੇ ਬਾਅਦ ਚ ਜਦੋਂ ਫੋਨ ਰੱਖ ਦਿੰਦੇ ਹੱਸਦੇ ਬੜਾ ਆ, ਕਹਿੰਦੇ ਕਿ ਇਹ ਕਿੱਦਾਂ ਦੀਆਂ ਗੱਲਾਂ ਕਰਦੇ ਆ ਜਿਹੜੇ ਪੁੱਛ ਰਹੇ ਆ ਸਵਾਲ। ਤੇ ਸਾਡੇ ਚਾਚੇ ਤਾਏ ਹੋ ਕੇ, ਸਾਡੇ ਰਿਸ਼ਤੇਦਾਰ ਹੋ ਕੇ, ਤੇ ਫਰੈਂਡ, ਸਾਡੇ ਫਰੈਂਡ ਵੀ ਨਹੀਂ ਏਦਾਂ ਕਰਦੇ। ਤੁਹਾਡੀਆਂ ਫੈਮਲੀਆਂ ਕਾਹਤੋਂ ਏਦਾਂ ਕਰਦੀਆਂ? ਬਿਲਕੁਲ ਗੱਲ ਠੀਕ ਆ। ਨਿਆਣੇ ਸਵਾਲ ਪੁੱਛਦੇ ਆ ਏਦਾਂ ਦੇ, ਹਨਾ। ਤੇ ਤੁਸੀਂ ਪਹਿਲਾਂ ਤੋਂ ਹੀ ਏਦਾਂ ਆ, ਇੰਡੀਆ ਤੋਂ ਹੀ ਏਦਾਂ ਸੀਗੇ? ਮੈਂ ਕਿਹਾ ਅਸੀਂ ਕਹੀਦਾ ਕਿ ਅਸੀਂ ਆਏ ਤਾਂ ਇੱਥੇ ਸੀਗੇ, ਪਰ ਇੱਥੇ ਮਗਰ ਫੇਰ ਉਹੀ ਕੁਛ ਚੱਲਣ ਲੱਗ ਗਿਆ। ਇਸ ਕਰਕੇ ਤੁਹਾਡੀਆਂ ਬਾਕੀ ਵੀ ਸਾਰਿਆਂ ਨੇ ਦੱਸ ਹੀ ਦਿੱਤੀਆਂ ਗੱਲਾਂ। ਚਲੋ ਵੀ ਹੋਰ ਵੀ ਪਿੱਛੇ ਲੈਣੀਆਂ ਕਰ ਲਾ ਤੁਸੀਂ ਜੀ। ਹਾਸਾ ਬਹੁਤ ਆਉਂਦਾ ਸੁਣ ਕੇ ਗੱਲਾਂ ਇਹਨਾਂ ਦੀ। ਧੰਨਵਾਦ ਜੀ ਭੈਣ ਜੀ, ਧੰਨਵਾਦ। ਸਰ ਕੁਲਦੀਪ ਸਿੰਘ ਸਮਰਾ ਜੀ, ਲਾਈਨ ਨੰਬਰ 2। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਮਰਾ ਸਾਹਿਬ। ਜਨਾਬ, ਇਹ ਜਿਹੜਾ ਦੂਜੇ 'ਚ ਨੁਕਸ ਕੱਢਣੇ ਤੇ ਵਿਰੋਧੀ ਤੇ ਝੂਠੇ ਦੋਸ਼ ਲਾਉਣੇ, ਇਹ ਕੋਈ ਨਵੀਂ ਗੱਲ ਨਹੀਂ। ਇਹ ਤਾਂ 240 ਸਾਲ ਪਹਿਲਾਂ ਚਾਰਲਸ ਗ੍ਰਾਂਟ ਨੇ, ਉਹ ਈਸਟ ਇੰਡੀਆ ਕੰਪਨੀ ਦੇ ਡਾਇਰੈਕਟਰ ਨੇ ਕਿਹਾ ਸੀ ਵੀ ਭਾਰਤੀਆਂ ਦਾ ਕਰੈਕਟਰ ਆ, ਤੇ ਇਹਦੇ ਵਿੱਚ ਕੋਈ ਸੁਧਾਰ ਨਹੀਂ ਹੋਇਆ, ਵਾਧਾ ਹੀ ਹੋਇਆ। ਤੇ ਮੈਂ ਜਦੋਂ ਲੋਕ ਸੇਵਾ 'ਚ ਪਿਆ ਸੀ ਤਾਂ ਮੈਂ ਪੁਲਿਸ ਦੇ ਬਰਖਲਾ ਬਹੁਤ ਬੋਲਦਾ ਸੀ, ਮੁਜ਼ਾਹਰੇ ਵੀ ਕਰਦਾ ਸੀ। ਤੇ ਇੱਕ ਕਾਮਰੇਡਾਂ ਦਾ ਗਰੁੱਪ ਸੀ, ਤੇ ਉਹ ਲੋਕੀ ਫਿਰ ਪਹਿਲਾਂ ਉਹਨਾਂ ਦੇ ਬਹੁਤ ਜਾਂਦੇ ਸੀ, ਫਿਰ ਉਹਨਾਂ ਦੇ ਜਾਣੋਂ ਹਟ ਗਏ। ਫਿਰ ਉਹਨੇ ਕਿਹਾ ਵੀ ਇਹ ਤਾਂ ਸਾਡੇ ਬੰਦੇ, ਸਾਡੀ ਫੋਲੋਇੰਗ ਹੋ ਗਿਆ। ਫਿਰ ਉਹਨਾਂ ਨੇ ਦਿਨ ਰਾਤ ਇੱਕੋ ਗੱਲ ਸ਼ੁਰੂ ਕਰਤੀ, ਜਿੱਥੇ ਜਾਣਾ ਉਹ ਕੁਲਦੀਪ ਸਮਰਾ ਪੁਲਿਸ ਦਾ ਟਾਊਟ ਹੈ, ਕੁਲਦੀਪ ਸਮਰਾ ਪੁਲਿਸ ਦਾ ਟਾਊਟ ਹੈ। ਦੱਸੋ, ਹੈਂ? ਮੈਂ ਪੁਲਿਸ ਦੇ ਬਰਖਲਾਫ ਮੁਜ਼ਾਹਰੇ ਕਰਦਾ ਤੇ ਇੱਕ ਪੁਲਿਸ ਚੀਫ ਨੇ ਅਸਤੀਫਾ ਦੇ ਦਿੱਤਾ ਕਿ ਮੈਂ ਨਹੀਂ ਰੋਜ਼ ਦਾ ਬਕਵਾਸ ਸਹਿ ਸਕਦਾ ਮੇਰੇ ਬਰਖਲਾਫ। ਤੇ ਉਹ ਇੱਕ ਵਾਰੀ ਮੈਂ ਪੁਲਿਸ ਨਾਲ ਪੰਗਾ ਲੈ ਲਿਆ ਤੇ ਮੈਨੂੰ ਪੁਲਿਸ ਨੇ ਥੋੜਾ ਜਿਹਾ ਕੁੱਟਿਆ ਵੀ, ਤੇ ਉਹ ਬੜੀ ਨਿਊਜ਼ ਬਣੀ ਸਾਰੇ ਨੈਸ਼ਨਲ ਲੈਵਲ ਤੇ। ਤੇ ਇੱਕ ਉਹੋ ਹੀ ਜਿਹੜਾ ਕਾਮਰੇਡ ਦਿਨ ਰਾਤ ਜਾਂ ਥਾਂ ਜਾ ਕੇ ਕਹਿੰਦਾ ਹੁੰਦਾ ਸੀ ਕੁਲਦੀਪ ਸਰ ਪੁਲਿਸ ਦਾ ਟਾਊਟ ਹੈ, ਉਹ ਮੈਨੂੰ ਮਿਲ ਗਿਆ ਕਿਸੇ ਮਾਲ 'ਚ, ਕਹਿੰਦਾ ਉਹ ਤੈਨੂੰ ਪੁਲਿਸ ਨੇ ਕੁੱਟਿਆ, ਤੂੰ ਸਾਡੇ ਕੋਲ ਆਉਂਦਾ। ਮੈਂ ਕਿਹਾ ਨਾਲੇ ਤੁਸੀਂ ਮੈਨੂੰ ਕਹਿੰਦਾ ਵੀ ਮੈਂ ਪੁਲਿਸ ਦਾ ਟਾਊਟ ਆ, ਮੈਂ ਤੁਹਾਡੇ ਕੋਲ ਕੀ ਕਰਨ ਆਉਂਦਾ? ਉਹ ਹੈਗਾ ਤੂੰ ਪੁਲਿਸ ਦਾ ਟਾਊਟ ਹੀ ਆ। ਕਰੈਕਟਰ ਆ ਜੀ। ਥੈਂਕ ਯੂ ਸਮਰਾ ਸਾਹਿਬ। ਗਗਨ, ਲਾਈਨ ਨੰਬਰ 3। ਹੈਲੋ, ਸਤਿ ਸ਼੍ਰੀ ਅਕਾਲ ਬਾਈ ਜੀ। ਜੀ ਸਤਿ ਸ਼੍ਰੀ ਅਕਾਲ ਬਾਈ। ਮੈਨੂੰ ਲੱਗਦਾ ਵਾ ਬਈ ਤੁਹਾਡਾ ਟੌਪਿਕ ਤਾਂ ਵਧੀਆ ਬਹੁਤ ਹੈ ਜੀ, ਤੇ ਵੀ ਲੋਕ ਨਾ ਸਿਆਣੇ ਹੋ ਗਏ ਜ਼ਿਆਦਾ ਜੀ ਹੁਣ। ਪਹਿਲਾਂ ਲੋਕ ਸਿਆਣੇ ਘੱਟ ਸੀ, ਜਿੰਨੇ ਕੁ ਵੀ ਜੀ ਉਨੀ ਸਿਆਣਪ ਵਰਤਦੇ ਸੀ, ਕਹਿੰਦੇ ਘੱਟ ਸੀ, ਬੋਲਦੇ ਘੱਟ ਸੀ। ਮਤਲਬ ਹੁਣ ਲੋਕ ਸਿਆਣੇ ਇੰਨੇ ਹੋ ਗਏ ਪਰ ਵਰਤਦੇ ਨਹੀਂ। ਜਿਵੇਂ ਹੁਣ ਰੇਡੀਓ, ਗੁਰਦੁਆਰੇ, ਜਿੱਥੇ ਵੀ ਜਾਂਦੇ ਹੋ ਆਪਾਂ ਨੂੰ ਸਿਆਣੇ ਹੀ ਮਿਲਦੇ ਆ ਸਾਰੇ ਪਾਸੇ। ਆਪਣੀ ਕਮਿਊਨਿਟੀ 'ਚ ਆਪਾਂ ਨੂੰ ਇੰਕਲੂਡਿੰਗ ਨਹੀਂ, ਜੀਨੀਅਸ ਹੋ ਗਏ, ਸਿਆਣਪ ਨਹੀਂ ਕਿਤੇ ਦੀ ਹੈਗੀ। ਥੈਂਕ ਯੂ। ਕਰਨਦੀਪ ਸਿੰਘ ਜੀ, ਲਾਈਨ ਨੰਬਰ 4। ਗਿੱਲ ਸਾਹਿਬ ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਕਰਨਦੀਪ। ਗਿੱਲ ਸਾਹਿਬ ਤੁਸੀਂ ਅਕਸਰ ਦੇਖਿਆ ਹੋਣਾ, ਮਤਲਬ ਮੈਂ ਨਾ ਇੱਕ ਵੀਡੀਓ ਦੇਖੀ ਸੀਗੀ, ਇੱਕ ਆਪਣਾ ਕੋਈ ਟਰੱਕ ਵਾਲਾ ਵੀਰ ਸੀਗਾ, ਉਹਨੇ ਨਾ ਕਿਤੇ ਵੇਅਰ ਹਾਊਸ ਦੇ ਵਿੱਚ ਖਣੀ ਲੌ ਦਾ ਵੇਅਰ ਹਾਊਸ ਸੀ ਜਾਂ ਕਿਵੇਂ, ਉਹਨੇ ਨਾ ਟਰੱਕ ਬੈਕ ਕਰਕੇ ਲਾਇਆ ਸੀਗਾ ਜੀ, ਤੇ ਉਹਦੇ ਵਿੱਚੋਂ ਨਾ ਵੀਡੀਓ ਬਣਾਉਂਦਾ ਪਿਆ ਸੀਗਾ। ਤੇ ਉਹਨੇ ਨਾ ਬੜੀ ਵਧੀਆ ਗੱਲ ਕੀਤੀ। ਉਹਨੇ ਵੀਡੀਓ ਬਣਾਉਂਦੇ ਕਿਹਾ, ਕਹਿੰਦਾ ਵੇਖੋ ਹੁਣ, ਕਹਿੰਦਾ ਨਾਲ ਸਾਹਮਣੇ ਬੇਕਰੀ ਆ, ਨਾਲ ਵੇਅਰ ਹਾਊਸ, ਕਹਿੰਦਾ 5 ਵਜੇ ਛੁੱਟੀ ਹੋਣੀ ਹੈ ਸਟਾਫ ਨੂੰ। ਕਹਿੰਦਾ ਕਹਿੰਦਾ ਗੋਰੀਆਂ ਚੱਲੀਆਂ 5-7, ਕਹਿੰਦਾ ਹੱਸਦੀਆਂ ਆਉਂਦੀਆਂ, ਕਹਿੰਦਾ ਉਸ ਤੋਂ ਬਾਅਦ ਫਿਲਪੀਨੀਆਂ ਆ ਗਈਆਂ, ਕਹਿੰਦਾ ਫਿਲਪੀਨੀਆਂ ਕਹਿੰਦਾ ਕਿਵੇਂ ਹੱਸਦੀਆਂ ਆਉਂਦੀਆਂ, ਇੱਕ ਦੂਜੇ ਦੇ ਵਿੱਚ ਵੱਜਦੀਆਂ ਤੁਰੀਆਂ ਆਉਂਦੀਆਂ, ਹਨਾ। ਕਹਿੰਦਾ ਹੁਣ ਇਸ ਤੋਂ ਬਾਅਦ ਵੇਖਿਆ ਜੇ ਸ਼ਿਫਟ ਆਪਣੇ ਵਾਲਿਆਂ ਦੀ ਡਨ ਹੋਣੀ ਆ ਬੇਕਰੀ ਦੇ ਵਿੱਚੋਂ। ਅੱਛਾ। ਤੇ ਖੈਰ ਬੰਦਿਆਂ ਬਾਰੇ ਤਾਂ ਸਭ ਨੂੰ ਪਤਾ ਹੀ ਹੈ, ਚਲੋ ਜੋ ਉਹਨਾਂ ਬਾਰੇ ਤਾਂ ਆਪਾਂ ਜਿੰਨਾ ਨਾ ਕਹੀਏ ਚੰਗਾ ਹੀ ਆ, ਪਰ ਲੇਡੀਜ਼ ਬਾਰੇ ਵੀ ਮੈਂ ਗੱਲ ਕਰਦਾ ਵੀ ਉਹਨੇ ਉਹ ਵੀਡੀਓ ਦੇ ਵਿੱਚ ਮੈਨੂੰ ਲੱਗਦਾ ਹਜੇ ਵੀ YouTube ਤੇ ਪਈ ਹੋਊਗੀ, ਉਹਨੇ ਦੱਸਿਆ
ਉਹਦੇ ਵਿੱਚ ਆਪਣੀਆਂ ਬੀਬੀਆਂ ਮੁਰਝਾਈਆਂ ਜੀਆਂ ਤੁਰੀਆਂ ਆਉਣ, ਮਤਲਬ ਕੱਲੀ ਕੱਲੀ, ਜਿਵੇਂ ਨਹੀਂ ਮਤਲਬ ਉਹ ਆਪਣਾ ਸਿਰ ਜਿਹਾ ਸੁੱਟਿਆ ਤੇ ਜਿਵੇਂ ਪਤਾ ਨਹੀਂ ਕੀ ਹੋ ਗਿਆ, ਮਤਲਬ ਇੰਨਾ ਨੈਗੇਟਿਵਿਟੀ ਨਾਲ ਭਰੀਆਂ ਤੁਰੀਆਂ ਆਉਣ। ਕੰਮ ਉਹਨਾਂ ਨੇ ਵੀ ਬਰਾਬਰ ਦਾ ਕੀਤਾ, ਠੀਕ ਹੈ। ਉਹ ਵੀਡੀਓ ਦੇ ਵਿੱਚ ਪਤਾ ਲੱਗਦਾ, ਕਿਉਂਕਿ ਮੇਰਾ ਪ੍ਰੋਫੈਸ਼ਨ ਇਹ ਰਿਹਾ ਤੇ ਮੇਰਾ ਲੇਡੀਜ਼ ਦੇ ਨਾਲ ਜ਼ਿਆਦਾ ਆਪਣਾ ਵਾਹ ਵਾਸਤਾ ਪੈਂਦਾ ਹੁੰਦਾ ਸੀ ਕੰਮ ਦੇ ਵਿੱਚ। ਆਪਣੇ ਜਦੋਂ ਬ੍ਰੇਕ ਲੈਣ ਬਹਿ ਜਾਂਦੇ ਹੁੰਦੇ ਸੀ ਨਾ ਗਿੱਲ ਸਾਹਿਬ ਜੀ, ਦੂਜਿਆਂ ਨੇ ਕੀ ਕਰਨਾ, ਕੋਈ ਮੂਵੀ ਲਾ ਲੈਣੀ ਨੈਟਫਲਿਕਸ ਤੇ, ਕੋਈ ਫਨੀ ਵੀਡੀਓ ਵੇਖ ਲੈਣੀ, ਨਾਲ ਹੈੱਡਫੋਨ ਲਾ ਕੇ ਤੇ ਨਾਲ ਆਪਣਾ ਖਾਣਾ ਖੂਣਾ ਖਾ ਲੈਣਾ ਬ੍ਰੇਕ ਦੇ ਵਿੱਚ। ਆਪਣੇ ਬੰਦਿਆਂ ਨੇ, ਆਪਣੇ ਬੀਬੀਆਂ ਨੇ ਕੀ ਕਰਨਾ ਕਿ ਕੋਈ ਨਾ ਹਾਂ ਮੇਰੀ ਨਨਾਣ ਕੱਲ ਆਈ ਸੀਗੀ, ਉਹਦਾ ਜਵਾਕ ਦੇ ਇੰਨੇ ਜਨਮ ਦਿਨ ਸੀਗਾ, ਫਿਰ ਸਾਨੂੰ ਗਿਫਟ ਦਾ ਸਿਆਪਾ ਪੈ ਗਿਆ, ਅਸੀਂ ਫਿਰ ਉੱਧਰ ਗਏ। ਉਹ ਮਤਲਬ ਸਾਡੀਆਂ ਗੱਲਾਂ ਉੱਥੇ ਹੀ ਰਹਿ ਜਾਂਦੀਆਂ। ਉਹ ਫਲਾਨੇ ਦੇ ਘਰੇ ਜਵਾਕ ਹੋਣ ਵਾਲਾ, ਮੈਂ ਉਹਨੂੰ ਪੁੱਛਿਆ ਤੇਰੇ ਮੁੰਡਾ ਹੋਣਾ ਕਿ ਕੁੜੀ ਹੋਣੀ ਆ, ਉਹ ਮੈਨੂੰ ਦੱਸਦੀ ਨੀ ਗੀ। ਵੇਖ ਲਾ ਭਾਈ, ਮੈਂ ਤਾਂ ਆਪਦੇ ਵਾਰੀ ਉਹਨੂੰ ਮਿੰਟ ਚ ਦੱਸਤਾ ਸੀ ਵੀ ਮੇਰੇ ਤਾਂ ਕੁੜੀ ਹੋਣੀ ਆ, ਤੇ ਆਪਦੇ ਵਾਰੀ ਲੁਕਾਉਂਦੇ ਆ ਲੋਕ। ਮਤਲਬ ਕਿੰਨੀਆਂ ਨਿੱਕੀਆਂ ਨਿੱਕੀਆਂ ਗੱਲਾਂ ਜਿਹੜੀਆਂ ਕਿ ਸਾਡੇ ਲਈ ਮਤਲਬ ਹੀ ਨਹੀਂ ਹੋਣਾ ਚਾਹੀਦਾ ਗਾ। ਇਹੋ ਜਿਹੀ ਨੈਗੇਟਿਵਿਟੀ ਅਸੀਂ ਜਦੋਂ ਸੋਚ ਕੇ ਗਿੱਲ ਸਾਹਿਬ, ਜਦੋਂ ਇੱਕ ਨੈਗੇਟਿਵ ਥਾਟ ਆਉਂਦਾ ਨਾ ਜੀ, ਉਹ ਤੁਹਾਡੇ ਨਿਊਕਲੀਅਰ ਰਿਐਕਸ਼ਨ ਵਾਂਗੂ ਅੱਗੋਂ 10 ਥਾਟ ਪੈਦਾ ਕਰਦਾ ਦਿਮਾਗ ਦੇ ਵਿੱਚ, ਹੋਰ 10 ਨੈਗੇਟਿਵ ਆਉਣਗੇ। ਜਦੋਂ ਤੁਸੀਂ ਜਿੰਨੀ ਦੇਰ ਤੱਕ ਤੁਸੀਂ ਕਿਸੇ ਨਾਲ ਉਹ ਗੱਲ ਕਲੀਅਰ ਨਹੀਂ ਕਰੋ, ਹੁਣ ਮੰਨ ਲਓ ਕਿਸੇ ਨਾਲ ਤੁਹਾਡਾ ਮਾੜਾ ਮੋਟਾ ਨੋਕ ਝੋਕ ਹੋ ਜੇ ਪਾਰਟੀ ਦੇ ਵਿੱਚ, ਅਗਲਾ ਬੰਦਾ ਬਿਨਾਂ ਕਹਿਆ ਤੁਹਾਨੂੰ ਕੋਈ ਗਾਲ ਗਦੱਪਾ ਕਹਿਆ ਘਰੇ ਜਾਂਦਾ ਰਵੇ, ਤੁਸੀਂ ਗਿੱਲ ਸਾਹਿਬ 2 ਦਿਨ ਘੱਟੋ ਘੱਟ ਤੁਸੀਂ ਬੰਦਾ ਆਮ ਜਿਹੜਾ ਨਾ ਸੌਣ ਨਾਰਮਲ ਹੀ ਨਹੀਂ ਹੁੰਦਾ ਨਾਰਮਲ ਹੀ ਨਹੀਂ ਹੁੰਦਾ ਯਾਰ। ਉਹਨੇ ਮੈਨੂੰ ਕੁਛ ਕਿਹਾ ਹੀ ਨਹੀਂਗਾ, ਐਂ ਕਿਵੇਂ ਹੋ ਗਿਆ, ਉਹਨੇ ਮੈਨੂੰ ਐਂ ਕਿਵੇਂ ਜਾਣਦੇ ਤਾਂ ਮੈਨੂੰ ਕੁਛ ਕਿਹਾ ਹੀ ਨਹੀਂਗਾ। ਮਤਲਬ ਤੁਸੀਂ ਦੇਖੋ ਇਹ ਚੀਜ਼ਾਂ ਹੈ ਮਤਲਬ ਨਾ ਦਿਮਾਗ 'ਚ ਕਿੰਨਾ ਅਸਰ ਪਾਉਂਦੀਆਂ ਜਦੋਂ ਅਸੀਂ ਕਿਸੇ ਦੇ ਵੱਲ ਇੰਨਾ ਜ਼ਿਆਦਾ ਧਿਆਨ ਦਿੰਦੇ ਹਾਂ ਜੀ। ਥੈਂਕ ਯੂ ਗਿੱਲ ਸਾਹਿਬ, ਥੈਂਕ ਯੂ ਬਾਈ ਜੀ। ਖਬਰਾਂ ਤੋਂ ਪਹਿਲਾਂ ਸਰਦਾਰ ਜਸਵੀਰ ਸਿੰਘ ਜੀ। ਹੈਲੋ ਜੀ, ਧੰਨਵਾਦ ਸਰਦਾਰ ਬਹਾਦਰ। ਮੇਰਾ ਖਿਆਲ ਮੈਨੂੰ ਤਾਂ ਸਮਾਂ ਹੀ ਰੂੰਗੇ ਵਾਲਾ ਦੇਣ ਲੱਗਿਆ। ਕੋਈ ਨਾ ਜੀ, ਕੋਈ ਨਾ, ਤੂੰ ਕੋਈ ਆਪਾਂ ਖਬਰਾਂ ਚੱਕ ਦਿਆਂਗੇ, ਉੱਪਰ ਲੈ ਜਾਾਂਗੇ। ਧੰਨਵਾਦ। ਨਹੀਂ ਧੰਨਵਾਦ। ਐਕਚੁਅਲੀ ਜਿੰਨੇ ਵੀ ਸਰਦਾਰਾਂ ਨੇ ਗੱਲ ਕੀਤੀ ਹੈ ਨਾ, ਵਿਅਕਤੀਗਤ ਗੱਲ ਕੀਤੀ ਹੈ। ਬੇਸਿਕਲੀ ਇਹ ਵਿਅਕਤੀਗਤ ਸਮੱਸਿਆ ਨਹੀਂ ਹੈ, ਮੈਨੂੰ ਇਉਂ ਲੱਗਦਾ, ਮੈਂ ਹੋ ਸਕਦਾ ਮੈਂ ਤਾਂ ਗਲਤ ਹੋਵਾਂ। ਇਹ ਵਿਅਕਤੀਗਤ ਸਮੱਸਿਆ ਨਹੀਂ ਹੈ, ਇਹ ਸਮੂਹਕ ਸਮੱਸਿਆ। ਮਨੁੱਖ ਦੀ ਆਪਣੀ ਸੀਰਤ ਦੀ ਘਾੜਤ ਦੀ ਊਣਤਾਈ ਦਾ ਪ੍ਰਗਟਾਵਾ ਹੈ। ਜਦੋਂ ਮਨੁੱਖ ਆਪਣੇ ਆਪ ਦੇ ਵਿੱਚ ਵਿਗੜ ਜਾਂਦਾ, ਆਪਣੇ ਆਪ 'ਚ, ਅਸੀਂ ਤਾਂ ਲੋਕਾਂ ਦੇ ਵਿਗਾੜ ਦੇਨੇ ਆ। ਜਦੋਂ ਮਨੁੱਖ ਆਪਣੇ ਆਪ 'ਚ ਵਿਗੜ ਜਾਂਦਾ, ਉਹ ਆਪਣੇ ਆਪ 'ਚ ਕੀ ਵਿਗੜਦਾ, ਉਹਨੂੰ ਆਪਣੇ ਆਪ ਤੇ ਭਰੋਸਾ ਟੁੱਟ ਜਾਂਦਾ, ਉਹਨੂੰ ਆਪਣੇ ਆਪ ਤੇ ਆਪਣੀ ਜਿਹੜੀ ਸੀਰਤ ਹੈ ਉਹਦੇ ਉੱਤੇ ਮਾਣ ਹੋਣੋਂ ਉਹਨੂੰ ਸ਼ਰਮ ਆਉਣ ਲੱਗ ਜਾਂਦੀ ਹੈ। ਆਪਣੇ ਆਪ ਦੇ ਵਿੱਚ ਉਹ ਪਿਆਰ ਆਪਣੇ ਆਪ ਨੂੰ ਕਰਨ ਤੋਂ ਕੰਨੀ ਕਤਰਾਉਣ ਲੱਗ ਜਾਂਦਾ। ਜਦੋਂ ਮਨੁੱਖ ਦੇ ਵਿੱਚ ਇਹ ਊਣਤਾਈਆਂ ਆਉਂਦੀਆਂ ਨੇ, ਫਿਰ ਮਨੁੱਖ ਦੂਜਿਆਂ ਪ੍ਰਤੀ ਸੋਚਦਾ ਤੇ ਗੱਲ ਕਰਦਾ ਤੇ ਵਹਿੰਦਾ। ਹੁਣ ਗੁਰੂ ਪਾਤਸ਼ਾਹ ਦੇਖੋ, ਐਕਚੁਅਲੀ ਅਸੀਂ ਟੁੱਟੇ ਹੋਏ ਹਾਂ। ਅਸੀਂ ਟੁੱਟੇ ਹੋਏ ਕਿਹਦੇ ਨਾਲੋਂ? ਅਸੀਂ ਟੁੱਟੇ ਹੋਏ ਹਾਂ ਆਪਣੇ ਆਪ ਨਾਲ। ਮਨ ਚਾਹਤ ਕੁਛ ਔਰ, ਮਨ ਕੁਛ ਹੋਰ ਹਮੇਸ਼ਾ ਭਾਲਦਾ। ਔਰ ਇਹ ਕੀ ਔਰ ਹੈ ਭਾਈ? ਜਦੋਂ ਏਦਾਂ ਦੀਆਂ ਗੱਲਾਂ ਦੇ ਨਾਲ ਲੜ ਕੇ ਅਸੀਂ ਬਹੁਤੀਆਂ ਗੱਲਾਂ ਇਕੱਠੀਆਂ ਕਰਦੇ ਹਾਂ, ਫਿਰ ਕੀ ਹੁੰਦਾ? ਚਿੱਤ ਵਿਤਰੇ ਉੱਠ ਗੌਰ। ਜਿਹੜੇ ਚਿੱਤ ਨੇ ਚੰਗਿਆਈ ਵਾਲੇ ਪਾਸੇ ਜਾਣਾ, ਮਨ ਉਹਨੂੰ ਠੱਗ ਲੈਂਦਾ। ਫਿਰ ਨਾਨਕ ਫਾਸੀ ਗੱਲ ਪਰੀ। ਆ ਜਿਹੜਾ ਕੁਛ ਅਸੀਂ ਟਟਵੈਰ ਨੂੰ ਵੇਖ ਕੇ ਤੜਫਦੇ ਆ, ਇਹ ਫਾਹਾ ਹੀ ਆ, ਹੋਰ ਕੀ ਆ ਇਹ? ਜਦੋਂ ਮਨੁੱਖ ਨੇ ਤੋਂ ਸੁਚੇਤ ਹੋਣਾ। ਮੈਨੂੰ ਯਾਦ ਆ ਸਰਦਾਰ ਬਹਾਦਰ, ਮੈਂ ਜਦੋਂ ਇੱਥੇ ਆਇਆ ਸੀ ਨਾ, ਅਮਰੀਕਾ ਦੇ ਵਿੱਚ ਇੱਕ ਕਾਲਾ ਜੱਜ ਪਹਿਲੀ ਵਾਰੀ ਸੁਪਰੀਮ ਕੋਰਟ 'ਚ ਨਿਯੁਕਤ ਹੋ ਰਿਹਾ ਸੀ, ਮਿਸਟਰ ਥਾਮਸ, ਜੱਜ ਥਾਮਸ। ਅੱਜ ਵੀ ਉਹ ਉੱਥੇ ਸਰਵ ਕਰ ਰਹੇ ਨੇ। ਉਹਨਾਂ ਦੀ ਇੰਟਰਵਿਊ ਚੱਲਦੀ ਸੀ ਸੈਨੇਟ ਦੇ ਅੱਗੇ, ਤੇ ਮੇਰਾ ਐਕਸੀਡੈਂਟ ਹੋਇਆ ਸੀ ਤੇ ਮੈਂ ਘਰੇ ਬੈਠਾ ਹੁੰਦਾ ਸੀ, ਮੈਂ ਵੇਖਦਾ ਹੁੰਦਾ ਸੀ। ਉਹਨਾਂ ਨੇ ਉਹਨੂੰ ਸਵਾਲ ਕਰਨੇ, ਕਈ ਉਹਨੂੰ ਨਿੱਜੀ ਸਵਾਲ ਕਰਨੇ, ਤਾਂ ਉਹਨੇ ਕਹਿਣਾ ਨੋ ਆਈ ਐਮ ਨਾਟ ਗੋਇੰਗ ਟੂ ਗਿਵ ਯੂ ਆਨਸਰ। ਮੈਂ ਆਪਦੇ ਮੇਰਾ ਮੁੰਡਾ ਉਦੋਂ 9ਵੀਂ 'ਚ ਪੜ੍ਹਦਾ ਸੀ, ਮੈਂ ਉਹਨੂੰ ਪੁੱਛਿਆ, ਮੈਂ ਕਿਹਾ ਯਾਰ ਇਹਨੂੰ ਜੱਜ ਕਿਵੇਂ ਲਾਉਣਗੇ? ਇਹ ਸਵਾਲ ਪੁੱਛਦੇ ਨੇ, ਜਵਾਬ ਤਾਂ ਦਿੰਦਾ ਨਹੀਂ। ਉਹ ਮੈਨੂੰ ਕਹਿੰਦਾ, ਡੈਡ ਇਹਦਾ ਪਰਸਨਲ ਆ, ਕਿਸੇ ਵੀ ਹਸਤੀ ਨੂੰ ਤੁਹਾਡੇ ਤੇ ਪਰਸਨਲ ਸਵਾਲ ਕਰਨ ਦਾ ਹੱਕ ਨਹੀਂ ਹੈ। ਮੈਨੂੰ ਸਰਦਾਰ ਬਹਾਦਰ, ਮੈਂ ਸਰਵਿਸ ਕਰਦਾ ਆਇਆ, 13-14 ਸਾਲ ਮੈਂ ਸਰਵਿਸ ਕੀਤੀ ਹੈ, ਮੈਂ ਪੜ੍ਹਿਆ, ਪਰ ਮੈਨੂੰ ਇੱਥੇ ਆ ਕੇ ਪਹਿਲੀ ਵਾਰੀ ਪਤਾ ਲੱਗਿਆ ਵੀ ਸਾਡਾ ਕੋਈ ਆਪਣਾ ਵੀ ਹੁੰਦਾ। ਔਰ ਬਹੁਤ ਗਿਣਤੀ ਪੰਜਾਬ ਦੇ ਜਿਹੜੇ ਅਸੀਂ ਵਸਿੰਦੇ ਆਦਮੀ ਜਾਂ ਔਰਤਾਂ, ਭਾਵੇਂ ਕਿੰਨੀਆਂ ਪੋਸਟਾਂ ਤੋਂ ਆ ਗਏ, ਸਾਨੂੰ ਇਹ ਅਹਿਸਾਸ ਨਹੀਂ ਹੈ ਵੀ ਸਾਡਾ ਆਪਣਾ ਕਿੰਨਾ ਤੇ ਸਾਡਾ ਜਵਾਬ ਦੇਣ ਵਾਲਾ ਕਿਹੜਾ। ਜਿਹੜੇ ਬੰਦੇ ਨੂੰ ਆਪਣੇ ਆਪ ਦੇ ਉੱਤੇ ਭਰੋਸਾ ਨਹੀਂ, ਕੌਨਫੀਡੈਂਸ ਨਹੀਂ ਹੈ, ਉਹ ਫਿਰ ਇਹੀ ਕੁਛ ਕਰੂ। ਸਰਦਾਰ ਜੀ, ਸਾਨੂੰ ਇਹ ਲਰਨ ਕਰਨ ਦੀ ਲੋੜ ਆ ਮੇਰਾ ਖਿਆਲ, ਬਜਾਏ ਇਹਦੇ ਕਿ ਕੌਣ ਮਾੜਾ ਕੌਣ ਚੰਗਾ। ਅਸੀਂ ਇਹ ਲਰਨ ਕਰੀਏ
ਕਿ ਮੇਰਾ ਆਪਣਾ ਕੀ ਆ ਤੇ ਮੈਂ ਉਹਦੇ ਉੱਤੇ ਕੌਨਫੀਡੈਂਸਲੀ ਕਿਵੇਂ ਜਿਉਣਾ। ਹੁਣ ਉਦਾਹਰਨ ਦੇ ਤੌਰ ਤੇ ਅਸੀਂ ਸਾਰੇ ਸਿੱਖ ਹਾਂ, ਸਿੱਖੀ ਦੇ ਵਿੱਚ ਅਸੀਂ ਵੀ ਪਾਠ ਕਰਦੇ ਹਾਂ, ਗੁਰਦੁਆਰੇ ਜਾਂਦੇ ਹਾਂ। ਤੁਸੀਂ ਮੈਨੂੰ ਸਵਾਲ ਕਰੋ ਜਾਂ ਮੈਂ ਤੁਹਾਨੂੰ ਕਰਾਂ, ਸਵੇਰੇ ਕਿੰਨੇ ਵਜੇ ਉੱਠਦਾ, ਕਿੰਨੀਆਂ ਬਾਣੀਆਂ ਪੜ੍ਹਦਾ, ਤੂੰ ਕਿੰਨੇ ਵਜੇ ਸੌਣਾ, ਨਨ ਆਫ देयर ਬਿਜ਼ਨਸ। ਇਹ ਦਾ ਕੋਈ ਮਤਲਬ ਨਹੀਂ ਇਹਦੇ ਨਾਲ, ਪਰ ਸਾਨੂੰ ਇਹਦਾ ਗਿਆਨ ਨਹੀਂ ਹੈ। ਸੋ ਜਦੋਂ ਮਨੁੱਖ ਆਪਣੇ ਆਪ ਨੂੰ ਪਿਆਰ ਕਰਨਾ ਸ਼ੁਰੂ ਕਰੇ, ਆਪਣੇ ਆਪ ਤੇ ਭਰੋਸਗੀ ਜਤਾਵੇ ਔਰ ਆਪਣੇ ਆਪ ਤੇ ਮਾਣ ਕਰਨਾ ਸਿੱਖੇ, ਉਦੋਂ ਬੰਦਾ ਕਿਸੇ ਦੀ ਪਰਵਾਹ ਨਹੀਂ ਕਰਦਾ। ਇਹ ਤਿੰਨਾਂ ਚੀਜ਼ਾਂ ਦਾ ਟੁੱਟਿਆ ਹੋਇਆ ਪਹਿਲੂ ਮਨੁੱਖ ਨੂੰ ਦੂਜਿਆਂ ਪ੍ਰਤੀ ਹਿਲਾ ਕੇ ਰੱਖ ਦਿੰਦਾ। ਧੰਨਵਾਦ ਜੀ। ਖਬਰਾਂ ਸੁਣਾ ਦਿਆਂ। ਕਾਲਰ ਇੱਕ ਵੇਟ ਕਰ ਰਹੇ ਸੀ, ਜੇ ਵੇਟ ਕਰਨਾ ਰਾਜ ਜੀ ਕਰ ਲਿਓ ਤੇ ਪ੍ਰਵਿੰਦਰ ਢਿੱਲੋਂ ਜੀ, ਤੇ ਆ ਕੇ ਤੁਹਾਡੇ ਨਾਲ ਗੱਲ ਕਰਦਾ ਮੈਂ ਆਲਰੇਡੀ। ਰਾਜ ਜੀ ਮਾਫੀ, ਤੁਸੀਂ 17 ਮਿੰਟ ਦੇ ਵੇਟ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਸਤਿ ਸ਼੍ਰੀ ਅਕਾਲ ਸਰ ਜੀ। ਜੀ ਸਤਿ ਸ਼੍ਰੀ ਅਕਾਲ ਸਰ। ਜਿਹੜੀ ਤੁਸੀਂ ਗੱਲ ਸਟਾਰਟਿੰਗ 'ਚ ਕਹੀ ਸੀ ਨਾ ਵੀ ਉਹ ਇੱਕ ਨਵੀਂ ਬਿਮਾਰੀ ਲੱਗੀ ਆ ਸਾਨੂੰ, ਕੋੜ ਲੱਗ ਗਿਆ, ਜਿਹੜਾ ਕਿਹਾ ਸੀ ਤੁਸੀਂ ਵੀ ਬੰਦੇ ਕਹਿੰਦੇ ਸਾਡੀ ਸਾਰਿਆਂ ਨਾਲ ਬਣਦੀ ਆ, ਇਹ ਇੱਕ ਨਵੀਂ ਬਿਮਾਰੀ ਆ। ਨਖਿੱਧ ਤੁਸੀਂ ਉਹਦੇ ਲਈ ਸ਼ਬਦ ਯੂਜ਼ ਕਰਿਆ, ਮੈਨੂੰ ਵਧੀਆ ਲੱਗਿਆ। ਮੈਂ ਕਿਹਾ ਇੱਕ ਨਵੀਂ ਗੱਲ ਸੁਣਨ ਮਿਲੀ। ਤੇ ਪਰ ਤੁਹਾਡਾ ਜਿਹੜਾ ਟੌਪਿਕ ਸੀ ਉਹ ਇੱਥੇ ਹੀ ਨਿਬੜ ਗਿਆ ਸੀ ਨਖਿੱਧ ਵਾਲੀ ਗੱਲ ਤੇ, ਬਈ ਏਦਾਂ ਕਿਵੇਂ ਹੋ ਸਕਦਾ, ਆਪਾਂ ਸਾਰੇ ਅਲੱਗ-ਅਲੱਗ ਪ੍ਰੋਵਿੰਸ ਸੇਮ ਸੀ ਉੱਥੇ ਪਰ ਸਿਟੀਆਂ ਸਾਰਿਆਂ ਦੀਆਂ ਅਲੱਗ ਸੀ, ਏਦਾਂ ਕਿੱਦਾਂ ਤੁਹਾਡੀ ਸਾਰਿਆਂ ਨਾਲ ਬਣ ਸਕਦੀ ਆ, ਮੈਨੂੰ ਤਾਂ ਸਮਝ ਨਹੀਂ ਲੱਗਦੀ। ਪਰ ਕਈ ਲੋਕ ਕਹਿੰਦੇ ਆ ਬਹੁਤ ਮਾਣ ਨਾਲ, ਤੇ ਆਊਟ ਆਫ 10 6-7 ਜਾਣੇ ਹੈਗੇ ਆ ਜਿਹੜੇ ਕਹਿੰਦੇ ਆ ਮੇਰੀ ਸਾਰਿਆਂ ਨਾਲ ਬਣਦੀ ਆ। ਉਹਨਾਂ ਨੂੰ ਮੈਂ ਕਹਿੰਦਾ ਜੀ ਅੱਗੇ ਡਬਲ ਫੇਸ ਲੋਕ ਸੀ, ਹੁਣ ਕੈਨੇਡਾ ਜਿਹੜੇ ਕਹਿੰਦੇ ਸਾਡੀ ਸਾਰਿਆਂ ਨਾਲ ਬਣਦੀ, ਉਹ 3D ਫੇਸ ਬੰਦੇ ਆ, ਉਹਨਾਂ ਦਾ 3D ਫੇਸ। ਥੈਂਕ ਯੂ ਜੀ। ਆਖਰੀ ਕਾਲਰ ਪਰਮਿੰਦਰ ਸਿੰਘ ਢਿੱਲੋਂ ਜੀ। ਸਤਿ ਸ਼੍ਰੀ ਅਕਾਲ ਜੀ। ਗਿੱਲ ਸਾਹਿਬ ਜੀ ਸਤਿ ਸ਼੍ਰੀ ਅਕਾਲ। ਤੁਹਾਡੇ ਤੋਂ ਵੀ ਮਾਫੀ ਜੀ, ਚਿਰ ਦੇ ਵੇਟ ਕਰ ਰਹੇ ਹੋ। ਨਹੀਂ ਨੋ ਪ੍ਰੋਬਲਮ, ਕੋਈ ਨਾ ਜੀ। ਜੀ ਮੈਂ ਕਿਹਾ ਜੀ ਮੈਂ ਵੀ ਬੜੀਆਂ ਡਿੰਗਰਾਂ ਮਾਰਦਾ ਸੀ ਉੱਥੇ ਰੈਸਟੋਰੈਂਟ 'ਚ। ਮੈਂ ਕਿਹਾ ਸਾਡਾ ਭਾਈਚਾਰਾ, ਮੈਂ ਚੱਲਿਆ ਉੱਥੇ, ਮੇਰਾ ਤਾਂ ਹੋ ਜਾ ਉਤਰ ਗਿਆ। ਤੇ ਗਿੱਲ ਸਾਹਿਬ ਮੈਂ ਤਾਂ ਨਾ ਤਕਰੀਬਨ ਹੁਣ ਫਿਲਟਰ ਜਿਹਾ ਲਾਉਣਾ ਸ਼ੁਰੂ ਕਰਤਾ। ਅੱਛਾ ਜੀ। ਬਈ ਜਿਹੜਾ ਕੋਈ ਲੱਗਦਾ ਨਾ, ਕਿਉਂਕਿ ਪਹਿਲਾਂ ਕਰਦਾ ਸੀ, ਮੈਂ ਕਿਹਾ ਚੱਲ ਛੱਡੋ ਯਾਰ ਰਿਸ਼ਤੇਦਾਰੀ ਆ, ਹੁਣ ਫਿਲਟਰ ਜਿਹਾ ਇਹ ਲਾਤਾ ਵੀ ਪਤਾ ਲੱਗੇ ਜਾਂਦਾ ਵੀ ਜਿਹੜਾ ਕਿੰਨਾ ਕੁ ਕਰਦਾ ਨਾ, ਤੇ ਹੁਣ ਤਾਂ ਬਸ ਕੰਮ ਜਿਹਾ ਟਾਈਟ ਕਰਨਾ ਸ਼ੁਰੂ ਕਰ ਛੱਡਿਆ। ਹਾਂਜੀ ਪਰਾਂ ਕਰ ਦਿਓ। ਸਭ ਤੋਂ ਬੈਸਟ ਜੱਜਿੰਗ ਬੰਦ ਕਰੀਏ ਪਲੀਜ਼। ਜ਼ਿੰਦਗੀ ਤੇ ਆਪਣੀ ਤੇ ਕੌਨਸਨਟਰੇਟ ਕਰੋ, ਆਰਾਮ ਰੱਖੋ, ਵਧੀਆ ਐਕਸਰਸਾਈਜ਼ ਕਰੋ, ਵਧੀਆ ਖਾਓ, ਪਰਿਵਾਰ ਦਾ ਖਿਆਲ ਰੱਖੋ, ਜਵਾਕਾਂ 'ਤੇ ਨਿਗਾਹ ਰੱਖੋ। ਉਹਨਾਂ ਨੂੰ ਵੀ ਜੱਜਿੰਗ ਨਾ, ਬੱਚਿਆਂ ਨੂੰ ਵੀ ਜੱਜ ਨਾ ਕਰੋ, ਉਹਨਾਂ 'ਤੇ ਨਿਰਣਾ ਨਾ ਬਣਾਓ। ਅਸੀਂ ਸਾਡੀ ਅਪਬ੍ਰਿੰਗਿੰਗ ਪੰਜਾਬ 'ਚ ਹੋਰ ਤਰੀਕੇ ਨਾਲ ਹੋਈ ਹੈ, ਇੱਥੇ ਹੋਰ ਹੈ, ਅਤੇ ਇਸ ਦਾ ਥੋੜ੍ਹਾ ਜਿਹਾ ਖਿਆਲ ਰੱਖੋ। ਆਪਣੇ ਆਪ ਨੂੰ ਪੇਨ 'ਚ ਨਾ ਲਿਖ ਜਾਓ। ਵਪਾਰਕ ਸੰਦੇਸ਼ਾਂ ਤੋਂ ਬਾਅਦ ਡਗ ਮਕਲਮ ਉਹਨਾਂ ਨਾਲ ਗੱਲਬਾਤ ਆਪਾਂ ਸ਼ੁਰੂ ਕਰਾਂਗੇ। ਉਹਨਾਂ ਦੀ ਹੁਣ ਜ਼ਿੰਦਗੀ, ਇਹਦੇ ਤੋਂ ਹਾਲੇ ਤਾਂ ਥੋੜ੍ਹਾ ਹੀ ਸਮਾਂ ਹੋਇਆ, ਆਫਿਸ ਤੋਂ ਬਾਹਰ ਹੋਏ ਨੇ, ਲਾਈਫ ਕਿਵੇਂ ਚੱਲ ਰਹੀ ਹੈ। ਅਤੇ ਵੱਡੀ ਗੱਲ ਪਬਲਿਕ ਮਿਸਚਿਫ ਦੀ ਜਿਹੜੇ ਜੱਜਿਸ ਨੇ, ਆਨਰੇਬਲ ਜੱਜ ਨੇ ਉਹਨਾਂ ਨੂੰ ਨਾਟ ਗਿਲਟੀ ਕਰਾਰ ਦਿੱਤਾ, ਉਹਦੇ ਪਿੱਛੇ ਉਹ ਚਾਰਜਿਸ ਕਿਵੇਂ ਲੱਗੇ, ਕਿਹੜੇ ਪੁਲਿਸ ਅਫੀਸਰਸ ਉਹਦੇ ਤੁਸੀਂ ਕਰਾਉਨ ਨੇ ਚਾਰਜਿਸ ਅਪਰੂਵ ਕਿਵੇਂ ਕੀਤੇ, ਇਲੈਕਸ਼ਨ 'ਤੇ ਕੀ ਇਫੈਕਟ ਹੋਇਆ, ਅੱਜ ਮੇਰੇ ਨਾਲ ਗੱਲਬਾਤ ਕਰਾਂਗੇ। ਅਤੇ ਵਾਪਸ ਆਉਣਾ ਹੈ ਵਪਾਰਕ ਸੰਦੇਸ਼ਾਂ ਤੋਂ ਬਾਅਦ। ਅੱਜ ਗੱਲਬਾਤ ਸਰੀ ਦੇ ਸਾਬਕਾ ਮੇਅਰ ਡਗ ਮਕਲਮ ਨਾਲ ਕਰਨੀ ਹੈ। ਬਹੁਤ ਸਾਲ, years and years we used to call him Mayor McCallum. So still whenever I start talking about him, my in mind and on my lips has come Mayor McCallum. Still it's hard to say ex-Mayor McCallum. Mr. McCallum, welcome to show. Good afternoon. Yeah, thank you, and good afternoon to all your listeners. You know, we got on our lips from years, Mayor McCallum. Yeah. It's hard to get away. Even my kids can't. You know, they still call me that. So. Doug Pudgy, we used to say. Pudgy. Yeah. Yeah. All right. I'm still pudgy. Yes. How are you feeling? I'm feeling great, to be honest. You know, it's Super Day yesterday. You know, and I'm so pleased with the result and so forth. And my lawyers just did a super job in the whole case, and the judge gave a really detailed
summary and so forth, and laid the whole case out, and then said that I was not guilty. But during the summary also, he laid out all the things that I had indicated, and said that he leaned towards my recollection of all the events and so forth, and said 3 times that she did run over my foot. So. It was I was really pleased with the decision. So you were not talking about it from months, as your lawyers stopped to talk about it. Even for the policing, you were not very vocal. Even you started and took initiative to get the Surrey police. It was your dream, and you can see the officers on road. You can see Surrey police cruisers. Community wants to know about this, how this altercation happened, how it happened, how she just rammed upon your foot, and how it happened, how these sequence, if you can elaborate more. Yeah, I think I'm going to leave it to what the judge, in his summary, he gave a summary of close to an hour of going over it detail by detail. Okay. Anybody can get that summary. He did a good job on it, and laid out all the facts, and I'm really, really pleased with the result, he actually, even in detail, agreed with me, like, for example, that she did run over my foot, and actually said it 3 times in the summary in different parts of it. You pretty much want to stick there. And I think it's best for the public. Okay. Anybody can get online and get his summary rather than me. What I want is I just want to say to a lot of your listeners and to the people, sir, I just want to thank them for all the support. I mean, my family, they supported my family that lives here. They were the hardest hit as far as this whole thing. But having said that, the people of Surrey, I just love them. They supported me through the whole thing. They believed in me, and they told me to keep my energy up and keep moving forward. And I just want to thank them. They really, really helped me through the whole thing. In your political life, from long time, you were in City Hall. And have you ever confronted this type of situation? No, I never have in my political life. But in my life, I've been involved in the community in Surrey for my whole life. I've lived here just about my whole life. Yes. I've never seen anything like this. I learned a really good lesson from it, and the lesson I learned, I've heard in Surrey when I was mayor before a number of times from people, they didn't want to talk to the RCMP. They were scared of them. They didn't think they were working in the community, and so they never would answer any of their questions, wouldn't talk to them, wouldn't sort of even phone them for any help. And I heard that constantly over the 12 years I was mayor in Surrey. And it was sort of one thing that, I decided to run, 4 years ago to change the police. It was one thing, but I got a good lesson because here's a mayor of the 12th largest city in Canada, fastest growing city in Canada, 600,000 people. That mayor, who was me at the time, phoned them for help after this situation done. And what did I get when I phoned to help? I got it. They took my thing and then they charged me. Amazing. That is unbelievable that could happen. And so, then I understand the people of Surrey when they kept saying, we're not going to talk to the RCMP. They'll just turn on us or they will ignore us or they won't come out to whatever situation you ask them for. And I got a really good example on that. If they're not going to answer the mayor of Surrey, and then in fact reverse it on the mayor, then they're certainly not going to listen to the people of Surrey. So I learned a very, very good lesson in this, that the RCMP and now I understand why the people
in Surrey really didn't want to deal with the RCMP or talk to them. Why that group, Keep the RCMP in Surrey, took it very personally? They are living in Surrey. If it's a crime situation, a safety situation, their kids are also playing on streets. There's driveway shooting beside their house that they are going to impact. Why they took that so personally? They confronted you, and wherever you go, they followed you, even in the city hall. Why they took it so personally? I don't know the reason. I mean, it was really personal with them, the changeover. And because I was the mayor at the time of changeover, and because we had a team, the Safe Surrey Coalition, that did it. Even the current mayor was in support of changing him, before, and then she switched. So I don't know why, but they took it personally that that they didn't want the change, and so they took it out on our councillors and on myself. But not that. It went to where they took it out on our families too. That is, when you're in politics, you do develop a thick skin, but when it gets to, they go after your families and so forth. It's too much. That's over. That's crossed the line big time. So, and I heard that slogans also that opposition of Surrey police, they used to say this is brown police. I don't know from where they got this. That there is open, the police chief is not brown, and I never heard about this thing in Surrey. This is brown, this is white community, and you always mingle with us, and we always go to all mainstream society parties, and we have all friends. From where this got brown and white police slogan? I don't know where that come. It's a slogan that shouldn't ever be used. It's the strength of Surrey is our multiculturalism. I have always said that. That's the thing that we all need to understand. We need to understand each other, talk to each other, listen to each other, and then grow together. Because especially learning from that, with such a multicultural city, we can learn how to live better together in the world. And we can develop a city, and we were developing a city until these people came along. We were developing a city that was a leader in the world in how to live together and work together and play sports together in all different cultures, because we learned from each other. And that is the secret that Surrey sort of had. And these people turned that upside down. And so, they were very radical out there in their things. And certainly, in my opinion, there's no place for those type of people. And then when they become part of a campaign team of a mayor that's there. Wow, that just crosses the line. Unbelievable. You lost with 900 votes, which is only 451 votes. If you get that, you would have sitting in office now. And do you think this public mischief charge affect your election results? Oh, for sure. There's no doubt about it. When I was out in the community, first of all, I couldn't talk about it during the whole campaign. You couldn't give even an answer about it. And I couldn't talk about, and I was, along with the Safe Surrey Coalition team, brought the police in, and I couldn't talk about that at all during the campaign. And so it had a big part of why we didn't get elected. So who will be responsible? Police, Crown? Who will get on their shoulders? Who is first now? I don't know, because the election happened and the current council's in there. But what I have learned is I'm just going to keep very active, energy-wise, and out there and really work hard to get our Surrey Police Service up and running a lot quicker than it's doing right now. I'm going to work with the governments. I've already talked to the Surrey Police Service, and I'm going to give the energy to make sure that it goes a lot quicker and that they get up. Just this month, in a week, there's 35 new officers coming in.
They'll be out on our streets in Surrey, and then another 35 that are in training right now will come out the end of December. And so I'm going to really encourage them to work hard, and I'm going to also work with the MLAs to be sure that the government moves quicker on this transition to our own Surrey Police. I think the opportunities right now is to move ahead really quickly, and let's get it up and operating. So that's how you reconcile the reconciliation from your case, losing an election. Yeah. So this is the remedy only you are taking to get Surrey Police Service in effect. That's what you are getting out of it? Yeah, well, I want to get them up and running. I'm also going to push the council as far as making sure they build the infrastructure in Surrey, like the pools in Newton and Clayton High and the city centre, the soccer fields that need to be done in Surrey. The other big thing I'm going to work real hard with even maybe the city, because we had it all ready to go, was a place where people can do their ashes on the river and so forth. I'm not going to drop those things, and I'm going to push the council to be sure that those things happen. So I'm going to work hard in the community. I'm going to go to community events. Because the people of Surrey have been very supportive of me. And so in return, I'm going to work with the community to better the city, and in whatever way I can. I'll do it as a citizen. I don't like the word lobbying or anything. I'll just do it as a citizen that's lived in Surrey most of his life. And I'm just going to work really, really hard with our community to make it a far better community. I think there's lots of opportunity to do that and to help our community without having even to go through council. A lot of people don't realize that, councils don't really have a lot of power. The mayors don't have. They're only really, in a lot of cases, underneath the province. And the province can, at any time, wipe any city out with just a letter, basically. And that's happened recently where White Rock was formed just over a weekend. So city mayors and councils really don't have a lot of power. And a good example is that the Minister Farnworth saying the other day to the current mayor, you don't have any authority. It's to freeze it. Yeah, it's our decision that whether it keeps going. And so people don't realize the mayor and council don't really have a lot of authority. And so maybe there's a way in Surrey that people, just being a member of the community, can work hard to get things done without having to go to council. Now, naturally, we have to go in some cases because, we have to get the money for some of the infrastructure and so forth. But I'm going to work hard in the community and work with the community and listen to the community of what we need in the city. Do you think you have to organize it from the community if things are not getting as you want, as you approved in your all motions, and if they are not getting place as you approved, and people are losing trust in the city hall, then what will happen? You are going to organize, community will be there, or any Surrey police force in favor of that, and town hall meetings, or any sort of pin or ribbon they are wearing, or any signs they wanted to put in there in the front yard. If things are not getting as you wish, and what will happen then? Well, it's not what I wish, it's more the community wishes. And if I sense that the community wants certain things and this council's not, I'm going to be vocal. I'm going to encourage the community to be very vocal. I think the community's got to start standing up, be a lot more vocal against this council. And the circumstances of how they're in were not right. And there's lots of examples of that. And so we need to be a lot more vocal as a community. And I would encourage the community to start to be a lot more vocal on this particular council, because our city needs different, like infrastructure, like roads, like playing fields. And I could go on with the things. Housing, we need desperately housing. This council just turned down a big development in
in Guilford, just on a meeting a while ago. It was a couple of high-rise towers, and they turned it down. We need housing like that, like even the province is saying to cities, if you turn down housing, we might jump all over you. Well, this is the type of thing that I want to work with the community and work to achieve what the community, not what Doug McCallum wants, but what the community wants. And so I would hope the community also becomes a lot more vocal in what they want in the community, and we can work together to actually make the city a lot better. What will be the fate of those projects which you passed in your last 2 council meetings? Well, I don't think any of them are going ahead. Really? Well, I'm not overly aware yet, but the budget has to be done, and the budget's already late. Lucy, the budget starts about a month ago, and we had actually started it just before the election and so forth. My understanding is they've delayed the budget, which means they delayed the projects. And so I'm really concerned that some of those projects are not going to happen. On election night, when you lost with few hundred votes, what was your reaction? I know you are in politics from years and years, but still, when you lose the election, it's not simple to digest. What was your reaction on that time? Because we didn't talk about after that. Yeah, no, my election was disappointment. I've worked really, really hard in Surrey with the residents to build the city to the stage that it was at. It was going to have one of the best police services literally in the world. We had developed it as a community policing. And that's going to continue, and that's going to happen. It's too far advanced for it not to. And we had done a lot of work in building SkyTrain, and that part of it, it's out of council hands now. Anyways, it's with the province to be built. So that will continue on. But in the city is needed a lot of infrastructure, like improvement on the roads. The roads need a lot of work. Playing fields, with our growth. And we're a city of families, and a lot of kids need playing fields. And I've been out because my grandkids, I have 9 of them that are in Surrey, or 7 of them are in Surrey. And my grandkids are out soccer all the time. And just yesterday I was at all the soccer games and swimming with them. And the fields are full, and we need more soccer fields. We need more rugby fields. We need more pools. Desperately need some more pools. And so my kids, just for instance, my grandkids who love swimming, and some of them are competitive swimmers and so forth, have to go most of the time to Delta to go to the pool because there's no room in our pools. And so we had said we were going to build 3 pools, Newton, Clayton, and then City Center. And I think those are all in jeopardy right now. So it's really important. That's what I mean for the community to start speaking out and get this council to start to look at the infrastructure that's needed in our city. Community, whenever I go to community, they are very much worried about the grudge from you, the mayor now, as she was not in your team from 4 years. Immediately after you got in the office, they started to vote against. If she, the mayor, I hope she won't. If she starts grudge about yourself particularly, and community is going to pay for that, what will happen then? Well, I don't think so. I think right now, I have always worked in the communities, even when I wasn't in politics. I did a lot of work with some nonprofits in the city. I'll give you a perfect example is that I was chairman of a hospital in Surrey, Peace Arts Hospital, for 6 years. And it was back then is when the hospitals it wasn't regional districts. It was just the hospital had all the authority and did it. We built a big hospital, put 2 floors on it when I was chairman of it. And so I can look towards different parts where, like, for example, healthcare. There's a regional health association now that works, so I could work with them as far as the health is concerned.
there's a number of community nonprofit groups that I can sort of maybe help with and encourage and so forth. Those are the type of things that I can work in the community, and it doesn't affect council at all, other than they need to build the infrastructure for it. I have always believed in working and helping the community grow the city and what the city needs, and I'm going to use my energy in whatever way I can to help the community. Should I use now retired life for you, or there's no retired life? Well, day to day, still you're busy, I think. Well, yeah, you know, I have so many ideas of how. Still, you have in mind. Oh, I got unbelievable. I get ideas every day of new ways to do things and so forth. So wherever I can help, if I can help in the city, great. If I can help in the province, great. If I can help in Canada, great. But I'm not going to move from Surrey, and I want to do some help here. But there's lots of avenues that people have already come to me and said, you know, we need you in some area or something. And so I'm going to take a few days, and I might take a few days off. And but I'm not. I'm going to. You know, I'm very active. I you know, my energy gets just stronger and stronger every day. So there will be another elections coming, provincially and federal. Yeah. Maybe you contest that too. Well, we're going to go day by day. Day by day. Yeah, okay. Yeah, we're going day by day. So, anything at last? Any regret for the community, or any message to community, whatever you want to say? That we will be here. You will be invited again. This is not last interview. You will be like that. You used to be in community. Community really like you. They love you, whoever they are. They always respect you. Whatever you have in your mind for community, what do you want to say? Any regret or any compliments for community? No, I don't have any regrets. I love the community. I love all the people in the community. I love working with them, and I also want to say a very big thank you for all the support that they have given me when I've been involved in the council, but all the support they gave me even in this case, and telling me to stay strong and work through this particular case, and even after with the judgment yesterday, my phones never stop ringing. The people are phoning me. They just say congratulations, you know, and finally the truth comes out, and they are so happy for me. In fact, I had a bunch of phone calls last night. I think the people were had parties around somewhere because they were so happy to talk to me. So I just want to thank all those people that had the faith in me to elect me and believed in me, and the support that they've given, not just me, also my family, because my family, two of my kids live with their families in Surrey, and one's a nurse and one's a teacher, and they're in the community all the time with my grandkids. And I go to soccer games, and they're fully supportive of me and so forth. So I just want to thank all those people that have shown so much support for me. Mr. McCallum, thank you for coming to studio, and I say very best wishes for your good health, and pray for your very good health, and God bless you with every happiness. Thank you very much. Thank you so much. ਮੇਅਰ ਮਕੱਲਮ ਗੱਲਬਾਤ ਕਰ ਰਹੇ ਸੀ। ਵਾਪਸ 2-4 ਕਾਲਸ ਜੇ ਤੁਸੀਂ ਚਾਹੋ ਕਰ ਸਕਦੇ ਹੋ। ਮੇਅਰ ਮਕੱਲਮ ਦੀ ਗੱਲਬਾਤ ਤੁਸੀਂ ਸੁਣੀ ਹੈ। ਉਹ ਕਹਿੰਦੇ ਮੈਨੂੰ ਕੋਈ ਰਿਗਰੈਟ ਨਹੀਂ। ਇਫੈਕਟ ਕਹਿੰਦੇ ਮੈਨੂੰ ਇਹਨੇ ਕੀਤਾ ਇਹ ਕੇਸ ਦੇ ਬਾਰੇ। ਮੈਂ 8 ਮਹੀਨੇ ਬਿਲਕੁਲ ਨਹੀਂ ਬੋਲ ਸਕਿਆ, ਇਹਦਾ ਮੈਂ ਜਵਾਬ ਵੀ ਨਹੀਂ ਦੇ ਸਕਿਆ। ਹੁਣ ਕੇਸ ਰਜਿਸਟਰਡ ਕਿਵੇਂ ਹੋਇਆ, ਇਨਵੈਸਟੀਗੇਸ਼ਨ ਹੋਈ, ਕਰਾਊਨ ਨੇ ਚਾਰਜਸ ਅਪਰੂਵ ਕੀਤੇ, ਜਿਵੇਂ ਖੈਰ ਹਰ ਕੇਸ 'ਚ ਹੁੰਦਾ ਹੈ। ਹਰ ਇੱਕ ਕੇਸ ਜਿੱਤਣ ਵਾਲਾ ਇਸ ਤਰ੍ਹਾਂ ਮਹਿਸੂਸ ਕਰਦਾ ਵੀ ਮੈਨੂੰ ਗਲਤ ਚਾਰਜ ਕੀਤਾ, ਕਿਉਂਕਿ ਇਹ ਖਾਸ ਸੀ, ਇਲੈਕਸ਼ਨ ਦਾ ਸਮਾਂ ਸੀ ਅਤੇ ਔਰ ਇਹਦੇ 'ਚ ਕਨਫਲਿਕਟ ਸੀ। ਮੇਅਰ ਮੁਕੱਲਮ ਸਰੀ ਪੁਲਿਸ ਦੇ ਲਈ ਕੰਮ ਕਰ ਰਹੇ ਸੀ, RCMP ਨੇ ਉਹਨਾਂ ਨੂੰ ਚਾਰਜ ਕੀਤਾ। ਥੋੜ੍ਹੀ ਜਿਹੀ ਅਲੱਗ ਸਿਚੁਏਸ਼ਨ ਬਣ ਗਈ ਸੀ। 604 204 0600 ਪਰ ਹੁਣ ਗੱਲ ਲੰਘ ਗਈ, ਉਹ ਹਾਰ ਗਏ। ਹੁਣ ਇਹ ਕੇਸ 'ਚੋਂ ਵੀ ਬਰੀ ਹੋ ਗਏ, ਪਰ ਸਮਾਂ ਤਾਂ ਮੁੜ ਕੇ ਨਹੀਂ ਆਉਣਾ।
ਤੇ ਉਹਨਾਂ ਨੇ ਕਿਹਾ ਵੀ ਸਾਰੀ ਪੁਲਿਸ ਵਾਪਸ ਨਹੀਂ ਆ ਸਕਦੀ, ਸਾਰੀ ਪੁਲਿਸ ਵਾਪਸ ਨਹੀਂ ਆਉਣੀ ਚਾਹੀਦੀ, ਕਮਿਊਨਿਟੀ ਵੋਕਲ ਹੋਣੀ ਚਾਹੀਦੀ ਹੈ ਤੇ ਕਮਿਊਨਿਟੀ ਨੂੰ ਬਾਹਰ ਨਿਕਲਣਾ ਪੈਣਾ ਜੇ ਇਹੋ ਜਿਹਾ ਕੁਛ ਹੁੰਦਾ। ਮੇਰੇ ਕੀਤੇ ਪ੍ਰੋਜੈਕਟ ਪਾਸ ਉਹਨਾਂ ਨੂੰ ਇਹ ਵੀ ਪੁੱਛਿਆ ਬਈ ਜੇ ਉਹ ਨਾ ਥਰੂ ਜਾਣ, ਉਹ ਕਹਿੰਦੇ ਨਹੀਂ ਇਸ ਤਰ੍ਹਾਂ ਨਹੀਂ ਹੋ ਸਕਦਾ, ਇਸ ਤਰ੍ਹਾਂ ਨਹੀਂ ਹੋ ਸਕਦਾ। ਜਨਤਕ ਸ਼ਰਾਰਤ ਦਾ ਇੱਕ ਕੇਸ ਸੀ, ਪਬਲਿਕ ਮਿਸਚੀਫ ਇਹਨੂੰ ਕਹਿੰਦੇ ਨੇ। ਸੋ ਉਹਦੇ ਵਿੱਚੋਂ ਉਹ ਜਿਹੜੇ ਨੇ ਬਰੀ ਹੋ ਗਏ। ਸੋ ਇਹਦੇ 'ਚ ਹੁਣ ਉਹਨਾਂ ਨੂੰ ਕਿਹਾ, ਮੈਂ ਕਿਹਾ ਵੀ ਗਰਜ ਤਾਂ ਨਹੀਂ ਹੋਊ ਤੇਰੇ ਖਿਲਾਫ, ਗੁੱਸਾ ਤਾਂ ਨਹੀਂ ਹੋਊ ਹੋਣ ਵਾਲੀ ਮੇਅਰ ਨੂੰ ਵੀ ਤੇਰੇ ਕੀਤੇ ਤੁਹਾਡੇ ਪ੍ਰੋਜੈਕਟ ਉਹ ਪਾਸ ਨਾ ਕਰੇ। ਉਹ ਕਹਿੰਦਾ ਨਾ ਇਸ ਤਰ੍ਹਾਂ ਨਹੀਂ ਹੋ ਸਕਦਾ, ਕਮਿਊਨਿਟੀ ਓਰੀਐਂਟਡ ਪ੍ਰੋਜੈਕਟ ਨੇ, ਕਮਿਊਨਿਟੀ ਨੂੰ ਇਹਦੇ 'ਚ ਫਿਰ ਵਾਪਸ ਨਿਕਲਣਾ ਪਊ। ਔਰ ਇਹਦੇ 'ਤੇ ਚਾਹੇ ਮੇਅਰ ਮੁਕੱਲਮ ਹੋਣ ਉੱਥੇ, ਚਾਹੇ ਹੁੰਦੇ ਜਾਂ ਹੋਣ ਦੇ ਮੇਅਰ ਹੈ, ਪ੍ਰੈਸ਼ਰ ਗਰੁੱਪ ਤਾਂ ਉੱਥੇ ਚਾਹੀਦੇ ਨੇ ਨਾ, ਤਾਂ ਹੀ ਚੀਜ਼ਾਂ ਹੋਣਗੀਆਂ। ਕੋਈ ਵੀ ਪੋਲੀਟੀਸ਼ੀਅਨ ਹੈ, ਇੱਥੇ ਦਾ ਪੋਲੀਟੀਸ਼ੀਅਨ ਹੈ, ਮਤਲਬ ਸੂਬੇ ਦਾ ਹੈ ਜਾਂ ਦੇਸ਼ ਦਾ ਹੈ, ਉਹ ਤਾਂ ਖੈਰ ਤੁਹਾਡੀ ਜਿੱਤ ਤਾਂ ਜਦੇ ਹੋਣੀ ਹੈ ਨਾ ਜੇ ਅਕਾਊਂਟੇਬਿਲਟੀ ਹੋ। ਜੇ ਅਕਾਊਂਟੇਬਿਲਟੀ ਨਹੀਂ ਹੈ ਫਿਰ ਕੀ ਕਰਨਾ ਤੁਸੀਂ। 604 204 0600 ਜੇ ਕੋਈ ਗੱਲਬਾਤ ਕਰਨੀ ਚਾਹੋ। ਇਹ ਵੀ ਉਹਨਾਂ ਨੂੰ ਮੈਂ ਪੁੱਛਿਆ ਬਈ ਇਸ ਦੇ ਵਿੱਚੋਂ ਹੁਣ ਤੁਸੀਂ ਵੋਟਾਂ ਹਾਰ ਗਏ, ਉੱਧਰੋਂ ਕੇਸ 'ਚੋਂ ਬਰੀ ਹੋ ਗਏ, ਇਹਦੀ ਫਿਰ ਹੁਣ ਇਹਦੇ 'ਚ ਰੀਕਨਸੀਲੀਏਸ਼ਨ ਕੀ ਹੋਏਗੀ, ਇਹਦੇ ਇਸ 'ਚ ਤੁਹਾਨੂੰ ਕਿਵੇਂ ਕੀ। ਉਹ ਕਹਿੰਦਾ ਵੀ ਪ੍ਰੋਜੈਕਟ ਜਾਣ ਮੇਰੇ ਥਰੂ, ਇਹੀ ਹੈ। ਹਰਦੀਪ ਸਿੰਘ ਜੀ, ਲਾਈਨ ਨੰਬਰ 1। ਹੈਲੋ ਜੀ। ਹਾਂਜੀ ਗਿੱਲ ਸਾਹਿਬ, ਮੇਰਾ ਐਜ਼ ਐਨ ਆਊਟਸਾਈਡਰ ਇਲੈਕਸ਼ਨ ਫੇਅਰ ਨਹੀਂ ਸੀਗੀ। ਮੈਨੂੰ ਚਾਹੀਦਾ ਸਾਰੀ ਕਾਉਂਸਲ ਦੇ ਮੇਅਰ ਨੂੰ ਰਿਕਾਲ ਪਟੀਸ਼ਨ ਚਲਾਉਣੀ ਚਾਹੀਦੀ ਹੈ, ਜਿਹੜੇ ਆਪਣੇ ਸਿਟੀਜ਼ਨ ਹੈਗੇ ਸਰੀ ਦੇ ਹਨ, ਕਿਉਂਕਿ ਟੋਟਲੀ ਫੇਅਰ ਨਹੀਂ ਸੀ। ਜਾਂ ਰੀ ਇਲੈਕਸ਼ਨ ਹੋਣੀ ਚਾਹੀਦੀ ਹੈ, ਜਾਂ ਉਹ ਰਿਜ਼ਾਈਨ ਕਰ ਜਾਣ ਸਾਰੀ ਸਲੇਟ ਇੰਕਲੂਡਿੰਗ ਮੇਅਰ। And as far as Doug is concerned, I think he should sue every one of them. RCMP ਨੂੰ ਵੀ, ਸਿਟੀ ਨੂੰ ਵੀ, ਸਭ ਨੂੰ ਸੂ ਕਰਨ, ਫੇਰ ਠੀਕ ਆਉਣਗੇ। ਮੀਡੀਆ ਨੂੰ ਵੀ। ਇਹ ਕਿਸ ਤਰ੍ਹਾਂ ਤੁਸੀਂ ਇਹਨੂੰ ਲੈ ਰਹੇ, ਇਸ ਤਰ੍ਹਾਂ ਭਾਈ ਸਾਹਿਬ ਪਰਸਨਲੀ ਇਸ ਤਰ੍ਹਾਂ ਸੋਚਦੇ ਹੋ ਵੀ ਉਹਨਾਂ ਨੂੰ ਰੀਕਾਲ ਤੇ ਉਹਨਾਂ ਨੂੰ ਰਿਜ਼ਾਈਨ ਕਿਉਂ ਕਰਨਾ ਚਾਹੀਦਾ, ਵੀ ਉਸ ਕੇਸ ਕਰਕੇ ਇਲੈਕਸ਼ਨ ਹਾਰੇ ਆ? ਹਾਂਜੀ, ਇਹ ਸ਼ੋਰ ਕੇਸ ਕਰਕੇ ਹਾਰੇ ਆ, ਉਦੋਂ ਦਾ ਕੋਈ ਚਾਂਸ ਨਹੀਂ ਸੀ ਉਹਨਾਂ ਦਾ ਜਿੱਤਣ ਦਾ। ਪਲੱਸ ਜਿਹੜੇ ਆਪਣਿਆਂ ਨੇ ਟੰਗ ਅੜਾਈ, ਤੁਹਾਨੂੰ ਪਤਾ ਹੀ ਹੈ, ਜਿਹੜੇ 450 ਵੋਟਾਂ ਜੀ ਸਿਰਫ। ਹਾਂ, ਉਹ ਸ਼ੋਰ ਇਟ ਸ਼ੁੱਡ ਬੀ ਰੀਕਾਲਡ ਜਾਂ ਰੀ ਇਲੈਕਸ਼ਨ ਹੋਣੀ ਚਾਹੀਦੀ ਆ। ਦੈਟ ਵਿਲ ਬੀ ਫੇਅਰ ਫॉर द ਪੀਪਲ ਆਫ ਸਰੀ, ਰਾਈਟ? ਓਕੇ, ਥੈਂਕ ਯੂ ਵੀਰ ਜੀ। ਦੁੱਖ ਦੀ ਤਾਂ ਕਹਾਣੀ ਇਹ ਹੈ ਬਈ ਮੇਅਰ ਮੁਕੱਲਮ ਨੇ ਕਮਿਊਨਿਟੀ ਦੇ ਲਈ ਬਹੁਤ ਲੰਮਾ ਕੰਮ ਕੀਤਾ। ਕਮਿਊਨਿਟੀ ਵੀ ਮੇਅਰ ਮੁਕੱਲਮ ਨੂੰ ਪਿਆਰ ਕਰਦੀ ਹੈ ਤੇ ਦੂਜੇ ਪਾਸੇ ਵੀ ਖੈਰ ਵੋਟਾਂ ਨਾਲ ਹੀ ਜਿੱਤੇ ਹੈ ਮੇਅਰ ਜਿਹੜੇ ਬਰੈਂਡਾ ਲੌਕ ਨੇ। ਪਰ ਹੁਣ ਕਾਰਨ ਇਹ ਆ ਵੀ ਇੱਕ ਕੇਸ ਉਹਨਾਂ ਦੇ ਬਿਨਾਂ, ਉਹਨਾਂ 'ਤੇ ਇਫੈਕਟ ਉਸ ਕੇਸ ਨੇ ਜ਼ਰੂਰ ਕੀਤਾ ਜਿਹ 'ਚੋਂ ਚਾਰਜ ਹੋਏ ਪਬਲਿਕ ਸ਼ਰਾਰਤ ਦੇ। ਮੇਰੇ 'ਤੇ ਗੱਡੀ ਚਾੜੀ, ਉਹਨਾਂ ਨੇ ਕੰਪਲੇਂਟ ਕੀਤੀ, ਪੁਲਿਸ ਨੇ ਉਹਨਾਂ ਨੂੰ ਚਾਰਜ ਕੀਤਾ, ਪਰ ਉਹ ਕੇਸ ਜਿੱਤ ਗਏ ਹੁਣ ਅਤੇ ਉੱਧਰੋਂ ਇਲੈਕਸ਼ਨ ਹਾਰ ਕੇ। ਸੀਕੁਐਂਸ ਦੇਖੋ। ਗੁਰਮੀਤ ਸਿੰਘ ਜੀ, ਲਾਈਨ ਨੰਬਰ 1। ਸਤਿ ਸ਼੍ਰੀ ਅਕਾਲ ਗਿੱਲ ਸਾਹਿਬ। ਜੀ ਸਤਿ ਸ਼੍ਰੀ ਅਕਾਲ ਬਾਈ ਜੀ। ਗਿੱਲ ਸਾਹਿਬ, ਇਹਦੇ 'ਚ ਨਾ ਜਿੱਦਾਂ ਹੁਣ ਉਹ ਕੇਸ ਹਾਰੇ ਆ ਤੇ ਸਿਟੀ ਕੇਸ ਹਾਰ ਗਈ ਜਾਂ ਕੁਛ ਵੀ ਹੈ ਨਾ, RCMP ਹੈ ਨਾ, ਮੈਨੂੰ ਲੱਗਦਾ ਇਹਦੇ 'ਚ ਇਹ ਹੁਣ ਜਿਹੜਾ ਹੁਣ ਬਰੈਂਡਾ ਲੋਕ, ਚਲੋ ਇਲੈਕਸ਼ਨ ਹੋ ਗਏ, ਇਲੈਕਸ਼ਨ ਕਰਾਂਗੇ ਦੁਬਾਰਾ, ਸਾਰਾ ਕੁਛ ਸਾਨੂੰ ਪੇ ਕਰਨਾ ਪੈਣਾ ਦੁਬਾਰਾ, ਹੈ ਨਾ, ਸਿਟੀ ਦੇ ਭਾਰ ਪੈਣਾ ਨਹੀਂ। ਤੇ ਮੈਨੂੰ ਇਹ ਲੱਗਦਾ ਵੀ ਕਿਉਂ ਨਾ ਵੀ ਬਰੈਂਡਾ ਲੋਕ ਨੂੰ ਹੁਣ ਇਸੇ ਤੋਂ ਹੀ ਸਮਝ ਜਾਣਾ ਚਾਹੀਦਾ। ਸੋ ਉਹਨਾਂ ਨੂੰ ਬਰੈਂਡਾ ਲੋਕ ਨੂੰ ਉੱਥੇ ਹੀ ਸਮਝ ਜਾਣਾ ਚਾਹੀਦਾ ਵੀ RCMP ਕਿਹੜੇ ਤਰੀਕੇ ਨਾਲ ਕੰਮ ਕਰਦੀ ਹੈ, ਕੀ ਕਰਦੀ ਹੈ, ਸੋ ਉਹਨੂੰ ਉੱਥੇ ਕਹਿਣਾ ਚਾਹੀਦਾ ਵੀ ਓਕੇ ਵੀ ਮੈਂ ਹੁਣ ਇਸ ਗੱਲ ਨੂੰ ਗੱਲ ਵਾਪਸ ਲੈਣੀ ਹੈ, ਸੋ ਆਈ ਐਮ ਇਨ ਫੇਵਰ ਆਫ ਸਰੀ ਪੁਲਿਸ। ਕਿਉਂਕਿ ਇਹ ਨਿੱਕੀ ਜਿਹੀ, ਕਿਉਂਕਿ ਇਹ ਇੱਕ ਐਗਜ਼ਾਮਪਲ ਹੀ ਹੈ ਨਾ, ਤੁਸੀਂ ਐਗਜ਼ਾਮਪਲ ਸੈੱਟ ਕਰ ਸਕਦੇ ਹੋ, ਤੁਹਾਡੇ ਸਾਹਮਣੇ ਐਗਜ਼ਾਮਪਲ ਸੈੱਟ ਹੋ ਗਿਆ, ਇੱਕ ਵਿਕਟਮ ਆ, ਤੁਸੀਂ ਉਹਨੂੰ ਵਿਕਟਮ ਬਣਾ ਰਹੇ ਹੋ। ਕਮਾਲ ਦੀ ਗੱਲ ਗੁਰਮੀਤ ਸਿੰਘ ਜੀ, ਮੈਂ ਜਿਹੜਾ ਇਹਨੂੰ ਸੀਕੁਐਂਸ ਨੂੰ ਇਸ ਤਰ੍ਹਾਂ ਦੇਖਦਾ ਬਈ 450 ਵੋਟ ਕੱਖ ਵੀ ਨਹੀਂ ਸੀ ਮੇਅਰ ਨੂੰ ਵੋਟਾਂ 'ਤੇ। ਇਸ ਕੇਸ ਨੇ ਉਹਨਾਂ ਕੁ ਤਾਂ ਅਫੈਕਟ ਕੀਤਾ ਹੈ ਨਾਰਮਲ ਪਰਸਨ ਨੂੰ। ਉਹ ਦੁੱਖ ਦੀ ਕਹਾਣੀ ਵੀ ਕੈਂਪੇਨ ਦੇ ਦੌਰਾਨ ਉਹ ਆਪਣੀ ਸਫਾਈ ਵੀ ਨਹੀਂ ਦੇ ਸਕੇ ਬਈ ਯਾਰ ਮੇਰੀ ਗਲਤੀ ਨਹੀਂ ਹੈ ਕੋਈ, ਮੈਂ ਤਾਂ ਪੁਲਿਸ ਨੂੰ ਕੰਪਲੇਂਟ ਕੀਤੀ, ਪੁਲਿਸ ਨੇ ਮੈਨੂੰ ਹੀ ਚਾਰਜ ਕਰ ਲਿਆ ਪਬਲਿਕ ਸ਼ਰਾਰਤ ਕਰਨ ਦੇ ਵਿੱਚ, ਜਨਤਕ ਸ਼ਰਾਰਤ ਲਈ, ਪਬਲਿਕ ਮਿਸਚੀਫ 'ਚ। ਇਹ ਤਾਂ 200% ਸਹੀ ਗੱਲ ਹੈ ਜੀ, ਇਹਦੇ 'ਚ ਤਾਂ ਕੋਈ ਦੋ ਰਾਏ ਨਹੀਂ ਹੈਗੀ। ਕਿਉਂਕਿ ਪਤਾ ਕੀ, ਆਪਾਂ ਜੇ ਸਿਰਫ ਆਪਣੀ ਕਮਿਊਨਿਟੀ ਦੀ ਗੱਲ ਨਾ ਕਰੀਏ ਨਾ, ਤਾਂ ਜਿਹੜੀ ਮੇਨ ਸਟ੍ਰੀਮ ਕਮਿਊਨਿਟੀ ਦੀ ਉਹਦੀ ਗੱਲ ਕਰੀਏ, ਉਹ ਇਹੋ ਜਿਹੀਆਂ ਗੱਲਾਂ ਬਹੁਤ ਸੀਰੀਅਸ ਲੈਂਦੇ ਆ ਵੀ ਮੇਅਰ ਹੋਣ ਦੇ ਬਾਵਜੂਦ ਉਹਨੇ ਬੰਦੇ ਨੇ ਪਬਲਿਕ ਮਿਸਚੀਫ ਕੀਤਾ, ਰਾਈਟ? ਤੇ ਉਹ ਉਸ ਗੱਲ ਨੂੰ ਉਹ ਬਹੁਤ ਸੀਰੀਅਸ, ਪਬਲਿਕ ਮਿਸਚੀਫ ਕੋਈ ਛੋਟਾ ਕ੍ਰਾਈਮ ਨਹੀਂ ਹੈਗਾ। ਹਾਂਜੀ, ਸੋ ਮੈਨੂੰ ਇਹ ਲੱਗਦਾ ਵੀ ਉਹਨਾਂ ਨੂੰ ਆਪੇ ਕਹਿ ਦੇਣਾ ਚਾਹੀਦਾ ਵੀ ਹਾਂਜੀ ਓਕੇ ਵੀ ਮੈਂ ਸਰੀ ਪੁਲਿਸ ਦੇ ਹੱਕ 'ਚ ਹਾਂ ਕਿਉਂਕਿ RCMP ਨੇ ਆਹ ਚੀਜ਼ ਕੀਤੀ। ਥੈਂਕ ਯੂ।
ਸਰੀ ਪੁਲਿਸ ਲਈ ਲਾਮਬੰਦ ਪਬਲਿਕ ਨੂੰ ਹੋਣਾ ਚਾਹੀਦਾ, ਜਿਹੜੀ ਕਮਿਊਨਿਟੀ ਜਿਹੜੇ ਹੱਕ 'ਚ ਹੈ, ਚਾਹੇ ਉਹਦਾ ਸਲੋਗਨ ਹੋਣ, ਚਾਹੇ ਉਹਦੇ ਸਾਈਨ ਹੋਣ, ਚਾਹੇ ਉਹਦੇ ਬੈਜਸ ਹੋਣ, ਕੋਈ ਪੈਨ ਹੋਵੇ, ਕੋਈ ਰਿਬਨ ਹੋਵੇ, ਜਿੱਥੋਂ ਸਰੀ ਪੁਲਿਸ ਦੀ ਸਪੋਰਟ ਦੀ ਗੱਲ ਹੋਵੇ। ਜਿਹੜੀ ਸਰੀ ਪੁਲਿਸ ਦੇ ਹੱਕ 'ਚ ਲੋਕ ਨੇ ਉਹਨਾਂ ਨੂੰ ਵੀ ਹੁਣ ਝੰਡਾ ਬਰਦਾਰ ਇਹਦੇ 'ਚ ਹੋਣਾ ਪੈਣਾ। ਜਿਵੇਂ ਉਹ ਲਿਖਦੇ ਨੇ ਕੀਪ ਦਾ RCMP ਇਨ ਸਰੀ, ਉਹਨਾਂ ਨੇ ਸਲੋਗਨ ਲਾਏ ਨੇ, ਕੋਈ ਸਲੋਗਨ ਬਣਾਉਣਾ ਚਾਹੀਦਾ ਕਮਿਊਨਿਟੀ ਨੂੰ ਰਲ ਕੇ। ਬੇਕਅਪ ਸਰੀ ਵਾਲਿਆਂ ਨੂੰ ਕੋਈ ਸੋਚਣਾ ਚਾਹੀਦਾ, ਇਹਦੇ 'ਚ ਲੋਕਾਂ ਨੂੰ ਸੋਚਣਾ ਚਾਹੀਦਾ ਕਿ ਉਹ ਵੀ ਉਹਨਾਂ ਦੀ ਵੀ ਸਪੋਰਟ ਦਿਖੇ, ਕੋਈ ਸਟਿੱਕਰ ਦਿਖਣ ਕਾਰਾਂ 'ਤੇ 10-20 ਹਜ਼ਾਰ ਕਾਰਾਂ 'ਤੇ ਲੱਗੇ ਹੋਣ ਜਾਂ ਘਰਾਂ 'ਤੇ ਲੱਗੇ ਹੋਣ, ਅਤੇ ਸੂਬੇ ਨੂੰ ਵੀ ਪਤਾ ਲੱਗ ਜਾਏ। ਸੂਬੇ ਦਾ ਹੁਣ ਇਹ ਡਿਸੀਜ਼ਨ ਹੈ ਵੱਡਾ, ਅਤੇ ਸੂਬੇ ਦੇ ਮੂਹਰੇ ਅਗਲੀਆਂ ਇਲੈਕਸ਼ਨਾਂ ਨੇ। ਅਮਰਜੀਤ ਸੰਧੂ ਜੀ, ਕੀ ਕਹਿਣਾ ਚਾਹੁੰਦੇ ਹੋ? ਹਾਂਜੀ, ਸਰਦਾਰ ਹਰਜੀਤ ਸਿੰਘ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬਾਈ ਜੀ। ਸਭ ਤੋਂ ਪਹਿਲਾਂ ਤੇ ਜੀ ਤੁਸੀਂ ਜਿਹੜੇ ਪਰਿਵਾਰ ਦੀ ਗੱਲ ਕਰ ਰਹੇ ਹੋ, ਤੇ ਮੈਂ ਉਹਨਾਂ ਦੇ ਪਰਿਵਾਰ ਨਾਮ ਦਰਬਿਜ਼ਾਰ ਕਰਦਾ ਜੀ। ਮੈਂ ਜਾਣਦਾ ਤੇ ਨਹੀਂ, ਪਰ ਚਲੋ ਇਹ ਹੋਣੀ ਚਾਹੀਦੀ ਹੈ ਜੀ। ਸੋ ਦੇਖੋ, ਗੱਲ ਇਹ ਹੈ ਵੀ ਹੁਣ ਮੇਨ ਜਿਹੜੀ ਗੱਲ ਮੈਂ ਏਦਾਂ ਸਮਝਦਾ, ਵੀਰ ਜੀ ਨੇ ਬਹੁਤ ਸੋਹਣੀ ਗੱਲ ਕਹੀ ਹੈ ਪਿਛਲਿਆਂ ਨੇ। ਦੇਖੋ, ਸੇਫਟੀ ਮਿਨਿਸਟਰ ਨੂੰ ਵੀ ਇਸ ਗੱਲ ਤੇ ਸਮਝਣਾ ਚਾਹੀਦਾ, ਅੰਡਰਸਟੈਂਡ ਕਰਨਾ ਚਾਹੀਦਾ ਇਸ ਗੱਲ ਤੇ, ਕਿਉਂਕਿ ਬੋਰਡ ਵੀ ਬੈਠਾ। ਦੇਖੋ, ਤੁਸੀਂ ਗੱਲ ਕਹੀ ਆ, ਤੇ ਫੇਰ ਵੀ ਦੇਖੋ ਥੋੜ੍ਹੀਆਂ ਵੋਟਾਂ ਦਾ ਫਰਕ ਪਿਆ। ਮੈਂ ਕਹਿੰਦਾ ਬਹੁਤ ਫਰਕ ਪਿਆ, ਬਹੁਤ ਨੁਕਸਾਨ ਹੋਇਆ ਇਸ ਗੱਲ ਦਾ ਜੇਕਰ ਇਹ ਪਹਿਲੋਂ ਹੋ ਜਾਂਦਾ। ਤੇ ਇਸ ਗੱਲ ਤੇ ਬਿਲਕੁਲ ਮੇਅਰ ਨੂੰ ਇਸ ਗੱਲ ਦਾ ਸੋਚਣਾ ਚਾਹੀਦਾ, ਕਿਉਂਕਿ ਕਾਫੀ ਉਹਦਾ ਨੁਕਸਾਨ ਹੋਇਆ। ਤੇ ਦੇਖੋ, ਗੱਲ ਇਹ ਹੈਗੀ ਆ ਵੀ ਸਾਰੀ ਕਮਿਊਨਿਟੀ ਨੇ ਉਦੋਂ ਜ਼ੋਰ ਲਾਇਆ ਹੈਗਾ, ਪਰ ਜਦੋਂ ਆਪਾਂ ਚੱਲ ਪਏ ਹਾਂ ਕਾਫੀ ਕੰਮ ਹੋ ਗਿਆ, ਤੇ ਪਿੱਛੇ ਮੁੜਨ ਦੀ ਤੇ ਲੋੜ ਨਹੀਂ, ਅੱਗੇ ਨੂੰ ਜਾਣਾ ਚਾਹੀਦਾ। ਸੋ ਮੈਂ ਤਾਂ ਇਹ ਕਹਾਂਗਾ, ਬਿਲਕੁਲ ਤੁਹਾਡੀ ਗੱਲ ਠੀਕ ਹੈਗੀ, ਇਹ ਕਰਨਾ ਚਾਹੀਦਾ ਉਪਰਾਲੇ ਜੀ। ਥੈਂਕ ਯੂ। ਲਓ ਜੀ, ਕੱਲ੍ਹ ਨੂੰ ਸਵੇਰੇ ਤੁਹਾਡੀ ਸੇਵਾ ਦੇ ਵਿੱਚ ਫਿਰ ਹਾਜ਼ਰ ਹੁੰਦੇ ਹਾਂ, ਅਤੇ ਆਸ ਕਰਦਾ ਕਿ ਤੁਸੀਂ ਪਸੰਦ ਕੀਤਾ ਹੋਵੇ।